सोरठ महला पंजमा संत का मार्ग धर्म की पौड़ी कोवड़ पागी पाए कोट जन्म के केल बेख नासे हर चरणी चेतलाए नानक नाम चढ़दी कला तेरे पानी सरबत दा भला। मेरे वल्लों आप जी दे श्री चरणा च कोटि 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 नमन। मैं मत्था टेकदा थोड़े चरणा च सारियां दे और उस प्रभु कोलों असीं मंगदे हां हिदाता कृपा करो। अज दा दिन अज दा महावाक पंचम पातशाह जी साहब श्री गुरु अर्जन देव जी महाराज जी का है। संत का मार्ग धर्म की पौड़ी। वड्डी जी गल है कि रब नूं याद करना से परमात्मा नूं याद करना। रब नूं याद करना सारियां ने दास का मतलब है सेवादार। तो सेवादार किदा सेवादार अपने मालक का सेवादार अपने परम पिता परमात्मा का सेवादार। दास सेवादार धर्म का मतलब है रब रब दे बंदे। अहीं रब दे बंदे हाँ और रब दे बंदे बन के कर बंदे तू बंदगी जिचर घट मैसाओ। तू बंदगी कर कुदरत कीम ना जानिया। कीम दा मतलब कीमत कुदरत दी कीमत नहीं कोई जान सकता। वड्डा बेपरवाह हो परमात्मा बहुत वड्डा है बेपरवाह हो। कर बंदे तू बंदगी जिचर घट मैसाओ। तेरे साह जदों तक चल रहे ने तू रब दी गल करनी है उदों तक किसी होर दी गल नहीं करनी। तू परमात्मा परमात्मा करना है। उसने भेजा शुभ कर्म कमाने तू पाप कमाता जाए। तू पाप करी जाना उन्हें तेनू परमात्मा परमात्मा करने वास्ते भेजिया चंगे कर्म करने वास्ते भेजिया। अही पाप करी जाने हैं फिर कोई पुछ कहिंदा तुहानू कुछ उठा के हिलांदा और ना कर पाप कहते फिर यह बंदा नहीं चंगा क्योंकि सानू आदत लग गई है सानू आदत पै गई सानू एक आदत लग गई है। वारे शाह ना आदत जांदियां ने हुण आदत नहीं जा रही लग गई आदत। किहड़ी आदत लग गई झूठ बोलना हेरा फेरी करनी सोचीदा शायद ये सारे काम करके सफलता मिल जानी है। सोचीदा कि शायद ये काम करके असी उपर चढ़ जाएंगे अभी बहुत कुछ बन जाएंगे वड्डे आदमी बन जाएंगे चलाकियां ज़्यादा करांगे तो बड़ा पैसा आ जाएगा हेरा फेरी ज़्यादा करांगे तो बड़ा माल खजाने आ जाएंगे पर तो पता नहीं किन्ना कुछ धन इकट्ठा कर लेना असी सारे ने। ऐसे नहीं होता। चलाकियां छड़ के असी एक जगह ऐसी चुनते हैं जिथे असी बैठ के परमात्मा का गुणगान वास्ते बैठना है। साढ़े अंदरों वकार सारे खत्म होने ने जे ताड़े व्यवहार विच धर्म आ जाए व्यवहार के अंदर धर्म आ जाए आपके स्वभाव में धर्म आ जाए तो आपको कभी गुस्सा नहीं आएगा आपके अंदर कभी भी कलेश नहीं होगा खुशियां खुशियां रहेंगी सदा के सदा। अगर आपके घर में धर्म आ जाए
तो पति पत्नी में लड़ाइयां नहीं होंगी, झगड़े नहीं होंगे, फसाद नहीं होंगे। पत्नी पति की ज्यादातर लड़ाइयां झगड़े अधर्म के कारण होते। पत्नी कहती है पति मेरा ठीक नहीं, पति कहता है पत्नी मेरी ठीक नहीं। ये अधर्म है। तू अपनी काम, तू अपनी मर्जी कर ली, मैं अपनी मर्जी कर ली। जब धर्म आ जाए प्रवृत्ति चेंज हो जाती, सब कुछ बदल जाता है। और वही धर्म अगर राजनीतिक लोगों में आ जाए, अरे ये राजनीतिक धर्म, ये जो राजनीतियां हैं ये सब चेंज हो जाएगा, ये देश का सुधार होगा। इस समय हम लोगों ने भगवान को अपने घर से, अपने शरीर से, अपने मन से दूर कर रखा है। हमारा परमात्मा हमसे दूर है और हमें इस बात की खबर नहीं है। अगर कोई खबर कराना चाहता है, अगर चाहता है कोई कि आपको कोई खबरदार करे, आपको कोई सलाह दे, आपको कोई समझ दे, कहे तो सिफत कर, जिसनु बख्शे सिफत सलाह, जिसनु सिफत सलाह बख्शदा नानक पातशाही के पातशाह, वो पातशाहां दा पातशाह बना देंदा, वो वड्डे तो वड्डा इंसान बना देंदा। किसनु? जिन्हों अपनी सिफत करन दी ताकत बख्श देंदा। तू मेरा जिक्र करया कर, मेरी गल्लां करया कर, मेरी बातां करया कर, बैठ के परमात्मा परमात्मा करा कर। आप जब बैठते हैं सारे के सारे, आप लोग हंसी मजाक करते हैं अपने मित्रों के साथ, दोस्तों के साथ, बहन भाइयों के साथ, आप लोग हंसे हंसी करते हैं, आप लोग तरह तरह की बातें करते हैं, आप लोग संसार की तरह तरह की बातें करते हैं। कभी आप लोगों ने सोचा है कि ये सब बातें करने से आपको कोई लाभ मिल रहा है, कोई फायदा हो रहा है, आप लोगों के कोई सुधार हुआ है, कि आपके कारण कोई संसार में कुछ सुधार हुआ है, आपने कुछ रत्ती भर भी सुधार किया है इस समाज का, इस दुनिया का? आपके द्वारा कोई एक व्यक्ति ठीक हुआ हो, आप मुझे एक व्यक्ति का नाम बताएं कि मैंने एक आदमी ठीक किया है। आपको भेजा था परमात्मा ने कि किसी को सुधार के आना है, आप भी बिगड़ने में लग गए अपने आप को। आपको तो दुनिया को ठीक करना था, इस कीचड़ को साफ करना था, तुसी भी लग गए कीचड़ दे विच, छलांगा मार बैठे, तुसी भी वो रस्ता अपना लिया जिहड़े अन्ने लोग बैठे ने, जिहड़े विश्वकार वाले बंदे बैठे ने, तुसी भी उस रस्ते तुर पे। होश चाओ, पैसा नहीं कम आना, पैसे ना की कर लोगे, क्या कर लोगे पैसे नाल? जिहड़े लोगों ने पहला इन्ना पैसा कमा लिया, की कर लिया उन्होंने? मैनू एक गल बंदा हथ खड़ा करके दस दे की कर लिया। शदाई पैंदा जदों पैसा ज्यादा आंदा ना, बंदे की बुद्धि भ्रष्ट होंदी, और रब तो चल जाता, टुट जाता। इतने जिन्हें भी बंदे बैठे ने, जिन्हें जिन्होंने मारे ने बड़ी कृपा की, पैसा दिता, दौलत दी, मालो माल किया, वो सत्संग जाना बंद हो गए, वो सत्संग तो भी टुट गए। क्यों? उन्होंने सत्संग पिछे करता, भगवान को पिछे करता, गुरु को पिछे पाता, दुनिया को अगे रख लिया। मैं किसी को कहना ना, तुसी सत्संग दे विच घर आ जाया करो, जिहदा कारोबार चलता हो, दुकान चलती होवे, उन्हें पीड़ पै जाती, मैं दुकान बंद किदां करनी? स्यापा ये होई है, तेनू दुकान की फिक्र है, तेन गुरु की फिक्र नहीं है? जिस गुरु ने तेन भाग लाए ने, तेन अपने काम की फिक्र है, तेनू उस परमात्मा की परम पिता की फिक्र नहीं जिथे तू जाना है? तेन इतने की फिक्र है, तेन उतों की फिक्र नहीं है? तू मरना भी है, पता नहीं कदों तू मर जाना, कल मर जाना, परसों मर जाना, तेन फिक्र नहीं? फिक्र करया करो, अगले कर जाना, आगे सुख पाछे सुख सहज, अगे भी सुख मिले, पिछे भी सुख मिले। कदों मिलना है? अपने सतगुरु के बलहारे।
ਜਦੋਂ ਗੁਰੂ ਮਿਲਣਾ, ਜਦੋਂ ਗੁਰੂ ਦਾ ਓਟ ਆਸਰਾ ਮਿਲਣਾ। ਆਪ ਯਹਾਂ ਖੁਦ ਚੱਲ ਕੇ ਨਹੀਂ ਆਏ, ਮਤ ਸੋਚਿਓ ਤੁਸੀਂ ਆਪ ਆਏ ਹੋ। ਅੱਜ ਵੀ ਪਕੜ ਮੇਰੇ ਪਰਮਾਤਮਾ ਦੀ ਹੈ, ਉਹਨੇ ਪਕੜਿਆ ਤੁਹਾਨੂੰ। ਬਸ ਅੱਜ ਵੀ ਮਜ਼ਬੂਤ ਪਕੜ ਹੈ ਮੇਰੇ ਸਾਹਿਬ ਦੀ। ਬੇਗੌਰੇ ਹੋ, ਕਦਰਦਾਨ ਨਹੀਂ ਹੈ, ਬੇਕਦਰੇ ਹਾਂ, ਨਾ ਸ਼ੁਕਰੇ ਹਾਂ, ਨਹੀਂ ਸਮਝ ਪੈ ਰਹੀ ਕਿਸੇ ਨੇ ਸਾਨੂੰ ਫੜਿਆ, ਕਿਉਂ ਖਿੱਚ ਪੈ ਗਈ, ਕਿਉਂ ਭੱਜੇ ਹਾਂ, ਕਾਰਨ ਕੀ ਹੈ, ਇਹ ਤੁਹਾਨੂੰ ਸਮਝ ਨਹੀਂ ਪੈਣਾ। ਇਹਨੂੰ ਸਮਝਾਉਣ ਵਾਸਤੇ ਤੇ ਉਹ ਜੁਗਾ ਜਗੰਤਰ ਤੋਂ ਮਹਾਂਪੁਰਖ ਆ ਰਹੇ ਨੇ, ਉਹ ਪੁਰਾਣੇ ਸਮੇਂ ਤੋਂ ਚੱਲੀ ਆ ਰਹੇ ਨੇ ਜੁਗਾ ਜਗੰਤਰ। ਸਿਲਸਿਲਾ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ। ਆਪ ਸਭ ਗੁਰੂ ਦੇ ਲਾਡਲੇ ਬੰਦੇ ਹੋ, ਲਾਡਲੇ ਗੁਰੂ ਦੇ ਪਿਆਰੇ ਪਿਆਰੇ ਬੰਦੇ ਹੋ, ਪਿਆਰੇ ਪਿਆਰੇ। ਪਿਆਰ ਵਾਲੀਆਂ ਸੰਗਤਾਂ ਨੇ, ਪਿਆਰੀਆਂ ਸੰਗਤਾਂ ਨੇ, ਲਾਡਲੀਆਂ ਸੰਗਤਾਂ ਨੇ। ਸੰਗਤਾਂ ਵੋ ਤੁਸੀਂ, ਤੁਸੀਂ ਸੰਗਤਾਂ ਵੋ। ਅਤੇ ਸੰਗਤਾਂ ਚੰਗੀਆਂ ਕਿੱਥੇ ਲੱਗਦੀਆਂ ਨੇ? ਸੰਗਤਾਂ ਦੇ ਵਿੱਚ ਚੰਗੀਆਂ ਲੱਗਦੀਆਂ ਨੇ, ਬਾਹਰ ਅੰਦਰ ਨਹੀਂ ਚੰਗੀਆਂ ਲੱਗਦੀਆਂ। ਗੁਲਾਬ ਦੇ ਫੁੱਲ ਗੁਲਾਬ ਦੇ ਫੁੱਲਾਂ ਦੇ ਨਾਲ ਹੀ ਚੰਗੇ ਲੱਗਦੇ। ਸਵੱਛ ਅਤੇ ਨਿਰਮਲ ਪਾਣੀ ਸਵੱਛ ਨਿਰਮਲ ਪਾਣੀ ਦੇ ਨਾਲ ਹੀ ਚੰਗਾ ਲੱਗਦਾ, ਗੰਦੇ ਪਾਣੀ ਨਾਲ ਨਹੀਂ ਚੰਗਾ ਲੱਗਦਾ। ਨਹੀਂ, ਪਿਆਰੀਆਂ ਪਿਆਰੀਆਂ ਸੰਗਤਾਂ ਵੋ, ਪਛਾਣੋ ਆਪਣੇ ਆਪ ਨੂੰ। ਤੁਹਾਡਾ ਬਾਬਾ, ਤੁਹਾਡਾ ਬਾਬਾ ਬੈਠਾ, ਤੁਹਾਨੂੰ ਦੇਵਣ ਵਾਲਾ ਬੈਠਾ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਉਹਨੂੰ ਮਨਜ਼ੂਰ ਹੋਣਾ, ਉਹਨੇ ਚੁੱਕ ਕੇ ਤੁਹਾਨੂੰ ਦੇ ਦੇਣੀ, ਲੈ ਜਾ ਪੁੱਤਰ ਤੇਰੀ ਦਾਤ ਮੇਰੇ ਕੋਲ ਪਈ, ਜਾ ਲੈ ਜਾ ਮੇਰੇ ਪੁੱਤਰ। ਇੱਥੇ ਕਿੰਨੀ ਦੁਨੀਆਂ ਬੈਠੀ ਹੈ, ਕਿੰਨਿਆਂ ਕਿੰਨਿਆਂ ਦੇ ਉੱਤੇ ਉਹਨੇ ਕਰਮ ਨਵਾਜ਼ੀ ਕੀਤੀ ਹੋਈ। ਪਹਿਲਾਂ ਤਾਂ ਮੈਂ ਬੈਠਾ, ਮੈਂ ਸ਼ੋਰ ਮਚਾਉਂਦਾ, ਮਹਾਰਾਜ ਜੀ ਤੂੰ ਮੇਰੇ 'ਤੇ ਕਰਮ ਨਵਾਜ਼ੀ ਕੀਤੀ, ਗਰੀਬ ਨਵਾਜ਼ੀ ਕੀਤੀ ਦਾਤਾ, ਮੈਂ ਕੁਝ ਵੀ ਨਹੀਂ ਸੀ, ਪਰ ਤੂੰ ਮੈਨੂੰ ਇਸ ਜੋਗਾ ਬਣਾ ਦਿੱਤਾ ਕਿ ਮੈਂ ਤੇਰੀਆਂ ਵਡਿਆਈਆਂ ਕਰਨ ਡਿਆਂ ਬੈਠ ਕੇ। ਮੈਂ ਕੱਲ੍ਹ ਤੱਕ ਤਾਂ ਕੁਝ ਵੀ ਨਹੀਂ ਸੀ, ਅੱਜ ਵੇਖੋ ਮੇਰੇ ਦਾਤਾ, ਉਹ ਮੈਨੂੰ ਜ਼ਬਾਨ ਦਿੱਤੀ, ਮੈਨੂੰ ਸਤਸੰਗ ਦਿੱਤਾ, ਮੈਨੂੰ ਬਰਕਤ ਦਿੱਤੀ, ਰਹਿਮਤ ਦਿੱਤੀ, ਮੇਰੇ ਸਾਹਿਬਾ ਮੇਰੇ 'ਤੇ ਕਿਰਪਾ ਕੀਤੀ, ਤੁਸੀਂ ਮੈਨੂੰ ਬਦਲ ਕੇ ਰੱਖ ਦਿੱਤਾ। ਤੁਸੀਂ ਆਪਣੇ ਵੱਲ ਝਾਤੀ ਮਾਰੋ, ਤੁਹਾਨੂੰ ਮਹਾਰਾਜ ਨੇ ਕਿੰਨਾ ਰਹਿਮਤ ਕਿਰਪਾ ਕੀਤੀ, ਤੁਹਾਡੇ ਨਿਆਣਿਆਂ 'ਤੇ ਕਿੰਨੀ ਕਿਰਪਾ ਕੀਤੀ। ਪਰ ਕਿਤੇ ਨਾ ਕਿਤੇ ਕਰਮ ਖਰਾਬ ਨੇ, ਜਿਹੜੇ ਛੋਟੇ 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 ਦੁੱਖ ਤੁਹਾਨੂੰ ਸਤਾਉਂਦੇ ਰਹਿੰਦੇ ਨੇ, ਇਹ ਕਰਮ ਖਰਾਬ ਨੇ। ਇਹਨਾਂ ਕਰਮਾਂ ਨੂੰ ਸਹੀ ਕੌਣ ਕਰੇਗਾ? ਤੁਸੀਂ ਕਰੋਗੇ, ਕਿੱਦਾਂ ਕਰੋਗੇ? ਦੇਹ ਸ਼ਿਵਾ ਵਰ ਮੋਹੇ, ਸ਼ੁਭ ਕਰਮਨ ਤੇ ਕਬੂ ਨਾ ਚਰੋ। ਮੈਂ ਚੰਗੇ ਕਰਮ ਕਰਨ ਲੱਗਾ, ਕਦੀ ਨਾ ਪਿੱਛੇ ਹਟਾ। ਤੁਸੀਂ ਕਰੋਗੇ, ਤੁਹਾਡੇ ਹੱਥ ਵਿੱਚ ਹੈ ਤੱਕ। ਤੁਹਾਨੂੰ ਰੋਟੀਆਂ ਬਣਾਉਣ ਦੀ ਤਾਂ ਪਤਾ ਹੀ ਹੈ, ਔਰ ਤੁਹਾਨੂੰ ਦੁਕਾਨਾਂ 'ਤੇ ਜਾਣ ਦਾ, ਕਾਰੋਬਾਰ ਕਰਨ ਦਾ, ਗੱਡੀਆਂ ਚਲਾਉਣ ਦਾ, ਦੁਨੀਆਂ ਚਲਾਉਣ ਦਾ, ਰਿਸ਼ਤੇ ਨਾਤੇ ਚਲਾਉਣ ਦਾ, ਸਾਰਾ ਕੁਝ ਤੁਹਾਨੂੰ ਪਤਾ। ਪਤਾ ਨਹੀਂ ਪਤਾ ਤੁਹਾਨੂੰ ਸਾਰਿਆਂ ਨੂੰ? ਉਹ ਪਤਾ ਨਹੀਂ ਪਤਾ, ਉਹ ਪਤਾ ਕਿ ਨਹੀਂ ਪਤਾ? ਕੱਪੜੇ ਖਰੀਦਣ ਦਾ ਪਤਾ ਹੈ, ਕੱਪੜੇ ਵੇਚਣ ਦਾ ਪਤਾ ਹੈ, ਰੋਟੀ ਖਾਣ ਦਾ ਪਤਾ ਹੈ, ਰੋਟੀ। ਔਰ ਰੱਬ ਬੜਾ ਦਿਆਲ ਹੈ, ਸਭ ਪਤਾ ਤੁਹਾਨੂੰ, ਇੱਕ ਰੱਬ ਦੇ ਰਸਤੇ ਦਾ ਨਹੀਂ ਪਤਾ? ਇਹ ਨਹੀਂ ਮੈਂ ਮੰਨ ਸਕਦਾ। ਸਾਰੀ ਦੁਨੀਆਂ ਦੀ ਖਬਰ ਹੈ, ਇੱਕ ਮੇਰੇ ਬਾਬੇ ਦੀ ਖਬਰ ਨਹੀਂ ਹੈ? ਇਹ ਨਹੀਂ ਮੈਂ ਮੰਨ ਸਕਦਾ। ਤੇ ਜਾਣ ਕੇ
ਉਹ ਬਸ ਹੁੰਦਾ ਨਾ ਜਿੱਦਾਂ ਜਾਣ ਕੇ ਕਰਨਾ ਨਹੀਂ ਚਾਹੁੰਦੇ, ਜਾਣ ਕੇ ਨਹੀਂ ਕਰਨਾ ਚਾਹੁੰਦੇ, ਅਣਜਾਣੇ ਵਿੱਚ ਨਹੀਂ ਕਿ ਮੇਰੇ ਕੋਲ ਨਹੀਂ ਹੋ ਰਿਹਾ ਜੀ, ਮੈਨੂੰ ਆਉਂਦਾ ਨਹੀਂ, ਤੁਹਾਨੂੰ ਜਾਣ ਕੇ ਨਹੀਂ ਕਰਨਾ ਚਾਹੁੰਦੇ ਕਿਉਂਕਿ ਤੁਸੀਂ ਇੰਟਰਸਟ ਨਹੀਂ ਰੱਖਦੇ ਪਰਮਾਤਮਾ, ਤੁਸੀਂ ਖੇਡ ਸਮਝ ਬੈਠੇ ਹਾਂ ਅਸੀਂ ਸਾਰੇ, ਇਹ ਖੇਡ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਬਾਣੀ ਫਰਮਾਨ ਕਰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ 'ਚ ਡਟ ਕੇ ਦਾਵਾ ਕੀਤਾ ਜਾਂਦਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਰੱਬ ਦੀ ਗੱਲ ਕਰਨੀ ਹੈ। ਸਾਵਧਾਨ ਇਕਾਗਰ ਚੀਤ, ਸਾਵਧਾਨ ਹੋ ਜਾ, ਤਕੜਾ ਹੋ ਜਾ, ਡਟ ਜਾ, ਬਹਾਦਰ ਬਣ ਜਾ, ਰੱਬ ਦੀ ਗੱਲ ਕਰਨੀ ਹੈ, ਤਕੜਾ ਹੋ ਜਾ। ਦ੍ਰੋਪਦੀ, ਦ੍ਰੋਪਦੀ ਇੱਕ ਪਾਂਡਵ ਪਤਨੀ, ਪੰਜ ਪਾਂਡਵਾਂ ਦੀ ਪਤਨੀ ਦ੍ਰੋਪਦੀ ਨਦੀ ਦੇ ਕਿਨਾਰੇ 'ਤੇ ਬੈਠੀ ਸਹੇਲੀਆਂ ਦੇ ਨਾਲ ਗੱਲਾਂ ਕਰਦੀ ਪਈ। ਦਰਵਾਸਾ ਰਿਸ਼ੀ, ਰਿਸ਼ੀ ਅਤਰੀ ਦੇ ਪੁੱਤਰ ਨੇ, ਦਰਵਾਸਾ ਰਿਸ਼ੀ, ਮੇਰੇ ਖਿਆਲ ਰਿਸ਼ੀ ਅਤਰੀ ਦੇ ਸਪਤ ਰਿਸ਼ੀ ਨੇ, ਉਹਨਾਂ ਦੇ ਪੁੱਤਰ ਨੇ ਦਰਵਾਸਾ, ਅਤੇ ਬੜੇ ਤਿੱਖੇ ਨੇ, ਸ਼ਰਾਬ ਵੀ ਦੇ ਦਿੰਦੇ ਨੇ ਅਤੇ ਆਸ਼ੀਰਵਾਦ ਵੀ ਦੇ ਦਿੰਦੇ ਨੇ। ਨਦੀ ਦੇ ਵਿੱਚ ਖਲੋਤੇ ਨੇ, ਇਸ਼ਨਾਨ ਕਰ ਰਹੇ ਨੇ, ਹੱਥ ਜੋੜ ਕੇ ਪਰਮਾਤਮਾ ਦਾ ਨਾਮ ਜਪ ਰਹੇ ਨੇ ਨਦੀ ਦੇ ਵਿੱਚ। ਇੱਕਦਮ ਉਹਨਾਂ ਦਾ ਲੰਗੋਟ ਖੁੱਲ੍ਹ ਜਾਂਦਾ, ਲੰਗੋਟ ਖੁੱਲ੍ਹ ਗਿਆ, ਪਾਣੀ ਵਿੱਚ ਵਗ ਗਿਆ। ਦ੍ਰੋਪਦੀ ਭੱਜ ਕੇ ਗਈ, ਵੇਖ ਲਿਆ ਦ੍ਰੋਪਦੀ ਨੇ ਕਿ ਇੱਕ ਸਾਧੂ ਨਾਮ ਜਪ ਰਹੇ ਨੇ ਔਰ ਉਹਨਾਂ ਦਾ ਲੰਗੋਟ ਖੁੱਲ੍ਹ ਗਿਆ, ਇੱਜ਼ਤ ਖੁੱਲ੍ਹ ਗਈ ਹੈ। ਭੱਜ ਕੇ ਗਈ, ਧਿਆਨ ਪੈ ਗਿਆ ਦ੍ਰੋਪਦੀ ਦਾ, ਲੰਗੋਟ ਚਲਾ ਗਿਆ, ਬਹਿ ਗਿਆ, ਆਪਣਾ ਸਾੜੀ, ਕਿਉਂਕਿ ਸਾੜੀਆਂ ਬੰਨਿਆ ਕਰਦੀ ਸੀ ਔਰਤਾਂ ਪਹਿਲਾਂ, ਪਹਿਲਾਂ ਇਹ ਸੂਟ ਨਹੀਂ ਸੀ ਪਾਉਂਦੇ, ਅੱਜ ਕੱਲ੍ਹ ਸਟਿੱਚ ਜਿਹੜੇ ਸੀ, ਸਟਿਚਿਸ ਨਹੀਂ ਸੀ ਚੱਲੀਆਂ, ਇਹ ਸਟਿੱਚਾਂ ਹੁਣੇ ਚੱਲੀਆਂ ਨੇ, ਇਹ ਸਿਲਾਈ ਮਸ਼ੀਨਾਂ ਹੁਣੇ ਚੱਲੀਆਂ ਨੇ, ਸੂਟ ਹੁਣ ਬਣਨ ਲੱਗੇ ਨੇ, ਸੂਟ ਨਹੀਂ ਸੀ ਹੁੰਦੇ, ਸਾੜੀਆਂ ਹੁੰਦੀਆਂ ਸਨ ਪੁਰਾਣੇ ਜ਼ਮਾਨੇ 'ਚ। ਸਾੜੀ ਦਾ ਪੱਲੂ ਫਾੜਿਆ, ਫਾੜ ਕੇ ਅਤੇ ਸੁੱਟਿਆ ਪਵਾ ਕੇ ਦਰਵਾਸਾ ਰਿਸ਼ੀ ਵੱਲ ਦ੍ਰੋਪਦੀ ਨੇ, ਹੱਥ ਜੋੜ ਕੇ ਦ੍ਰੋਪਦੀ ਕਹਿੰਦੀ ਹੈ ਦਰਵਾਸਾ ਰਿਸ਼ੀ ਨੂੰ, ਇਹ ਰਿਸ਼ੀਵਰ ਤੁਹਾਡਾ ਲੰਗੋਟ ਖੁੱਲ੍ਹ ਗਿਆ, ਅੰਤਰ ਧਿਆਨ ਹੋ ਕੇ ਬੇਨਤੀ ਕਰ, ਤੁਹਾਡਾ ਲੰਗੋਟ ਖੁੱਲ੍ਹ ਗਿਆ, ਮੇਰੀ ਸਾੜੀ ਦਾ ਪੱਲੂ ਧਾਰਨ ਕਰੋ, ਆਪਣੀ ਇੱਜ਼ਤ ਟੱਕੋ, ਬੇਨਤੀ ਹੈ ਮੇਰੇ ਪ੍ਰਭੂ, ਹੱਥ ਜੋੜ ਕੇ ਬੇਨਤੀ ਕੀਤੀ। ਦਰਵਾਸਾ ਰਿਸ਼ੀ ਅੰਤਰ ਤੋਂ ਅੰਤਰ ਦੀ ਤਾਰ ਖੜਕ ਗਈ, ਇੱਕ ਬੇਨਤੀ ਕਰਦੀ ਹੈ ਔਰ ਬੱਚੀ ਦਰਵਾਸਾ ਰਿਸ਼ੀ ਨੂੰ ਅੰਦਰੋਂ ਪੱਲੂ ਸੁੱਟ ਦਿੰਦੀ ਇੱਦਾਂ, ਅਤੇ ਬੇਨਤੀ ਕਰਦੀ ਹੈ, ਉਹ ਅੰਤਰ ਧਿਆਨ ਨੇ ਅਤੇ ਅੰਤਰ ਧਿਆਨ ਉਹਨਾਂ ਨੂੰ ਆਵਾਜ਼ ਪਹੁੰਚ ਜਾਂਦੀ ਹੈ ਕਿ ਕਿਸੇ ਬੱਚੀ ਨੇ ਮੈਨੂੰ ਅਰਦਾਸ ਕੀਤੀ ਹੈ। ਅੱਖ ਖੋਲ੍ਹਦੇ ਨੇ, ਅੱਖ ਖੋਲ੍ਹ ਕੇ ਸਮਝ ਜਾਂਦੇ ਨੇ ਕਿ ਮੇਰਾ ਲੰਗੋਟ ਖੁੱਲ੍ਹ ਗਿਆ, ਫੜਦੇ ਨੇ ਪੱਲੂ, ਪੱਲੂ ਫੜ ਕੇ ਅਤੇ ਆਪਣਾ ਬੰਨ ਲੈਂਦੇ ਨੇ, ਲੰਗੋਟ ਬਣਾ ਲੈਂਦੇ ਨੇ, ਢੱਕ ਲੈਂਦੇ ਨੇ ਆਪਣੀ ਇੱਜ਼ਤ ਨੂੰ, ਆਪਣੀ ਨਗਨਤਾ ਨੂੰ ਢੱਕ ਲੈਂਦੇ ਨੇ, ਨੰਗੇਪਨ ਨੂੰ ਢੱਕ ਲੈਂਦੇ ਨੇ। ਹੱਥ ਖੜਾ ਕਰਕੇ ਆ ਦੇਵੀ ਨੂੰ ਕਹਿੰਦੇ ਨੇ, ਦ੍ਰੋਪਦੀ ਨੂੰ, ਦ੍ਰੋਪਦੀ ਪੁੱਤਰ, ਇੱਦਾਂ ਹੱਥ ਖੜਾ ਕਰਕੇ ਕਹਿੰਦੇ ਨੇ, ਇੱਥੋਂ ਆਸ਼ੀਰਵਾਦ ਦਿੰਦੇ ਨੇ, ਇੱਕ ਦਿਨ ਆਵੇਗਾ ਜਦੋਂ ਤੇਰੀ ਇੱਜ਼ਤ ਦੇ ਉੱਤੇ ਆਵੇਗੀ, ਤੈਨੂੰ ਨੰਗਿਆਂ ਕੀਤਾ ਜਾਵੇਗਾ ਭਰੀ ਸਭਾ ਦੇ ਵਿੱਚ, ਉਸ ਵਕਤ ਨਾਰਾਇਣ ਆਪਣਾ ਘਰ ਖਾਲੀ ਕਰਕੇ ਤੇਰੀ ਇੱਜ਼ਤ ਬਚਾਉਣ ਆਵੇਗਾ, ਮੇਰਾ ਆਸ਼ੀਰਵਾਦ ਹੈ ਪੁੱਤਰ ਤੈਨੂੰ। ਇੱਕ ਸਾਧੂ ਕੇ ਆਸ਼ੀਰਵਾਦ ਸੇ ਦ੍ਰੋਪਦੀ ਦੀ ਨੰਗਨਤਾ ਟੱਕ ਜਾਂਦੀ ਹੈ, ਇਸਮੇ ਸਾਧੂ ਇਤਨਾ ਵੱਡਾ ਬਾਬਾ ਦੀ ਵੱਡੀ ਤਾਕਤ ਹੈ, ਬਾਬੇ 'ਚ ਕੁਛ ਵੀ ਕਰ ਸਕਦੇ ਨੇ, ਇਹ ਚਾਹਵਣ ਅਤੇ ਰੱਬ ਨੂੰ ਕਹਿ ਦੇਣ ਪ੍ਰਭੂ ਤੂੰ ਇਹ ਕੰਮ ਕਰਨਾ, ਰੱਬ ਮੋੜਦਾ ਨਹੀਂ, ਸਾਧੂ ਦੀ ਗੱਲ ਰੱਬ ਮੋੜਦੇ ਹੋ ਨਹੀਂ ਸਕਦਾ, ਜੇ ਉਹਦੀ ਗੱਲ ਮੋੜਦੇ ਰੱਬ ਉਹ ਫਿਰ ਸਾਧੂ ਹੀ ਨਹੀਂ, ਗੱਲ ਹੀ ਮੁੱਕ ਗਈ, ਕਹਾਣੀ ਖਤਮ, ਇਹ ਰੱਬ ਮੋੜ ਦੇਵੇ।
ਜੇ ਸੰਤ ਕੀ ਬਾਤ ਮੋੜ ਦੇਵੇ ਰੱਬ, ਰੱਬ ਕਵੇ ਮੈਂ ਨਹੀਂ ਮੰਨਣੀ ਤੇਰੀ ਗੱਲ, ਉਹ ਫਿਰ ਸੰਤ ਹੀ ਨਹੀਂ, ਉਹ ਫਿਰ ਸਾਧੂ ਨਹੀਂ। ਉਹ ਸਾਧੂ ਦੀ ਗੱਲ ਰੱਬ ਮੋੜ ਦੇਵੇ, ਇਹ ਹੋਇਆ ਨਹੀਂ ਕਦੀ ਵੀ। ਉਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਨੇ। ਉਹ ਮੈਂ ਕਈ ਵਾਰੀ ਕਹਿ ਦੇਣਾ ਰੱਬ ਨੂੰ, ਉਹ ਪ੍ਰਭੂ ਇਹ ਕਰੀ ਕਿਰਪਾ, ਇਹ ਬੰਦੇ 'ਤੇ ਕਿਰਪਾ ਕਰੀ, ਕਿਰਪਾ ਨਾ ਹੋਵੇ ਤਰਲੋਚਨ ਦਾਸ ਮੇਰਾ ਨਾਮ ਨਹੀਂ। ਮੈਂ ਤੁਹਾਨੂੰ ਦੱਸਾਂ, ਆਪਣੀ ਅੱਖੀ ਵੇਖੀਆਂ ਨੇ ਨਜ਼ਾਰੇ, ਅੱਖੀ ਦੂਰ ਕੀ ਜਾਣਾ, ਹੁਣੇ ਮੈਂ ਬਟਾਲੇ ਦੀ ਗੱਲ ਤੁਹਾਨੂੰ ਮੈਂ ਦੱਸ ਰਿਹਾ, ਮੁਰਦਾ ਜ਼ਿੰਦਾ ਹੋਇਆ ਮੇਰੀ ਅੱਖਾਂ ਦੇ ਸਾਹਮਣੇ, ਬਟਾਲੇ ਵਿੱਚ ਬੈਠਾ, ਉਹ ਬਟਾਲੇ ਦਰਬਾਰ 'ਚ ਬੈਠਾ, ਹੋਸ਼ ਵਿੱਚ ਆ ਗਿਆ, ਇਹ ਹੈ ਮੇਰਾ ਬਾਬਾ, ਇਹ ਹੈ ਬਾਬਾ ਮੇਰਾ। ਆਪ ਜੀ ਨੂੰ ਭਰੋਸਾ ਕਰਨਾ ਹੋਵੇਗਾ, ਸੇਵਕਾਂ ਨੂੰ ਸੇਵਕੀ ਸਿੱਖਣੀ ਪਵੇਗੀ। ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦੇ ਕੋਲ ਇੱਕ ਸੇਵਕ ਆਏ ਨੇ ਡੱਲੇ ਪਿੰਡ ਤੋਂ, ਉਹਨਾਂ ਦਾ ਨਾਮ ਹੈ ਪਾਰੋ। ਆਏ ਉਹ ਦੂਜੀ ਪਾਤਸ਼ਾਹੀ ਦੇ ਕੋਲ ਸੀ ਖੰਡੂਰ ਸਾਹਿਬ। ਸਵੇਰੇ ਅੰਮ੍ਰਿਤ ਵੇਲੇ ਮਹਾਰਾਜ ਜੀ ਸੰਗਤ ਨੂੰ ਮਿਲਿਆ ਕਰਦੇ ਸੀ। ਉਹਨਾਂ ਨੇ ਅੰਮ੍ਰਿਤ ਵੇਲੇ ਜਦੋਂ ਉੱਠਣਾ, ਪਾਣੀ ਦਾ ਪ੍ਰਵਾਹ ਚੱਲਣਾ, ਸੰਗਤ ਨੇ ਬਹੁਤ ਆਇਆ ਹੋਣਾ, ਸਵੇਰੇ ਸਵੇਰੇ ਸੰਗਤਾਂ ਆ ਜਾਂਦੀਆਂ ਸੀ। ਜਿਹੜਾ ਸ਼ਬਦ ਪੜ ਜਪਦੇ ਨਾ ਆਪਾਂ, ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ, ਇਹ ਜਿਹੜੇ ਸ਼ਬਦ ਸਨ ਇਹ ਦੂਜੀ ਪਾਤਸ਼ਾਹੀ ਵਾਸਤੇ ਰਚੇ ਗਏ ਸਨ। ਦੂਜੀ ਪਾਤਸ਼ਾਹੀ ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠਦੀ ਸੀ, ਸੰਗਤ ਨੂੰ ਦਰਸ਼ਨ ਦਿੰਦੇ ਸਨ, ਅੰਮ੍ਰਿਤ ਵੇਲੇ ਦਰਵਾਜ਼ੇ ਖੋਲ੍ਹਦੇ ਸਨ, ਦੂਜੇ ਗੁਰੂ ਨਾਨਕ ਸੰਗਤ ਨੂੰ ਦਰਸ਼ਨ ਦਿੰਦੇ ਸਨ, ਅਤੇ ਸੰਗਤ ਇਹ ਸ਼ਬਦ ਅਲਾਪਦੀ ਸੀ, ਦਰਸ਼ਨ ਕਰਦੀ ਸੀ ਗੁਰੂ ਦੇ, ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ, ਦੁੱਖ ਖਤਮ ਹੋ ਜਾਂਦੇ ਨੇ, ਕਦੋਂ ਦਰਸ਼ਨ ਕਰਕੇ। ਤੇਰੇ ਦਰਸ਼ਨਾਂ 'ਚ ਤਾਕਤ ਹੈ ਪ੍ਰਭੂ, ਤੇਰੇ ਦਰਸ਼ਨਾਂ 'ਚ ਥਿਮ ਤਾਕਤ ਹੈ। ਅੱਜ ਉਹ ਹੀ ਸ਼ਬਦ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਪੜ੍ਹਦੇ ਹਾਂ, ਜਪਦੇ ਹਾਂ। ਅੱਜ ਇੱਕ ਅਨੋਖਾ ਸੇਵਕ ਆ ਕੇ ਬੈਠਾ ਮਹਾਰਾਜ ਦੇ ਦਰਬਾਰ 'ਚ, ਇਹਦਾ ਨਾਮ ਹੈ ਪਾਰੋ, ਪੂਰਾ ਨਾਮ ਪਾਰੋ ਜੁਲਕਾ। ਇਹ ਆਇਆ ਡੱਲੇ ਪਿੰਡ ਤੋਂ, ਡੱਲਾ ਪਿੰਡ ਸੀ ਪਾਰ ਸੁਲਤਾਨਪੁਰ ਦੇ ਕੋਲ, ਬਿਆਸ ਨਦੀ ਵਗਦੀ ਹੈ ਖੰਡੂਰ ਸਾਹਿਬ ਦੇ ਵਿੱਚ, ਨਦੀ ਵਗਦੀ ਹੈ ਬਿਆਸ, ਬਿਆਸ ਤੋਂ ਪਰੇ ਡੱਲਾ ਪਿੰਡ ਹੈ, ਸੁਲਤਾਨਪੁਰ ਇੱਥੇ ਹੀ ਹੈ, ਡੱਲਾ ਪਿੰਡ ਅੱਜ ਵੀ ਹਿੰਦੁਸਤਾਨ ਵਿੱਚ ਹੀ ਹੈ। ਉਸ ਜਗ੍ਹਾ ਤੋਂ ਇੱਕ ਬੰਦਾ ਆਇਆ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ, ਅਤੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਮਹਾਰਾਜ ਜੀ ਨੂੰ ਸਵਾਲ ਕਰਦਾ, ਮਹਾਰਾਜ ਜੀ, ਗੁਰੂ ਮਹਾਰਾਜ ਜੀ, ਮੈਂ ਆਪ ਜੀ ਦੇ ਦਰਸ਼ਨ ਕਰਨ ਆਇਆ ਅਤੇ ਇੱਕ ਸਵਾਲ ਪੁੱਛਣ ਆਇਆ। ਮਹਾਰਾਜ ਜੀ ਕਹਿੰਦੇ ਨੇ, ਹਾਂ ਦੱਸ। ਨੂਰ ਬੜਾ ਉਹਦੇ ਚਿਹਰੇ 'ਤੇ, ਜਲਾਲ ਬੜਾ ਹੈ, ਮਹਾਰਾਜ ਜੀ ਦੀ ਅੱਖ ਅਤੇ ਨਜ਼ਰ ਉੱਥੇ ਟਿੱਕੀ ਹੈ ਉਸ ਬੰਦੇ ਵੱਲ, ਧਿਆਨ ਕਸ਼ਿਸ਼ ਬੜੀ ਹੈ। ਹੁਣ ਇੱਥੇ ਜਿੰਨੇ ਬੰਦੇ ਬੈਠੇ ਨੇ, ਇਹ ਮਤ ਸੋਚਿਓ ਸਾਰਿਆਂ ਦੇ ਉੱਤੇ ਨਜ਼ਰ ਟਿੱਕਦੀ ਹੈ ਪਰਮਾਤਮਾ ਦੀ, ਉਹਨਾਂ ਦੇ ਚਿਹਰਿਆਂ 'ਤੇ ਟਿੱਕੇਗੀ ਜਿਹਨਾਂ ਦਾ ਚਿਹਰਾ ਗੁਰੂ ਵਾਲਾ ਹੋਵੇਗਾ, ਗੁਰੂ ਵਾਲਾ, ਜਿਹਨਾਂ ਦਾ ਗੁਰੂ ਵਾਲਾ ਚਿਹਰਾ ਹੈ, ਕਿਉਂਕਿ ਗੁਰੂ ਆਪਣੀ ਸ਼ਕਲ ਆਪਣੀ ਸੂਰਤ ਆਪਣੇ ਬੰਦੇ ਨੂੰ ਬਖਸ਼ ਦਿੰਦਾ। ਕਦੋਂ? ਜਦੋਂ ਬੰਦਾ ਗੁਰੂ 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 ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾ ਹੀ ਹੋਰ, ਗੁਰੂ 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 ਕਰ ਮਨ ਮੋਰ, ਮੈਂ ਗੁਰੂ ਦੇ
ਗੁਣ ਗਾਣ ਲੱਗ ਪੈਂਦਾ, ਗੁਰੂ ਮੈਨੂੰ ਆਪਣਾ ਰੂਪ ਬਖਸ਼ ਦਿੰਦਾ। ਨੌਵੀਂ ਪਾਤਸ਼ਾਹੀ ਦੇ ਸ਼ਲੋਕ ਵੀ ਵਿੱਚ ਵੀ ਜ਼ਿਕਰ ਹੈ ਕਿ ਰੱਬ ਆਪਣਾ ਰੂਪ ਦੇ ਦਿੰਦਾ, ਤੁਸੀਂ ਉਹਨੂੰ ਗੱਲ ਕਰਨ ਦੀ ਲੋੜ। ਉਹਦੇ ਚਿਹਰੇ ਦੇ ਉੱਤੇ ਨੂਰ ਬੜਾ ਹੈ। ਦੂਜੀ ਪਾਤਸ਼ਾਹੀ ਉਹਨੂੰ ਕਹਿੰਦੀ ਹੈ ਕਿੱਥੋਂ ਆਏ ਹੋ, ਕਹਿੰਦੇ ਪਾਰੋਂ ਆਏ ਆ। ਪਾਰੋਂ ਮਤਲਬ ਨਦੀ ਤੋਂ ਪਾਰੋਂ, ਨਦੀ ਤੋਂ ਪਰੇ। ਅੱਛਾ ਕੀ ਨਾਮ ਜੇ, ਮੇਰਾ ਨਾਮ ਵੀ ਪਾਰੋ ਹੀ ਹੈ। ਨਾਮ ਵੀ ਪਾਰੋ ਹੈ, ਠੀਕ ਹੈ। ਦੱਸੋ ਮੈਂ ਸਵਾਲ ਲੈ ਕੇ ਆਇਆ। ਮਹਾਰਾਜ ਜੀ ਨੂੰ ਕਹਿੰਦੇ ਮੈਂ ਸਵਾਲ ਪੁੱਛਣਾ, ਪੁੱਛ ਸਕਦਾ? ਪੁੱਛੋ ਪੁੱਤਰ। ਸਵਾਲ ਕੀ ਪੁੱਛਿਆ? ਹੰਸ ਅਤੇ ਪਰਮ ਹੰਸ, ਹੰਸ ਔਰ ਪਰਮ ਹੰਸ ਵਿੱਚ ਅੰਤਰ ਕੀ? ਹੰਸ ਕੀ ਹੈ, ਪਰਮ ਹੰਸ ਕੀ, ਅੰਤਰ ਕੀ? ਮਹਾਰਾਜ ਜੀ ਕਹਿੰਦੇ ਨੇ ਪੁੱਛਣ ਆਏ ਹੋ ਜਾਂ ਬਣਨ ਆਏ ਹੋ? ਵੇਖੋ, ਦਿਆਲ ਪੁਰਖ, ਬਖਸ਼ੰਦ ਪੁਲਖ, ਕਿੱਡਾ ਦਿਆਲ ਪੁਰਖ ਹੁੰਦੇ ਨੇ ਸਾਡੇ ਇਹ ਮਹਾਂਪੁਰਖ। ਇਹ ਦੁਨੀਆਂ ਦੇ ਵਿੱਚ ਜਿਹੜੀ ਗੁਰੂ, ਇਹ ਸੰਤ ਮਹਾਤਮਾ ਇੰਨੇ ਦਿਆਲ ਨੇ, ਸਿੱਧੀ ਗੱਲ ਕਹਿ ਦਿੱਤੀ, ਤੂੰ ਬਣਨ ਆਏ ਹੋ, ਪੁੱਛਣ ਆਏ ਹੋ ਜਾਂ ਬਣਨ ਆਏ ਹੋ? ਮੈਂ ਬਣਾ ਦੇਵਾਂ ਜਾਂ ਸਿਰਫ ਪੁੱਛਣ ਆਏ ਹੋ? ਦੇਖੋ ਕਿਰਪਾ, ਤੁਸੀਂ ਆ ਕੇ ਕਹੋ ਨਾ ਮਹਾਰਾਜ ਜੀ ਮੈਨੂੰ ਇਹ ਚੀਜ਼, ਇਹ ਚੀਜ਼। ਮਹਾਰਾਜ ਕਹਿ ਦਿੰਦੇ ਅੱਛਾ ਤੈਨੂੰ ਚਾਹੀਦੀ ਹੈ, ਉਹ ਝੋਲੀ ਭਰ ਦਿੰਦੇ। ਉਹ ਹੁਣ ਆ ਕੇ ਬੈਠਾ, ਕਹਿੰਦਾ ਮੈਂ ਪੁੱਛਣ ਆਇਆ ਮਹਾਰਾਜ ਜੀ। ਅੱਛਾ ਫਿਰ ਸੁਣੋ, ਹੰਸ ਜਿਹੜਾ ਨਾ ਮੋਤੀ ਚੁਗਦਾ, ਹੰਸ ਮੋਤੀ ਚੁਗਦਾ, ਦੁੱਧ ਵੱਖਰਾ ਕਰ ਦਿੰਦਾ, ਪਾਣੀ ਵੱਖਰਾ ਕਰ ਦਿੰਦਾ। ਇਹ ਹੰਸ ਦੀ ਕੁਆਲਿਟੀ ਹੈ। ਹੰਸ ਦੇ ਅੱਗੇ ਨਾ ਦੁੱਧ ਰੱਖੋ, ਪਾਣੀ ਮਿਕਸ ਕਰਕੇ ਰੱਖ ਦਿਓ, ਹੰਸ ਦੁੱਧ ਦੁੱਧ ਪੀ ਲਏਗਾ, ਪਾਣੀ ਪਾਣੀ ਵੱਖਰਾ ਕਰ ਦੇਗਾ, ਸਮੁੰਦਰ ਵਿੱਚੋਂ ਮੋਤੀ ਚੁਗ ਲਏਗਾ ਅਤੇ ਬਾਕੀ ਰਹਿਣ ਦੇਵੇਗਾ। ਇਹ ਹੰਸ ਦੀ ਖੂਬੀ ਹੈ। ਹੰਸ ਗਿੱਲੇ ਪਰਾਂ ਦੇ ਨਾਲ ਵੀ ਉਹਨੂੰ ਤਾਕਤ ਹੈ ਉੱਡਣ ਦੀ। ਦਰਿਆ ਪਾਰ ਕਰ ਦਿੰਦਾ ਹੰਸ, ਦਰਿਆ ਟੱਪ ਜਾਂਦਾ। ਹੰਸ ਬੜਾ ਖੂਬਸੂਰਤ ਪੰਛੀ ਹੈ। ਫਿਰ ਹੰਸ ਦੀਆਂ ਖੂਬੀਆਂ ਦੱਸੀਆਂ ਅਤੇ ਫਿਰ ਕਹਿੰਦੇ ਪਰਮ ਹੰਸ, ਕਹਿੰਦੇ ਹੁਣ ਪਰਮ ਹੰਸ ਦੀ ਵੀ ਗੱਲ ਸੁਣ ਲੈ। ਪਰਮ ਹੰਸ ਭਵਸਾਗਰ ਪਾਰ ਕਰ ਲੈਂਦਾ। ਪਰਮ ਹੰਸ ਨੂੰ ਪਤਾ ਕਿ ਉਹਨੇ ਰੱਬ ਕੋਲ ਜਾਣਾ। ਔਰ ਪਰਮ ਹੰਸ ਦੀ ਕੁਆਲਿਟੀ ਕੀ ਹੈ? ਹੰਸ ਕੌਏ ਦੇ ਨਾਲ ਬੈਠਾ, ਕੌਏ ਨੂੰ ਬਦਲ ਨਹੀਂ ਸਕਦਾ। ਪਰਮ ਹੰਸ 'ਚ ਇੰਨੀ ਤਾਕਤ ਹੈ, ਪਰਮ ਹੰਸ ਨੂੰ ਗੰਦੇ ਆਦਮੀ ਨਾਲ ਬਿਠਾ ਦਿਓ, ਗੰਦੇ ਆਦਮੀ ਨੂੰ ਬਦਲ ਕੇ ਰੱਖ ਦੇਗਾ, ਉਹਨੂੰ ਵੀ ਆਪਣੇ ਵਰਗਾ ਰੂਪ ਦੇ ਦੇਗਾ, ਉਹਨੂੰ ਵੀ ਆਪਣੇ ਭਗਵਾਨ ਦਾ ਰੂਪ ਚੜਾ ਦੇਗਾ। ਇੰਨੀ ਤਾਕਤ ਹੈ ਪਰਮ ਹੰਸ ਦੇ ਅੰਦਰ। ਉਹਨੇ ਹੱਥ ਜੋੜੇ, ਕਹਿੰਦਾ ਸਮਝ ਗਿਆ ਮਹਾਰਾਜ, ਸਮਝ ਗਿਆ। ਮੱਥਾ ਟੇਕਿਆ, ਆਗਿਆ ਲਈ ਹੁਣ ਮੈਂ ਜਾ ਸਕਦਾ? ਮਹਾਰਾਜ ਕਹਿੰਦੇ ਜਾਓ, ਆਉਂਦੇ ਰਹੋ, ਨਾਲ ਸ਼ੀਰਵਾ ਵੀ ਦੇ ਤਾ, ਆਉਂਦੇ ਰਹੋ, ਸੰਗਤ ਕਰਦੇ ਰਹੋ, ਪਰਮ ਹੰਸ ਬਣਨਾ ਇੱਕ ਦਿਨ, ਆਸ਼ੀਰਵਾਦ ਵੀ ਦੇ ਦਿੱਤਾ, ਕਿਉਂਕਿ ਆਉਣਾ ਲਾਜ਼ਮੀ ਹੈ। ਤੁਸੀਂ ਜਿੱਥੋਂ ਵੀ ਦੁਕਾਨ 'ਤੇ ਨਾ ਜਾਓਗੇ ਤਾਂ ਦੁਕਾਨ ਤੋਂ ਪੈਸਾ ਨਹੀਂ ਮਿਲਣਾ, ਬੱਚਿਆਂ 'ਚ ਨਹੀਂ ਬੈਠੋਗੇ ਤਾਂ ਬੱਚਿਆਂ ਨੂੰ ਸੋਭਤ ਨਹੀਂ ਮਿਲਣੀ, ਘਰ ਦੇ ਵਿੱਚ ਨਹੀਂ ਬੈਠੋਗੇ ਤਾਂ ਘਰ ਠੀਕ ਨਹੀਂ ਹੋਣਾ, ਜੇ ਤੁਸੀਂ ਰੱਬ ਦੇ ਚਰਨਾਂ 'ਚ ਨਹੀਂ ਬੈਠੋਗੇ ਤਾਂ ਤੁਸੀਂ ਠੀਕ ਨਹੀਂ ਹੋਣਾ। ਤੁਹਾਨੂੰ ਬਹਿਣਾ ਬਹੁਤ ਜ਼ਰੂਰੀ ਹੈ, ਸਮੇਂ-ਸਮੇਂ 'ਤੇ ਆ ਕੇ ਆਪਣੇ ਘਰੋਂ ਮਹਾਰਾਜ ਜੀ ਦੇ ਚਰਨਾਂ 'ਚ ਜੁੜਨਾ ਬਹਿਣਾ ਬੜਾ ਜ਼ਰੂਰੀ ਹੈ, ਲਾਜ਼ਮੀ, ਜਿੱਦਾਂ ਹੁਣ ਆਏ ਹੋ ਤੁਸੀਂ ਸਾਰੇ। ਹੁਣ ਵੇਲਾ ਬਦਲ ਗਿਆ ਜੀ, ਹੁਣ ਉਹ ਇੰਨਾ ਕੁ ਰੰਗ ਰੂਪ ਉਹਦਾ ਬਦਲ ਗਿਆ, ਉਹ ਆਉਣਾ ਸ਼ੁਰੂ ਕਰਤਾ, ਗੁਰੂ ਦੇ ਦਰਸ਼ਨ ਕਰਿਆ ਕਰੇ। ਬਸ ਹੁਣ ਗੁਰੂ ਦੂਜੀ ਪਾਤਸ਼ਾਹੀ, ਗੁਰੂ ਨਾਨਕ ਦੂਜੇ, ਗੁਰੂ ਨਾਨਕ ਤੋਂ ਤੀਜੇ ਗੁਰੂ ਨਾਨਕ ਆ ਗਏ ਨੇ, ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਮਹਾਰਾਜ ਜੀ। ਹੁਣ ਸੁਣ ਲਓ, ਹੁਣ ਖੰਡੂਰ ਸਾਹਿਬ ਦੀ ਜਗ੍ਹਾ ਗੋਬਿੰਦਵਾਲ ਸਾਹਿਬ, ਹੁਣ ਉਹ ਬੰਦਾ ਆਉਣ ਲੱਗ ਪਿਆ, ਕਿਉਂਕਿ ਹੁਣ ਤੀਜੇ ਗੁਰੂ ਨਾਨਕ ਆ ਗਏ ਨੇ, ਆਈ ਜਾ ਰਿਹਾ।
ਕਿਰਪਾ ਹੋਈ ਜਾ ਰਹੀ ਹੈ। ਉਸ ਇਕੱਲੇ ਬੰਦੇ ਨੇ, ਕਹਿੰਦੇ ਨੇ ਸਿੱਖ ਇਤਿਹਾਸ ਵਿੱਚ, ਉਸ ਇਕੱਲੇ ਬੰਦੇ ਨੇ ਆਪਣੇ ਪਿੰਡ ਦੇ ਵਿੱਚ 72 ਬ੍ਰਹਮ ਗਿਆਨੀ ਪੈਦਾ ਕਰ ਦਿੱਤੇ ਸੀ। 72 ਬ੍ਰਹਮ ਗਿਆਨੀ, ਤੁਸੀਂ ਕੋਈ ਛੋਟੀ ਗੱਲ ਹੈ? ਤੁਸੀਂ ਮੈਨੂੰ ਇੱਕ ਬੰਦਾ ਖੜਾ ਕਰ ਦਿਓ ਜੇ ਤੁਸੀਂ ਕਿਸੇ ਨੂੰ ਰੰਗ ਚੜਾਇਆ ਹੋਵੇ ਪਰਮਾਤਮਾ ਦਾ, ਨਹੀਂ ਚੜਾਇਆ ਤੁਸੀਂ ਕਿਸੇ ਨੂੰ। ਉਹਨੇ 72 ਬ੍ਰਹਮ ਗਿਆਨੀ ਆਪਣੇ ਪਿੰਡ ਵਿੱਚ ਪੈਦਾ ਕਰ ਦਿੱਤੇ ਸੀ। ਗੁਰੂ ਗੁਰੂ ਕਰਦੇ ਸਨ, ਉਹ ਬ੍ਰਹਮ ਗਿਆਨੀ ਸਨ, ਬੜੀ ਵੱਡੀ ਤਾਕਤ, ਐਡਾ ਰੰਗ ਚੰਗਿਆ ਸੀ, ਜਿਹਦੇ ਨਾਲ ਬਹਿ ਜਾਂਦਾ ਸੀ ਉਹਨੂੰ ਗੁਰੂ ਨਾਲ ਜੋੜ ਦਿੰਦਾ ਸੀ। ਉਹ ਇੱਦਾਂ ਦੇ ਸੇਵਕ ਹੋਣਾ ਚਾਹੀਦਾ ਬੰਦੇ ਨੂੰ। ਸਾਡੇ ਨਾਲ ਕੋਈ ਬਹਿ ਜਾ, ਅਸੀਂ ਤਾਂ ਗੁਰੂ ਤੋਂ ਤੋੜ ਦਿੰਦੇ ਹਾਂ, ਜੋੜਨ ਦੀ ਤਾਂ ਗੱਲ ਹੀ ਛੱਡ ਦਿਓ। ਹੁਣ ਤਾਂ ਆਪ ਹੀ ਨਹੀਂ ਪਤਾ ਗੁਰੂ ਕੀ ਚੀਜ਼ ਹੈ, ਲੋਕਾਂ ਨੂੰ ਕੀ ਦੱਸਣਾ ਗੁਰੂ ਕੀ ਚੀਜ਼ ਹੈ। ਉਹ ਪਾਰੋ ਪਰਮਹੰਸ ਹੁਣ ਆਇਆ, ਹੁਣ ਉਹ ਆਇਆ ਅਤੇ ਉਹਨੇ, ਇੱਕ ਦਿਨ ਦੀ ਗੱਲ ਹੈ, ਗੋਬਿੰਦਵਾਲ ਸਾਹਿਬ ਆਇਆ, ਨਦੀ ਠਾਠਾ ਮਾਰ ਰਹੀ ਸੀ, ਭਰਿਆ ਪਿਆ ਪਾਣੀ, ਨਦੀ ਦੇ ਵਿੱਚ ਪਾਣੀ ਪਾਣੀ ਹੈ, ਬੜਾ ਪਾਣੀ ਹੈ, ਹੁਣ ਪਾਣੀ ਨੂੰ ਲੰਘਣਾ ਬੜਾ ਔਖਾ, ਨਦੀ ਸਭ ਕੁਝ ਵਗਾ ਕੇ ਲੈ ਕੇ ਜਾ ਰਹੀ ਹੈ, ਜ਼ੋਰ ਬੜਾ ਹੁੰਦਾ ਨਦੀ 'ਚ, ਜਦੋਂ ਵਗ ਪਏ ਨਾ ਤੇਜ਼ ਤਰਾਰ ਠਾਠਾ ਮਾਰੇ, ਫਿਰ ਸਭ ਮੁਸੀਬਤ ਹੀ ਮੁਸੀਬਤ। ਉੱਥੇ ਉਹ ਆਇਆ ਅੰਮ੍ਰਿਤ ਵੇਲੇ, ਆਪਣੇ ਘੋੜੇ 'ਤੇ ਸਵਾਰ ਹੈ, ਟਪ ਟਪ ਕਰਦਾ ਘੋੜਾ ਲੈ ਕੇ ਆਇਆ, ਘੋੜੇ ਦੇ ਨਾਲ ਉਹਨੇ ਨਦੀ ਪਾਰ ਕੀਤੀ, ਗੁਰੂ ਦਾ ਨਾਮ ਜਪਦੇ ਹੋਏ ਨਦੀ ਪਾਰ ਕੀਤੀ ਅਤੇ ਪਹੁੰਚ ਗਿਆ ਆਪਣੇ ਗੁਰੂ ਦੇ ਦਰਬਾਰ, ਵਾਪਸ ਵੀ ਆ ਗਿਆ। ਅਤੇ ਇਹ ਨਜ਼ਾਰਾ ਉੱਥੇ ਬੈਠਾ, ਸੂਬੇਦਾਰ ਸੀ ਜਲੰਧਰ ਦਾ, ਅੱਲਾ ਰੱਖਾ, ਉਹ ਵੇਖ ਰਿਹਾ ਸੀ। ਉਹਨੇ ਆਪਣੀ ਫੌਜ ਉੱਥੇ ਬਿਠਾਈ ਸੀ ਕਿ ਨਦੀ ਨਹੀਂ ਸੀ ਪਾਰ ਕਰ ਪਾ ਰਿਹਾ ਉਹ, ਕਿਉਂਕਿ ਬੜਾ ਨਦੀ ਦਾ ਪਾਣੀ ਬੜਾ ਖਰਾਬ ਸੀ, ਨਦੀ ਦਾ ਪਾਣੀ, ਬਰਸਾਤਾਂ ਦਾ ਸਮਾਂ ਸੀ, ਨਦੀ 'ਚ ਪਾਣੀ ਪਾਣੀ ਸੀ, ਤੇਜ਼ ਬੜੀ ਨਦੀ ਵਗ ਰਹੀ ਸੀ, ਜਿਹੜਾ ਵੀ ਨਦੀ ਵਿੱਚ ਜਾਵੇਗਾ ਮਰੇਗਾ ਹੀ ਮਰੇਗਾ। ਪਰ ਇਹਨੂੰ ਵੇਖਿਆ, ਇਹ ਪਾਰੋ ਆਇਆ, ਘੋੜਾ ਆਪਣਾ ਕੀਤਾ, ਅੱਖ ਬੰਦ ਸੀ, ਪਤਾ ਨਹੀਂ ਟਕ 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 ਕਰਦਾ ਘੋੜਾ ਪਾਰ ਕਰ ਗਿਆ ਨਦੀ। ਇਹ ਹੈਰਾਨ ਬੜਾ ਹੋਇਆ ਕਿ ਨਦੀ ਪਾਰ ਕਰ ਗਿਆ, ਐਡੀ ਖਤਰਨਾਕ ਨਦੀ, ਚੜ੍ਹਿਆ ਪਾਣੀ ਪਾਰ ਕਰ ਗਿਆ, ਕਮਾਲ। ਹੁਣ ਮਨ ਵਿੱਚ ਆਇਆ, ਇਹਨੂੰ ਪੁੱਛੇ, ਵਾਪਸ ਆ ਗਿਆ। ਉਹ ਸੂਬੇਦਾਰ ਨੇ ਰੋਕ ਲਿਆ, ਸੂਬੇਦਾਰ ਕਹਿਣ ਲੱਗਾ, ਰੁਕੋ, ਤੁਸੀਂ ਕੌਣ ਹੋ? ਸਵੇਰੇ ਤੁਸੀਂ ਨੰਗੇ ਹੋ, ਸ਼ਾਮੀ ਫਿਰ ਮੁੜ ਆਏ ਹੋ, ਸਵੇਰੇ ਵੀ ਨਦੀ ਨੇ ਤੁਹਾਨੂੰ ਤੰਗ ਨਹੀਂ ਕੀਤਾ, ਹੁਣ ਆਉਂਦੀ ਵਾਰੀ ਵੀ ਨਦੀ ਨੇ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਇਆ, ਐਡੀ ਗਹਿਰੀ ਨਦੀ ਹੈ, ਇੰਨੀ ਵੱਡੀ ਨਦੀ ਹੈ, ਬਿਆਸ ਨਦੀ, ਇੰਨੇ ਕੁ ਪਾਣੀ ਇਸ ਵੇਲੇ ਖਤਰਨਾਕ ਹੋਇਆ ਪਿਆ। ਮੈਂ ਮੰਨ ਗਿਆ, ਤੁਸੀਂ ਸਵੇਰੇ ਵੀ ਲੰਘ ਗਏ, ਆਉਂਦੀ ਵਾਰੀ ਵੀ ਆ ਗਏ ਹੋ, ਚੱਕਰ ਕੀ ਹੈ, ਕਹਾਣੀ ਕੀ ਹੈ, ਸਾਨੂੰ ਵੀ ਦੱਸੋ। ਅਸੀਂ ਤਾਂ ਦੋ ਦਿਨ ਦੇ ਬੈਠੇ ਹਾਂ ਇੱਥੇ, ਸਾਡੇ ਕੋਲ ਪਾਰ ਹੀ ਨਹੀਂ ਹੁੰਦੀ ਪਈ ਨਦੀ, ਇੱਥੇ ਬੈਠੇ ਹਾਂ, ਜਦੋਂ ਨਦੀ ਠੰਡੀ ਹੋਵੇਗੀ ਤਾਂ ਅਸੀਂ ਨਿਕਲਾਂਗੇ। ਪਾਰੋ ਅੱਖ ਉਹਦੀ ਬੰਦ ਸੀ, ਗੁਰੂ ਦਾ ਨਾਮ ਜਪ ਰਿਹਾ ਸੀ, ਬਾਣੀ ਜਪ ਰਿਹਾ ਸੀ, ਅਤੇ ਅੱਖ ਖੋਲ੍ਹ ਕੇ ਕਹਿੰਦਾ, ਕਹਿੰਦਾ, ਅੱਛਾ ਨਦੀ ਦਾ ਪਾਣੀ ਬਹੁਤ ਚੜ੍ਹਿਆ? ਕਹਿੰਦੇ ਹਾਂਜੀ, ਮੈਨੂੰ ਮਿੰਤ ਧਿਆਨ ਨਹੀਂ ਦਿੱਤਾ। ਕਿੱਥੇ ਸੀ ਤੁਹਾਡਾ ਧਿਆਨ? ਕਹਿੰਦਾ ਮੇਰਾ ਧਿਆਨ ਤਾਂ ਗੁਰੂ 'ਚ ਜੁੜਿਆ ਹੋਇਆ, ਉਹ ਗੁਰੂ ਨਾਲ ਜੁੜਿਆ। ਅੱਛਾ, ਤੁਹਾਡਾ ਗੁਰੂ ਐਡਾ ਵੱਡਾ? ਗੱਲ ਹੀ ਛੱਡ ਦਿਓ। ਪਰ ਉਹ ਕਹਿਣ ਲੱਗਾ, ਮੇਰਾ ਗੁਰੂ, ਮੇਰੇ ਗੁਰੂ ਵਰਗਾ ਗੁਰੂ ਕੋਈ ਨਹੀਂ। ਅੱਛਾ ਇਹ ਗੱਲ ਹੈ? ਹਾਂਜੀ। ਆਪਣੇ ਮੁੰਡੇ ਨੂੰ ਕਹਿੰਦਾ, ਮੁੰਡਿਆ, ਉਹ ਸੂਬੇਦਾਰ ਕਹਿੰਦਾ, ਸੂਬੇਦਾਰ ਕੌਣ ਸੀ? ਜਲੰਧਰ ਦਾ। ਉਹ ਕਹਿੰਦਾ, ਅੱਜ ਤੋਂ ਬਾਅਦ ਆਪਣੇ ਮੁੰਡੇ ਨੂੰ ਆਵਾਜ਼ ਮਾਰਦਾ, ਕਹਿੰਦਾ, ਇੱਧਰ ਆ ਮੁੰਡਿਆ, ਅੱਜ ਤੋਂ ਬਾਅਦ ਤੂੰ ਸੂਬੇਦਾਰ ਹੈ। ਮੈਂ ਕੋਈ ਸੂਬੇਦਾਰ ਨਹੀਂ। ਮਾਰੀ ਛਲਾਂਗ ਘੋੜੇ ਦੇ ਉੱਤੇ ਬੈਠਾ ਪਾਰੋ ਦੇ ਨਾਲ, ਕਹਿੰਦਾ, ਲੈ ਚੱਲ ਮੈਨੂੰ ਨਦੀਓਂ ਪਾਰ ਅਤੇ ਮੈਨੂੰ ਵੀ ਆਪਣੇ ਗੁਰੂ ਦੇ ਦਰਸ਼ਨ ਕਰਾ। ਕਿਹੜਾ ਗੁਰੂ ਹੈ ਤੇਰਾ ਜਿਹੜਾ ਇੰਨੀ ਵੱਡੀ ਨਦੀ ਨੂੰ ਕੱਖ ਨਹੀਂ ਤੂੰ ਸਮਝਦਾ, ਲੈ ਕੇ ਚੱਲ ਮੈਨੂੰ ਵੀ ਨਾਲ। ਘੋੜੇ 'ਤੇ ਬੈਠਾ, ਹੁਣ ਦੋਨੋਂ ਜੀ ਬਹਿ ਗਏ ਨੇ। ਪਾਰੋ ਕਹਿਣ ਲੱਗਾ, ਠੀਕ ਹੈ ਜੀ, ਸੱਤ ਬਚਨ। ਮੋੜਿਆ ਘੋੜਾ ਉਹਨੇ ਉਸੇ ਸਪੀਡ ਨਾਲ, ਰੱਬ ਦਾ ਨਾਮ ਜਪਦੇ, ਗੁਰੂ ਦਾ ਨਾਮ ਜਪਦੇ, ਗੁਰੂ ਕੇ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਕੇ ਚਰਨ, ਗੁਰੂ 'ਚ ਤਾਕਤ ਬੜੀ ਹੈ। ਗੁਰੂ ਦਾ ਧਿਆਨ ਕੀਤਾ ਅਤੇ
ਛੜੱਪੀ ਮਾਰੀ ਤੇ ਘੋੜਾ ਪਾਰ ਕਰ ਲਿਆ, ਨਾਲ ਸੂਬੇਦਾਰ ਵੀ ਬੈਠਾ ਉਹਨੂੰ ਵੀ ਲੈ ਗਿਆ ਨਾਲ, ਦੋਨੋਂ ਪਾਰ ਕਰ ਗਏ ਤੇ ਜਾ ਕੇ ਗੁਰੂ ਦੇ ਚਰਨਾਂ ਚ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਤੀਜੇ ਗੁਰੂ ਨਾਨਕ ਮੱਥਾ ਟੇਕ ਦਿੱਤਾ। ਗੁਰੂ ਦੇ ਚਰਨਾਂ ਚ ਮੱਥਾ ਟੇਕਿਆ ਤੇ ਗੁਰੂ ਨੇ ਕੀ ਕੀਤਾ? ਗੁਰੂ ਮਹਾਰਾਜ ਜੀ ਕਹਿੰਦੇ ਨੇ, ਆ ਗਿਆ ਪਾਰੋ, ਹੁਣੇ ਤੇ ਮੇਰੇ ਦਰਸ਼ਨ ਕਰਕੇ ਗਿਆ ਸੀ, ਮੁੜ ਕੇ ਆ ਗਿਆ ਕਿ ਸੱਚੇ ਪਾਤਸ਼ਾਹ ਤੂੰ ਹਮ ਬੁਲਾ ਲਿਆ, ਤੁਸੀਂ ਫਿਰ ਦਿਆਲ ਹੋ, ਫਿਰ ਵਾਜਾਂ ਮਾਰ ਲਈਆਂ, ਮੈਂ ਗਿਆ ਸੀ, ਤੁਸੀਂ ਫਿਰ ਮੈਨੂੰ ਕੁਝ ਦੇਣਾ ਹੋਣਾ, ਫਿਰ ਮੈਨੂੰ ਬੁਲਾ ਲਿਆ, ਮੈਂ ਤੁਹਾਡੇ ਦਰਸ਼ਨ ਕਰਨ ਫਿਰ ਆ ਗਿਆ। ਦਾਤਾ ਬਾਰ ਬਾਰ ਬੁਲਾਉਂਦਾ ਰਵੀਂ, ਦਰਸ਼ਨਾਂ ਦਿੰਦਾ ਰਵੀਂ, ਮੈਂ ਤਾਂ ਤੇਰੇ ਘਰ ਤੋਂ ਜਾਣਾ ਹੀ ਨਹੀਂ ਚਾਹੁੰਦਾ ਦੂਰ, ਮੈਂ ਤਾਂ ਤੇਰੇ ਘਰ 'ਚ ਹੀ ਬੈਠਾ ਵਾਂ ਬਸ ਦਾਤਾ, ਤੂੰ ਬੁਲਾ ਲਿਆ ਮੈਨੂੰ ਦਾਤਾ, ਗੁਰੂ ਮਹਾਰਾਜ ਜੀ ਤੁਸੀਂ ਮੈਨੂੰ ਬੁਲਾ ਲਿਆ। ਹੁਣ ਗੁਰੂ ਮਹਾਰਾਜ ਜੀ ਵੀ ਦਿਆਲ ਨੇ, ਹੱਸ ਕੇ ਕਹਿੰਦੇ ਨੇ ਬਹੁਤ ਅੱਛੀ ਗੱਲ ਹੈ, ਹੁਣ ਤੂੰ ਇਹ ਕਿਹਨੂੰ ਲੈ ਆਇਆ ਨਾਲ ਆਪਣੇ? ਉਹਨੂੰ ਵੀ ਮੱਥਾ ਟੇਕਿਆ, ਉਹਨੂੰ ਵੀ ਸਿਰ 'ਤੇ ਹੱਥ ਧਰ ਕੇ ਮਹਾਰਾਜ ਕਹਿੰਦੇ, ਤੁਸੀਂ ਕੌਣ ਹੋ? ਕਹਿੰਦਾ ਮੈਂ ਜਲੰਧਰ ਦਾ ਸੂਬੇਦਾਰ ਹਾਂ। ਹੁਣ ਸੂਬੇਦਾਰ ਨਹੀਂ ਆ, ਸੂਬੇਦਾਰ ਸੀ, ਤੁਹਾਡੇ ਸੇਵਕ ਦੇ ਦਰਸ਼ਨ ਕੀਤੇ ਨੇ ਇਹਨੇ ਘੋੜਾ। ਮਹਾਰਾਜ ਜੀ ਬੜੇ ਖੁਸ਼ ਹੋਏ, ਸਿਰ 'ਤੇ ਹੱਥ ਰਿਹਾ, ਉਹਨੂੰ ਪਤਾ ਤਾਂ ਸਭ ਕੁਝ ਹੀ ਸੀ। ਕਹਿੰਦੇ ਨੇ ਉਹਨੂੰ ਪਾਰੋ ਨੂੰ ਕਹਿੰਦੇ ਨੇ, ਪਾਰੋ ਪੁੱਤਰ ਇਹਨੂੰ ਵੀ ਨਾਲ ਲੈ ਆ, ਇਹਨੂੰ ਵੀ ਬਦਲ ਦਿੱਤਾ ਜੀ। ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜੀ ਤੁਹਾਡੀ ਕਿਰਪਾ, ਤੂੰ ਜਦੋਂ ਸਾਡੇ ਕੋਲ ਪਿਛਲੇ ਜਨਮ ਜਾਮੇ 'ਚ ਆਇਆ ਸੀ, ਸਾਨੂੰ ਕਿਹਾ ਸੀ ਤੂੰ ਕਿ ਹੰਸ ਅਤੇ ਪਰਮ ਹੰਸ ਕੀ ਹੁੰਦਾ, ਪਾਰੋ ਅੱਜ ਤੂੰ ਪਰਮ ਹੰਸ, ਤੂੰ ਪੁੱਛਣ ਆਇਆ ਸੀ ਪਿਛਲੇ ਜਾਮੇ 'ਚ ਪਰਮ ਹੰਸ ਕੀ ਹੁੰਦਾ, ਅੱਜ ਜਾ ਤੈਨੂੰ ਮੈਂ ਖਿਤਾਬ ਦੇ ਦਿੰਦਾ, ਤੂੰ ਹੀ ਪਰਮ ਹੰਸ ਹੈ ਜਿਹੜਾ ਲੋਕਾਂ ਨੂੰ ਬਦਲ ਹੀ ਜਾਂਦਾ ਪਿਆ, ਮੇਰੇ ਨਾਮ ਦੇ ਨਾਲ ਬਦਲ ਹੀ ਜਾਂਦਾ ਸਾਰਿਆਂ ਨੂੰ, ਬਦਲਦਾ ਪਿਆ ਤੂੰ ਮੇਰੇ ਨਾਮ ਨਾਲ ਲੋਕਾਂ ਨੂੰ, ਤੂੰ ਪਰਮ ਹੰਸ ਹੈ ਮੇਰਾ, ਤੂੰ ਹੀ ਪਰਮ ਹੰਸ ਹੈ, ਇਹ ਹੁੰਦਾ ਪਰਮ ਹੰਸ। ਤੁਹਾਡੇ ਕੋਈ ਬਹਿ ਜੇ ਤੇ ਤੁਸੀਂ ਉਹਨੂੰ ਸੁੱਕਾ ਜਾਣ ਦਿਓ, ਤੁਸੀਂ ਗੁਰੂ ਦੀ ਗੱਲ ਹੀ ਨਾ ਕਰੋ, ਹੋਰ ਹੀ ਗੱਲਾਂ ਕਰ ਛੱਡੋ, ਦੇਸ਼ ਵਿਦੇਸ਼ ਦੀਆਂ ਗੱਲਾਂ ਕਰ ਲਓ, ਫਿਲਮਾਂ ਦੀਆਂ ਗੱਲਾਂ ਕਰ ਲਓ, ਕੰਦੇ ਗੱਲਾਂ ਕਰ ਲਓ, ਮਾੜੀਆਂ ਗੱਲਾਂ ਕਰ ਲਓ, ਕਿ ਗੁਰੂ ਦੀ ਗੱਲ ਹੀ ਨਾ ਕਰੋ, ਕਾਹਦੇ ਸਿੱਖ ਅਤੇ ਕਾਹਦੇ ਸੇਵਕ ਬਣੇ ਫਿਰਦੇ ਹਾਂ ਅਸੀਂ ਗੁਰੂ ਦੇ। ਉੱਥੇ ਲੇਖਾ ਦੇਣਾ, ਉੱਥੇ ਹਿਸਾਬ ਬਣ ਰਿਹਾ ਰੱਬ ਦੇ ਘਰ 'ਚ, ਉਹ ਵੀ ਇੱਕ। ਫਿਰ ਤੀਜੀ ਪਾਤਸ਼ਾਹੀ ਨੇ ਦਿਆਲ ਹੋ ਕੇ ਨਾ ਉਹ ਅੱਲਾ ਰੱਖਾ ਨੂੰ ਗੱਦੀ ਬਖਸ਼ ਦਿੱਤੀ ਸੀ। ਕੀ ਕਹਿਤਾ ਸੀ? ਤੂੰ ਅੱਜ ਤੋਂ ਬਾਅਦ ਮਸੰਦ ਆ ਸਾਡਾ, ਮਸੰਦ, ਮਸੰਦ ਮਤਲਬ ਮਸਨਤ, ਤੂੰ ਸਭ ਪ੍ਰਚਾਰ ਕਰੇਗਾ, ਪ੍ਰਚਾਰਕ ਆ ਸਾਡਾ, ਚੱਲ ਜਾ, ਮਸੰਦ ਹੈ, ਜਾ ਕੇ ਦੁਨੀਆਂ ਨੂੰ ਜਾ ਕੇ ਸ਼ੋਰ ਮਚਾ ਗੁਰੂ ਸਿੱਖੀ ਦਾ। ਉਹ ਵੀ ਬਣਿਆ ਸੀ, 22 ਮਸੰਦ ਬਣਾਏ ਸੀ ਤੇ ਉਹਦੇ ਵਿੱਚੋਂ ਇੱਕ ਅੱਲਾ ਰੱਖਾ ਨੂੰ ਵੀ ਦਿੱਤੀ ਸੀ ਦਾਤ। ਪਾਰੋ ਨੂੰ, ਪਾਰੋ ਦੀ ਇੰਨੀ ਜ਼ਿਆਦਾ ਤਾਕਤ ਵੱਧ ਗਈ ਸੀ ਮਹਾਰਾਜ ਦੇ ਪਿਆਰ 'ਚ, ਇੰਨਾ ਭਿੱਜ ਗਿਆ ਸੀ ਉਹ, ਬਸ ਫੜ ਫੜ ਕੇ ਲੋਕਾਂ ਨੂੰ ਰੱਬ ਦਾ ਰੰਗ ਚੜਾਈ ਜਾਂਦਾ, ਗੁਰੂ ਦਾ ਰੰਗ ਚੜਾਉਂਦਾ ਸੀ। ਇੱਥੇ ਹੈ ਕੋਈ ਸੇਵਾਦਾਰ ਜਿਹੜਾ ਗੁਰੂ ਦਾ ਕੋਈ ਰੰਗ ਚੜਾਵੇ? ਨਹੀਂ ਚੜਾ ਸਕਦਾ। ਸਾਡੇ ਕੋਲ ਕੋਈ ਬਹਿ ਜੇ ਨਾ, ਗਲਤੀ ਨਾਲ ਕੋਈ ਬੈਠੇ ਨਾ, ਮੈਂ ਤਾਂ ਲੋਕਾਂ ਨੂੰ ਕਹਿੰਦਾ ਹੁੰਦਾ, ਤੁਹਾਡੇ ਗਲਤੀ ਨਾਲ ਕੋਈ ਬੈਠੇ ਨਾ, ਜੇ ਕੋਈ ਬਹਿ ਜੇ ਤੁਸੀਂ ਉਹਦਾ ਚੰਗਾ ਹਾਸਾ ਮਜ਼ਾਕ ਕਰ ਕਰਕੇ ਉਹਦਾ ਤੁਸੀਂ ਐਡਾ ਕੁ ਨੁਕਸਾਨ ਕਰ ਦਿੰਦੇ ਹੋ ਬੰਦੇ ਦਾ, ਉਹ ਆਪਣੇ ਗੁਰੂ ਤੋਂ ਵੀ ਟੁੱਟ ਜਾਂਦਾ ਕਿ ਗੁਰੂ ਦੇ ਇਹੋ ਜਿਹੇ ਸੇਵਕ ਨੇ ਜਿਹੜਾ ਮੇਰਾ ਮਜ਼ਾਕ ਕਰਦੇ ਨੇ, ਇਹੋ ਜਿਹੇ ਬੰਦੇ ਨੇ ਇੱਥੇ ਬੈਠੇ। ਤੁਹਾਡੇ ਕੋਲ ਤਾਂ ਕੋਈ ਬਹਿ ਜੇ, ਗੱਲ ਹੀ ਰੱਬ ਦੀ ਆਉਣੀ ਚਾਹੀਦੀ ਹੈ। ਮਹਾਰਾਜ ਜੀ ਦੀ ਗੱਲ ਕਰੋ, ਰੱਬ ਦੀ ਗੱਲ ਕਰੋ, ਪਰਮਾਤਮਾ ਦੀ ਗੱਲ ਕਰੋ। ਡੋਲੇ ਪਏ ਹੋ, ਆਪ ਹੀ ਡੋਲੇ ਪਏ ਹੋ, ਅੱਗੇ ਕੀ ਲੋਕਾਂ ਨੂੰ ਕੀ ਕਹਿਣਾ? ਡੋਲੇ ਹੋਏ ਬੰਦੇ ਲੋਕਾਂ ਨੂੰ ਡੋਲਣ ਵਾਸਤੇ ਮਜਬੂਰ ਕਰਨਗੇ, ਰੱਬ ਦੇ ਬੰਦੇ ਥੋੜ੍ਹੀ ਬਣਾਉਣਗੇ, ਕੋਈ ਪੱਕੇ ਬੰਦੇ ਥੋੜ੍ਹੀ ਬਣੋਗੇ, ਮਜ਼ਬੂਤ ਥੋੜ੍ਹੀ ਬਣੋਗੇ। ਤੁਹਾਡਾ ਬਾਬਾ ਦਰਸ਼ਨ ਦਾਸ ਐਡੀ ਤਾਕਤ ਦਾ ਮਾਲਕ ਸੀ। ਤੁਹਾਨੂੰ ਹੁਣ ਮੈਂ ਗੱਲ ਸੁਣਾਉਂਦਾ, ਇੱਥੇ ਸਭਾ ਹੋ ਰਹੀ ਸੀ, ਕੁਝ ਲੋਕ ਬਾਬਾ ਜੀ ਮਹਾਰਾਜ ਜੀ ਕੋਲ ਆਏ, ਮਹਾਰਾਜ ਜੀ ਨੂੰ ਕਹਿਣ ਲੱਗੇ, ਇੱਥੇ ਦੀ ਗੱਲ ਹੈ, ਇਹ ਗੱਲ ਹੈਗੀ ਜੇ ਸੰਨ 1981 ਦੀ,
याद रखना, संगत खड़ी सी, संगत कहन लगी बाबा जी, संगत कहन लगी ये मैं बाबा दर्शन की गल सुना रहा और ताकत की गल दस रहा तुम हूँ मैं। संगत आखन लगी बाबा जी तुहाडे कोल बड़ी ताकत है, रब तुहाडी गल मनदा है, तुसीं रब नूं जो कहिंदे हो तुहाडी गल रब मनदा है। कुछ संगतां कहन लगियां बाबा जी असी जदों ब्यास जाईदा ना, कुछ संगतां ब्यासां नाल जुड़ियां होईयां सी ब्यास वाले महाराज दे नाल, असीं ब्यास जाईदा ना उत्थे राधा स्वामी मत बड़ी प्यारी सेवादारी करदा है, वो सानू उत्थों संगत सिर ते ढो ढो के चुक चुक के साड़ी गठड़ियां साड़ियां पंडा आप ही दरबार में लैके जाते हैं। बाहर ही उत्थे ब्यास विच एक बनिया दा की कहिंदे ने अपना स्टेशन बनिया दा रेलवे स्टेशन, तो बाबा जी नूं कहिंदियां संगतां बाबा जी तुहाडे इत्थे भी स्टेशन बनेगा, लोनी दे विच भी संगतां आवणगियां, सानू कितें नज़ारा वेखण नूं मिलेगा, इत्थे स्टेशन बनेगा लागे छागे, रेल गड्डी आवेगी तुहाडे दरबार दे लागे। महाराज जी कहिंदे रुक जाओ, मैनूं पुछ लैण दो अपने नानक पातशाह नूं, नानक नाल प्यार सी ना, गुरु नाल प्यार सी, गुरु नूं पुछ लैण दे मैनूं। अख बंद कीती, गुरु दे ध्यान कीता, गुरु नूं पुछिया, अख खोल के पंज मिनट अपने गुरु दा ध्यान कीता, गुरु कोलों पुछिया, ते अख खोल के कहिंदे ने महाराज जी पुत्र, संगतां सारियां खलोतियां ना, कहिंदे पुत्र मेरा गुरु नानक कहिंदे ने, मेरे सच्चे पातशाह कहिंदे ने कि आवेगी इत्थे भी गड्डी, वह कहिंदे ने बार रोड दे उत्ते आवेगी, सड़क दे उत्ते आवेगी, जल्दी आवेगी। समझ पै गई तुहानू की भला की क्या मैं? बाबा जी महाराज जी कहिंदे ने अख अपनी अख बंद करके मेरे गुरु नानक सच्चे पातशाह कहिंदे ने रेल गड्डी आवेगी, दरबार दे लागे आवेगी, कित्थे आवेगी, ए सामने सड़क ते आवेगी, सड़क दे उत्ते रेल गड्डी आवेगी, जाओ बाहर जाके वेखो मैट्रो सड़क दे उत्ते आई जे, देख लो बाबा उत्थे 81 दे विच बोल पिया सी उस वक्त। दसो जरा मैनू बार केड़ी गड्डी आई दी जे इत्थे किथे, जे ए स्टेशन बनिया दा जे इत्थे, इत्थों 0.5 किलोमीटर दूर सड़क दे उत्ते आई जे रेल गड्डी, और 81 दे विच महाराज जी दे फरमान सन, दृष्टि मार के वेख्या संगत नूं कहा सी इत्थे आवेगी रेल गड्डी। ये है बाबा तुहाडा जिहड़ा अगे भी फुल दिंदा ते पिछे भी फुल दिंदा। और तुसीं किदां दे बंदे हो, अपने आप नूं नहीं फुल सकदे, अपनी फोला फाली नहीं कर सकदे, पर किहड़े चक्करां च बैठे हो, थले नमाणे होके बैठो, मिठे ते नीवी नानका, मिठे ते नीवेपन च नीवापन आवे, मिठापन मिठास आवे, तुहाडे शब्दां च मिठास आवे। हुण मैं भी सत्संग करदा, मेरे सत्संग दे विच कोई हंकार नहीं है, हौमे नहीं है, कोई मैं बड़ियां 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 कोई तड़ियां नहीं मारदा पिया, मैं मिठियां मिठियां नमाणियां नमाणियां करना गल्लां सांझियां करन डे हां, अपने गुरु दी ते अपने परमात्मा दी प्रशंसा करन डे हां, कोई माण वड्याईयां वालियां गल्लां नहीं करदा पिया। तुहाडा भी सुभाव इदां होवे, तुसीं भी मिठे नमाणे बन जाओ, एक दूजे दे अगे झुक जाओ, एक दूजे नूं प्यार करिया करो, एक दूजे दी बांह फड़ लो। ये दास धर्म दा इहो ही संदेश है, इहो ही होका है कि सारिआं नूं असीं बदलना, किद्दां बदलना, असीं सारी दुनिया नूं मुहब्बत प्रेम नाम ये पैगाम तुसीं वरताउणे ने, पहला आप ही करने ने, सेवा करनी है, लोकी तुहानूं वेखण उह वी सेवा करन वास्ते तुर पिया, एड्डी तुहाडे च सेवा दी जज्बा होवे, ਤੁਹਾਡੇ 'ਚ ਇੰਨਾ ਜਨੂਨ ਹੋਵੇ ਸੇਵਾ ਦਾ, ਤੁਹਾਡੇ ਨਾਮ ਦੀ ਇੰਨੀ ਗੱਲ ਹੋਵੇ, ਤੁਸੀਂ ਬੈਠੇ ਇੱਥੇ ਹੋ
ਤੁਹਾਡਾ ਧਿਆਨ ਉੱਥੇ ਟਿਕਿਆ ਹੋਇਆ, ਐਡੀ ਨਾਮ ਦੀ ਤੁਹਾਡੀ ਗੱਲਬਾਤ ਮਜ਼ਬੂਤ ਹੋਵੇ, ਇੱਥੇ ਬੈਠੇ ਹੋ ਰੱਬ ਨਜ਼ਰ ਆ ਰਿਹਾ, ਤੁਸੀਂ ਰੱਬ ਨਾਲ ਗੱਲਾਂ ਕਰ ਰਹੇ ਹੋ, ਪਰਮਾਤਮਾ ਤੁਹਾਡੇ ਨਾਲ ਗੱਲਾਂ ਕਰ ਰਿਹਾ, ਖੁਦਾ ਨਾਲ ਗੱਲਾਂ ਹੋ ਰਹੀਆਂ ਨੇ, ਤਾਂ ਮੈਂ ਮੰਨਣਾ ਕਿ ਤੁਸੀਂ ਦਾਸ ਹੋ। ਕਾਹਦੇ ਦਾਸ ਹੋ? ਇੰਦਰੀਆਂ ਦੇ, ਆਪਣੇ ਵਿਸ਼ਵਕਾਰਾਂ ਦੇ, ਆਪਣੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਕਿਹਦੇ ਦਾਸ ਹੋ? ਕਿਹਦੇ ਦਾਸ ਹੋ? ਭੋਗਾਂ ਵਿਲਾਸਾਂ ਦੇ, ਆਪਣੇ ਘਰ ਦੇ, ਆਪਣੀ ਦੁਨੀਆਂ ਦੇ, ਆਪਣੇ ਆਪਣੇ ਟੱਬਰ ਦੇ, ਉਹਦੇ ਦਾਸ ਹੋ? ਦਾਸ ਤਾਂ ਬਣਨਾ ਹੀ, ਸਤਸੰਗਤ ਦੇ ਦਾਸ ਬਣਨਾ ਹੀ, ਰੱਬ ਦੇ ਦਾਸ ਬਣਨਾ ਹੈ। ਭੁੱਲ ਗਏ ਹਾਂ ਕਿ ਕੀ ਕਰਨਾ ਹੈ, ਕੀ ਕਰੀ ਜਾਂਦੇ ਹਾਂ, ਕੌਣ ਯਾਦ ਕਰਾਵੇਗਾ? ਸੰਗਤ ਵਿੱਚ ਬੈਠ ਕੇ ਵਡਭਾਗੀ ਹਰ ਸੰਗਤ ਪਾਵੇ। ਕੀ ਕਹਿਣਾ? ਵਡਭਾਗੀ ਹਰ ਸੰਗਤ ਪਾਵੇ। ਵਡਭਾਗੀ, ਵਡਭਾਗੀ, ਵੱਡੇ ਭਾਗਾਂ ਵਾਲਾ ਮਨੁੱਖ ਸੰਗਤ ਵਿੱਚ ਬੈਠਦਾ ਹੈ। ਭਾਗਹੀਨ ਭਰਮ ਝੋਟਾਂ ਖਾਵੇ। ਭਾਗਾਂ ਦੇ ਹੀਨ ਪੁਰਸ਼, ਜਿਨ੍ਹਾਂ ਦੇ ਭਾਗ ਚੰਗੇ ਨਾ ਹੋਵਣ, ਉਹ ਭਰਮਾਂ 'ਚ ਬੈਠੇ ਨੇ, ਬਾਹਰ ਰੱਬ ਦੀ ਗੱਲ ਹੀ ਨਹੀਂ ਕਰਦੇ, ਝੋਟਾਂ ਖਾਂਦੇ ਨੇ, ਧੱਕੇ ਖਾਂਦੇ ਨੇ, ਥਾਂ ਥਾਂ 'ਤੇ ਠੋਕਰਾਂ ਖਾਂਦੇ ਨੇ। ਜਨਮ ਅਕਾਰਥ ਕੀਨ, ਗੁਣ ਗੋਬਿੰਦ ਗਾਇਓ ਨਹੀਂ। ਜਨਮ ਅਕਾਰਥ ਕੀਨ, ਰੱਬ ਦੇ ਗੁਣ ਹੀ ਨਹੀਂ ਗਾਏ, ਜਨਮ ਖਰਾਬ ਕਰ ਲਿਆ। ਇੱਕ ਰੱਬ ਦੀ ਤਾਕਤ ਨੂੰ ਸਮਝ ਲੈਣਾ। ਨੱਕ ਨੱਥ ਖਸਮ ਹੱਥ ਕਿਰਤ ਤੱਕੇ ਦੇ, ਜਹਾਂ ਦਾਣੇ ਜਹਾਂ ਦਾਣੇ ਤਹਾਂ ਖਾਣੇ। ਨੱਕ ਨੱਥ ਨੱਥ ਨੱਕ ਨੱਥ ਖਸਮ ਹੱਥ ਕਿਰਤ ਤੱਕੇ ਦੇ, ਜਹਾਂ ਦਾਣੇ ਤਹਾਂ ਖਾਣੇ। ਨਾਨਕਾ ਸੱਚ ਇਹ, ਤੁਸੀਂ ਜਿੱਥੇ ਵੀ ਹੋਵੋਗੇ, ਜੇ ਤੁਹਾਡੇ ਗੁਰੂ ਦੀ ਰੋਟੀ ਤੁਹਾਨੂੰ ਖਾਣੀ ਹੋਵੇਗੀ, ਤੁਹਾਨੂੰ ਗੁਰੂ ਖਿੱਚ ਕੇ ਬੁਲਾ ਕੇ ਤੁਹਾਨੂੰ ਆਪਣੇ ਚਰਨਾਂ ਰੋਟੀ ਬਖਸ਼ ਦੇਵੇਗਾ। ਐਡੀ ਤਾਕਤ ਹੈ ਗੁਰੂ ਦੀ ਰੋਟੀ 'ਚ। ਬੁਲਾ ਲਿਆ ਨਾ ਅੱਜ? ਤਾਕਤ ਹੈ ਗੁਰੂ 'ਚ, ਬੜੀ ਤਾਕਤ ਹੈ। ਗੁਰੂ ਦਾ ਸ਼ੁਕਰ ਕਰਿਆ ਕਰੋ। ਗੁਰੂ ਤੂੰ ਸ਼ੁਕਰ ਹੋਇਆ, ਸ਼ੁਕਰ ਹੋਏ। ਭਾਗ ਹੋਵਾ ਗੁਰੂ ਸੰਤ ਮਲਾਇਆ। ਭਾਗ ਚੰਗੇ ਨੇ, ਭਾਗ ਵੱਡੇ ਨੇ, ਮੈਨੂੰ ਗੁਰੂ ਮਿਲ ਗਿਆ, ਮੈਨੂੰ ਕੋਈ ਸੰਤ ਮਿਲ ਗਿਆ। ਭਾਗ ਹੋਵਾ ਗੁਰੂ ਸੰਤ ਮਲਾਇਆ, ਪ੍ਰਭ ਅਬਨਾਸੀ ਘਰ ਮੈਂ ਪਾਇਆ। ਹੁਣ ਮੈਨੂੰ ਘਰ ਵਿੱਚ ਬੈਠੇ ਗੁਰੂ ਪ੍ਰਭੂ ਮਿਲ ਗਿਆ। ਤੂੰ ਕਿਹੜੇ ਚੱਕਰਾਂ 'ਚ ਫਸੇ ਬੈਠੇ ਹੋ ਸਾਰੇ? ਤੁਸੀਂ ਖੁਸ਼ ਹੋ? ਘਰ 'ਚ ਬਹਿ ਕੇ ਖੁਸ਼ ਹੋ? ਸੰਗਤ ਤੋਂ ਟੁੱਟ ਕੇ ਖੁਸ਼ ਹੋ? ਨਹੀਂ ਖੁਸ਼? ਵੇਖੋ ਤਾਂ ਸਹੀ, ਸ਼ੀਸ਼ਾ ਤੁਹਾਨੂੰ ਮੈਂ ਵਿਖਾਵਾਂ। ਤੁਹਾਡਾ ਚਿਹਰਾ ਲੁੱਥ ਲੁੱਥ ਕਰਨਾ ਚਾਹੀਦਾ, ਨੂਰ ਹੋਣਾ ਚਾਹੀਦਾ ਚਿਹਰੇ 'ਤੇ। ਵੇਖੋ ਮੇਰਾ ਚਿਹਰਾ, ਮੇਰਾ ਚਿਹਰਾ ਨੂਰ ਤੁਹਾਨੂੰ ਦੇ ਰਿਹਾ, ਕਿਉਂਕਿ ਮੇਰੇ ਗੁਰੂ ਦੇ ਵੱਲ ਮੇਰਾ ਧਿਆਨ ਹੈ। ਉਹ ਗੁਰੂ ਦੀ ਸ਼ਕਲ ਮੈਨੂੰ ਨੂਰ ਬਖਸ਼ ਰਹੀ ਹੈ, ਗੁਰੂ ਦੀ ਕਿਰਪਾ ਮੈਨੂੰ ਨੂਰ ਬਖਸ਼ ਰਹੀ ਹੈ। ਇਹ ਚਿਹਰੇ 'ਤੇ ਨੂਰ ਹੈ, ਕਿਉਂ? ਕਿਉਂਕਿ ਮੇਰਾ ਧਿਆਨ ਮੇਰੇ ਗੁਰੂ ਵੱਲ ਹੈ। ਇੱਥੋਂ ਨੂਰ ਮਿਲਦਾ, ਪ੍ਰਕਾਸ਼ ਮਿਲਦਾ। ਜਿਹਦਾ ਮੂੰਹ ਸੂਰਜ ਵੱਲ ਹੋਵੇਗਾ, ਸੂਰਜ ਉਹਨੂੰ ਪ੍ਰਕਾਸ਼ ਦੇਵੇਗਾ। ਜਿਹਦਾ ਧਿਆਨ ਗੁਰੂ ਵੱਲ ਹੋਵੇਗਾ, ਗੁਰੂ ਉਹਨੂੰ ਪ੍ਰਕਾਸ਼ ਦੇਵੇਗਾ। ਤੁਹਾਡਾ ਧਿਆਨ ਹੀ ਗੁਰੂ ਵੱਲ ਨਹੀਂ, ਤੁਹਾਨੂੰ ਪ੍ਰਕਾਸ਼ ਕੀ ਮਿਲਣਾ? ਧਿਆਨ ਹੀ ਨਹੀਂ, ਕਿੱਥੇ ਪ੍ਰਕਾਸ਼ ਮਿਲਣਾ? ਮੈਨੂੰ ਦੱਸਿਓ, ਅੱਜ ਹੁਣ ਇਸ ਵਕਤ ਇਹ ਧਰਤੀ ਗੋਲ ਹੈ। ਜਿਹੜੇ ਲੰਡਨ ਰਹਿੰਦੇ ਨੇ, ਕਨੇਡਾ ਰਹਿੰਦੇ ਨੇ, ਅਮਰੀਕਾ ਰਹਿੰਦੇ ਨੇ, ਉਹ ਵੇਖੋ ਸਮਾਂ, ਵੇਖੋ ਇਸ ਵੇਲੇ ਉੱਥੇ ਰਾਤ ਹੈ, ਹੈਗੀ ਕਿ ਨਹੀਂ ਰਾਤ? ਦੱਸਿਓ ਜ਼ਰਾ, ਉਹ ਇੱਥੇ ਬੈਠਾ ਹੋਵੇ ਅਮਰੀਕਾ ਵਾਲਾ ਬੰਦਾ ਜਾਂ ਕਨੇਡਾ ਵਾਲਾ ਬੰਦਾ, ਬੋਲੇ ਤੂੰ ਅਮਰੀਕਾ ਤੋਂ ਆਈ ਹੈ ਨਾ, ਇਸ ਵੇਲੇ ਰਾਤ ਹੈ ਤੇਰੇ ਮੁਲਕ 'ਚ? ਰਾਤ ਹੈ ਅਮਰੀਕਾ ਵਿੱਚ? ਰਾਤ ਹੈ? ਕਹਿੰਦੀ ਰਾਤ ਹੈ ਇਸ ਵਕਤ। ਕਿਉਂ ਰਾਤ ਹੈ?
ਧਰਤੀ ਗੋਲ ਹੈ, ਧਰਤੀ ਘੁੰਮ ਰਹੀ ਹੈ। ਜਦੋਂ ਧਰਤੀ ਦਾ ਮੂੰਹ ਸੂਰਜ ਵਾਲੇ ਪਾਸੇ, ਹੁਣ ਸੂਰਜ ਦਾ ਮੂੰਹ ਇਸ ਵੇਲੇ ਇੰਡੀਆ ਜਿੱਥੇ ਹੈ ਇਸ ਮੂੰਹ ਵੱਲੋਂ ਸੂਰਜ ਵਾਲੇ ਪਾਸੇ ਮੂੰਹ ਹੋ ਗਿਆ, ਦੂਜੇ ਪਾਸਿਓਂ ਸੂਰਜ ਦੀ ਪਿੱਠ ਕਰ ਲਈ, ਸੂਰਜ ਵੱਲ ਮੂੰਹ ਨਹੀਂ ਹੈ ਅਮਰੀਕਾ ਦਾ, ਅਮਰੀਕਾ 'ਚ ਰਾਤ ਪੈ ਗਈ। ਜਦੋਂ ਅਮਰੀਕਾ ਦਾ ਮੂੰਹ ਸੂਰਜ ਵਾਲੇ ਪਾਸੇ ਹੋਵੇਗਾ ਉਦੋਂ ਅਮਰੀਕਾ ਵਿੱਚ ਵੀ ਦਿਨ ਚੜ ਜਾਏਗਾ। ਇੱਦਾਂ ਹੀ ਗੁਰੂ ਦੇ ਪਿਆਰੇ ਨੇ, ਤੁਹਾਡਾ ਮੂੰਹ ਗੁਰੂ ਵੱਲ ਹੈ, ਤੁਹਾਡੇ ਚਿਹਰਿਆਂ 'ਤੇ ਨੂਰ ਹੈ, ਜਲਾਲ ਹੈ, ਪ੍ਰਕਾਸ਼ ਹੈ ਗੁਰੂ ਦਾ, ਨਹੀਂ ਤਾਂ ਕੋਈ ਪ੍ਰਕਾਸ਼ ਨਹੀਂ, ਕੋਈ ਗੁਰੂ ਦੀ ਕੋਈ ਗੱਲਬਾਤ ਨਹੀਂ। ਤੁਹਾਡਾ ਚਿਹਰਾ ਗੁਰੂ ਵੱਲ ਹੈ ਅਤੇ ਉਹਦਾ ਪ੍ਰਕਾਸ਼ ਤੁਹਾਡੇ 'ਤੇ ਉੱਤੇ ਪੂਰਾ ਪੈ ਰਿਹਾ। ਤੁਸੀਂ ਗੁਰੂ ਤੋਂ ਟੁੱਟ ਗਏ ਹੋ, ਘਰ ਬੈਠੇ ਹੋ, ਗੁਰੂ ਨੇ ਤੁਹਾਡੇ ਘਰ ਨਹੀਂ ਜਾਣਾ, ਤੁਹਾਨੂੰ ਪ੍ਰਕਾਸ਼ ਦੇਣ ਵਾਸਤੇ ਗੁਰੂ ਕੋਲ ਹੀ ਤੁਹਾਨੂੰ ਆਉਣਾ ਪੈਣਾ। ਕਦੀ ਗੁਰੂ ਘਰ ਜਾਵੇਗਾ ਤੁਹਾਡੇ ਕੋਲ? ਤੁਸੀਂ ਗੁਰੂ ਦੇ ਕੋਲ ਆਵੋ ਨਾ ਤਾਂ ਤੁਹਾਡਾ ਗੁਰੂ ਤੁਹਾਡੇ ਕੋਲ ਆਵੇ, ਇਹ ਕਲਯੁੱਗ ਦੇ ਵਿੱਚ ਇਹ ਨਹੀਂ ਚੱਲੇਗਾ, ਤੁਹਾਨੂੰ ਹੀ ਆਉਣਾ ਪਏਗਾ ਗੁਰੂ ਕੋਲ, ਗੁਰੂ ਦੇ ਚਰਨਾਂ 'ਚ ਤੁਹਾਨੂੰ ਹੀ ਆਉਣਾ ਪਵੇ। ਗੁਰੂ ਤਦ ਤੁਹਾਡੇ ਨਾਲ ਘਰ ਜਾਵੇਗਾ ਜੇ ਤੂੰ ਗੁਰੂ ਤਾਂ ਬਣ ਜਾਵੇਗਾ। ਮੁੱਖ ਗੁਰਾਂ ਤੋਂ ਨਾ ਮੋੜੀ, ਇੱਕ ਦਾਸ ਨੇ ਲਿਖਿਆ ਸੀ, ਕਿਸੇ ਦਾਸ ਦੀ ਇਹ ਸੁੰਦਰ ਰਚਨਾ ਹੈ, ਪੁਰਾਣੇ ਦਾਸ ਸਨ ਮਹਾਰਾਜ ਦੇ ਪਿਆਰੇ, ਉਹਨਾਂ ਨੇ ਲਿਖੀ ਸੀ ਰਚਨਾ, ਮੁੱਖ ਗੁਰਾਂ ਤੋਂ ਨਾ ਮੋੜੀ ਨਹੀਂ ਤੇ ਰੁੱਲ ਜਾਏਗਾ, ਇੱਥੇ ਰੁੱਲ ਗਏ ਨੇ ਲੱਖਾਂ ਤੂੰ ਵੀ ਰੁੱਲ ਜਾਏਗਾ, ਢੋਈ ਕਿਸੇ ਨਹੀਂ ਉਹ ਦੇਣੀ ਜੇ ਤੂੰ ਭੁੱਲ ਜਾਏਗਾ। ਬੜਾ ਵੱਡਾ ਤੂੰ ਬਣਿਆ ਫਿਰਦਾ, ਪਤਾ ਨਹੀਂ ਢੋਈ ਨਹੀਂ ਕਿਤੇ ਮਿਲਣੀ, ਜਾ ਕੇ ਢੋਈ ਲੱਲੀ। ਮੈਂ ਇੱਦਾਂ ਦੇ ਬੰਦੇ ਵੇਖੇ ਜਿਹੜੇ ਟੁੱਟੇ ਸਨ, ਦਸ ਦਸ ਸਾਲ ਬਾਅਦ ਘੁੰਮ ਕੇ ਮਾਫੀਆਂ ਮੰਗਦੇ ਵਾਪਸ ਆਏ, ਮਾਫ਼ ਕਰ ਦਿਓ ਦਾਤਾ, ਗਲਤੀਆਂ ਹੋ ਗਈਆਂ। ਮੈਂ ਵੇਖੇ ਆਪਣੀ ਅੱਖੀ, ਗੁਰੂ ਮਜ਼ਾਕ ਹੈ, ਇਹ ਮਜ਼ਾਕ ਹੋ ਰਿਹਾ? ਮਜ਼ਾਕ ਨਹੀਂ ਹੋ ਰਿਹਾ, ਮਜ਼ਾਕ ਨਹੀਂ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਰੱਬ ਦੀ ਗੱਲ ਕਰਨੀ ਹੈ, ਸਾਵਧਾਨ ਸਾਵਧਾਨ ਹੋ ਜਾਓ, ਇਕਾਗਰ ਚੀਤ, ਫੋਕਸ, ਟਿਕ ਜਾਓ, ਖੜੇ ਹੋ ਜਾਓ, ਟਿਕ ਕੇ ਬਹਿ ਜਾਓ। ਜਿਹੜੇ ਤੁਸੀਂ ਮੱਥੇ ਤਿਲਕ ਲਗਾਉਂਦੇ ਹੋ ਨਾ ਹੀ ਇੱਥੇ, ਕਈ ਪੁੱਛਦੇ ਨੇ ਕਿਉਂ ਤੁਸੀਂ ਟਿੱਕਾ ਕਿਉਂ ਲਾਉਂਦੇ ਹੋ, ਕਈ ਪੁੱਛਦੇ ਟਿੱਕਾ ਕਿਉਂ ਲਾਉਂਦੇ ਹੋ। ਮੈਂ ਵੀ ਪਿੱਛੇ ਗਿਆ ਸੀ, ਹਜ਼ੂਰ ਸਾਹਿਬ ਗਿਆ ਸੀ ਅਤੇ ਉੱਥੇ ਪੈਸੇ ਜਮ੍ਹਾਂ ਕਰਾਉਣ ਲੱਗਾ, ਸੇਵਾ ਜਮ੍ਹਾਂ ਕਰਾਉਣ ਲੱਗਾ ਮਹਾਰਾਜ ਦੇ ਚਰਨਾਂ 'ਚ, ਉੱਥੇ ਬਣੀ ਸੀ ਉਹ। ਮੈਂ ਹਜ਼ੂਰ ਸਾਹਿਬ, ਇੱਥੇ ਸੱਚਖੰਡ ਸ਼੍ਰੀ ਹੈ ਹਜ਼ੂਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਵਿਛੋੜਾ ਜਿਸ ਨੂੰ ਪਿਆ ਨੰਦੇੜ, ਸਰੀਰਕ ਵਿਛੋੜਾ, ਉਸ ਧਰਤੀ 'ਤੇ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ 5 ਤਰੀਕ ਨੂੰ, 5 ਜਨਵਰੀ ਨੂੰ ਮੈਂ ਉੱਥੇ ਹੀ ਸੀ, ਮਹਾਰਾਜ ਦੇ ਚਰਨਾਂ 'ਚ ਹੀ ਸੀ। ਉੱਥੇ ਸਿੰਘ ਬੈਠੇ ਸਨ ਦੋ, ਉਹਨਾਂ ਨੇ ਮੱਥੇ ਟਿੱਕਾ ਲਾਇਆ ਸੀ ਗੋਲ ਰੰਗ ਦਾ, ਇੱਥੇ 2 ਟਿੱਕੇ ਲਾਏ ਸੀ, ਹੋਰ ਵੀ ਬੜੇ ਸਿੰਘ ਸਨ ਉਹ ਮੱਥੇ 'ਤੇ ਟਿੱਕੇ ਲਾ ਕੇ ਬੈਠੇ ਸਨ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਤੁਸੀਂ ਮੱਥੇ 'ਤੇ ਟਿੱਕੀ ਕਿਉਂ ਲਾਏ ਇੰਨੇ ਮਹਾਂਪੁਰਖੋ, ਔਰ ਇਹ ਕਿੱਥੋਂ ਮਿਲਦਾ? ਕਹਿੰਦੇ ਸਵੇਰੇ 7 ਵਜੇ ਮਿਲਦਾ, ਸੱਚਖੰਡ ਦੇ ਵਿੱਚੋਂ ਮਿਲਦਾ, ਉੱਥੋਂ ਲਾਈਦਾ ਟਿੱਕਾ, ਸਾਰਾ ਦਿਨ ਇੱਥੇ ਲੱਗਾ ਰਹਿੰਦਾ। ਮੈਂ ਠੀਕ ਹੈ। ਉਹ ਪਰਚੀਆਂ ਕਟਾ ਰਹੇ ਸੀ, ਉਹ ਬੈਠੇ ਸੀ, ਕਿ ਮੈਨੇਜਮੈਂਟ ਸੀ, ਮੈਨੇਜਮੈਂਟ ਬੈਠੀ ਸੀ ਇੱਥੇ ਟਿੱਕਾ ਲਾ ਕੇ। ਮੈਂ ਕਿਹਾ ਅੱਛਾ, ਮੈਨੂੰ ਯਾਦ ਆ ਗਿਆ, ਮੈਂ ਕਿਹਾ ਇਹਦੀ ਜਿਹੜੀ ਰਚਨਾ ਨਾ, ਇਹ ਪਤਾ ਕਿਉਂ ਹੋਈ ਸੀ? ਇਹ ਜਿਹੜਾ ਇਹ ਕੋਈ ਬ੍ਰਾਹਮਣ ਦਾ ਨਿਸ਼ਾਨ ਨਹੀਂ ਹੈ, ਕੋਈ ਪੰਡਤਾਂ ਦਾ ਨਿਸ਼ਾਨ ਨਹੀਂ ਹੈ, ਇਹ ਪੰਡਤਾਂ ਨੇ ਕੋਈ ਪੇਟੈਂਟ ਨਹੀਂ ਕੀਤਾ, ਕੋਈ ਬ੍ਰਾਹਮਣਾਂ ਨੇ ਪੇਟੈਂਟ ਨਹੀਂ ਕੀਤਾ, ਇਹ ਪਤਾ ਕੀ ਹੈ ਜਿਹੜਾ ਮੱਥੇ ਦਾ? ਇਹ ਹੈਗੀ ਸੁਸ਼ਮਨੀ ਨਾੜੀ, ਇੱਥੇ ਸੁਸ਼ਮਨੀ ਨਾੜੀ ਜਾਂਦੀ ਹੈ। ਇਹ ਵਾਲ ਹੈ ਨਾ, ਦਾੜੀ ਦਾ ਵਾਲ ਹੈ ਮੇਰਾ, ਇਹਨੂੰ 100 ਗੁਣਾ ਬਰੀਕ ਕਰ ਲਓ, 100 ਗੁਣਾ ਬਰੀਕ, ਬਰੀਕ ਦਾ ਮਤਲਬ ਹੈ ਪਤਲਾ ਕਰ ਲਓ, ਪਤਲਾ ਕਰਕੇ ਇਹ ਇੱਥੋਂ ਨਾੜੀ ਜਾਂਦੀ ਹੈ, ਇਹਨੂੰ ਕਹਿੰਦੇ ਸੁਸ਼ਮਨੀ ਨਾੜੀ। ਜਿਹੜੇ ਪਹੁੰਚੇ ਹੋਏ ਬੰਦੇ ਨੇ ਉਹਨੂੰ ਪਤਾ ਲੱਗ ਜਾਏਗਾ। ਇਹ ਨਾੜੀ ਹੈ ਚੰਦਰਮਾ ਦੀ, ਖੱਬੀ ਨਾੜੀ ਇੱਥੋਂ ਜਾਂਦੀ, ਸਵਾਸ ਨਾੜੀ ਚੰਦਰਮਾ ਦੀ। ਇਹ ਹੈ ਸੂਰਜ ਦੀ, ਇਹ ਗਰਮ ਹੈ, ਇਹਦਾ ਦੇਖਣਾ ਹੈ, ਹੱਥ ਲਾ ਕੇ ਦੇਖੋ ਜ਼ਰਾ,
ਗਰਮ ਤਾਂ ਠੰਡੀ ਕਿਹੜੀ ਹੈ? ਇੱਦਾਂ ਬਾਹਰ ਕੱਢੋ, ਹਵਾ ਕੱਢੋ, ਸਾ ਨੱਕ ਰੱਖ ਕੇ ਇੱਥੇ ਹੱਥ ਰੱਖ ਕੇ ਨਾ ਦੇਖੋ ਕੀ ਹੈ, ਕਿਹੜੀ ਹੈ ਠੰਡੀ, ਕਿਸ ਪਾਸੇ ਠੰਡੀ ਹੈ? ਖੱਬੇ ਪਾਸੇ। ਕਿਹੜੇ ਪਾਸੇ ਠੰਡੀ ਹੈ? ਖੱਬੇ ਪਾਸੇ। ਇਹ ਦੇਖੋ ਇਹ ਗਰਮ ਹੈ, ਇਹ ਥੋੜ੍ਹੀ ਠੰਡੀ ਹੈ, ਇਹ ਠੰਡੀ ਹੈ, ਇਹ ਗਰਮ ਹੈ, ਇਹ ਚੰਦਰਮਾ ਹੈ, ਇਹ ਸੂਰਜ ਹੈ। ਈੜਾ ਪਿੰਗਲਾ, ਈੜਾ ਪਿੰਗਲਾ, ਇਹਦੇ ਨਾਲ ਇੱਥੇ ਜਦੋਂ ਜਾ ਕੇ ਰਲਦੀ ਹੈ ਮੱਥੇ ਦੇ ਉੱਤੇ, ਇੱਥੇ ਇਹ ਨਵਾਂ ਰੂਪ ਧਾਰਨ ਕਰ ਲੈਂਦੀ ਹੈ। ਇਹਨੂੰ ਕਹਿੰਦੇ ਨੇ ਸੁਸ਼ਮਨੀ ਨਾੜੀ। ਕੀ ਕਹਿੰਦੇ ਨੇ? ਸੁਸ਼ਮਨੀ ਨਾੜੀ। ਇਸ ਨਾੜੀ ਨੂੰ ਜਿਹਨੇ ਜਗਾ ਦਿੱਤਾ, ਸਮਝ ਰੱਬ ਮਿਲ ਗਿਆ। ਇਹ ਯਾਦ ਰੱਖਣਾ, ਇਹ ਇਕੱਲੀ ਨਾੜੀ ਐਡੀ ਤਾਕਤਵਰ, ਜੇ ਕਿਤੇ ਤੁਸੀਂ ਇਹਦੇ 'ਤੇ ਮਿਹਨਤ ਕਰ ਲਈ, ਇਹਨੂੰ ਬਸ ਜਿੰਦਾ ਕਰਤਾ, ਇਹਨੂੰ ਬਸ ਜਗਾ ਦਿੱਤਾ, ਸਮਝ ਲਓ ਰੱਬ ਮਿਲ ਗਿਆ। ਇਹਨੇ ਤੁਹਾਨੂੰ ਪਤਾ ਕਿੱਥੇ ਲੈ ਕੇ ਜਾਣਾ? ਇੱਥੋਂ ਚੱਕ ਕੇ ਇਸ ਨਾੜੀ ਦੇ ਖੁੱਲਦਿਆਂ ਹੀ ਇਹ ਇੱਦਾਂ ਉੱਪਰ ਜਾਣੀ, ਇਹ ਇੱਥੋਂ ਇੱਥੋਂ ਸਿੱਧੀ ਇੱਥੇ ਜਾ ਕੇ ਰੱਬ ਨਾਲ ਮੁਲਾਕਾਤ ਕਰਾ ਦੇਣੀ ਇਹਨੇ, ਸਿੱਧੀ ਦੀ ਸਿੱਧੀ। ਐਡੀ ਤਾਕਤ ਹੈ ਇਸ ਨਾੜੀ ਦੇ ਅੰਦਰ, ਇਹਨੂੰ ਸੁਸ਼ਮਨੀ ਕਹਿੰਦੇ ਨੇ। ਸੁਸ਼ਮਨੀ ਇਹ ਰੱਬ ਦਾ ਮਾਰਗ ਹੈ, ਜਿਹੜਾ ਸਰੀਰ ਦੇ ਵਿੱਚ ਰੱਬ ਨੇ ਪੈਦਾ ਕੀਤਾ। ਇਹ ਰੱਬ ਦੀ ਨਵੀਂ ਨਿੱਕੀ ਜਿਹੀ ਬਰੀਕ ਜਿਹੀ ਟਨਲ ਹੈ। ਇਹਨੂੰ ਇਹਨੂੰ ਗੋਬਿੰਦ ਗੁਫਾ ਵੀ ਕਹਿੰਦੇ ਨੇ, ਗੋਬਿੰਦ ਗੁਫਾ ਸ਼ਬਦਾਂ 'ਚ। ਕਬੀਰ ਸਾਹਿਬ ਕਹਿੰਦੇ ਨੇ ਗੋਬਿੰਦ ਗੁਫਾ, ਇੱਥੇ ਗੋਬਿੰਦ ਬੈਠੇ। ਇਸ ਗੁਫਾ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਗੋਬਿੰਦ ਨੂੰ ਮਿਲਣ ਵਾਸਤੇ, ਰੱਬ ਨੂੰ ਮਿਲਣ ਵਾਸਤੇ। ਨਜ਼ਾਰਾ ਬੱਜ ਜਾਵੇਗਾ, ਬਾਜੀ ਪਲਟ ਜਾਏਗੀ ਜੇ ਕਿਤੇ ਖੁੱਲ ਜਾਵੇਗੀ ਤੇ। ਉਹ ਕਈ ਬੰਦੇ ਮੇਰੇ ਕੋਲ ਆਉਂਦੇ ਨੇ, ਉਹ ਮੈਂ ਨਾਲ ਬੈਠਾ ਹੋਵਾਂਗਾ ਨਾ, ਮੇਰੇ ਪੈਰ ਦਾ ਅੰਗੂਠਾ ਪਕੜਨਗੇ ਕਈ ਬੰਦੇ, ਜਿਹੜੇ ਸਿਆਣੇ ਸਿਆਣੇ ਨੇ, ਬੁੱਢੇ ਬੁੱਢੇ ਜੇ ਹੈ, ਉਹ ਆਉਂਦੇ ਵਿਚਾਰੇ। ਮੈਂ ਮਨਾ ਵੀ ਕਰਦਾ, ਮੈਂ ਪੈਰ ਪਿੱਛੇ ਕਰ ਲੈਂਦਾ, ਉਹ ਪੈਰ ਫੜ ਕੇ ਮੇਰਾ ਮੇਰੇ ਅੰਗੂਠਿਆ ਇੱਦਾਂ ਰਗੜਨਗੇ ਆਪਣੇ ਮੱਥੇ ਨੂੰ, ਇੱਦਾਂ ਖੁੱਲ ਦਿਓ ਇਹ ਨਾੜੀ, ਖੋਲ੍ਹ ਦਿਓ, ਰਸਤਾ ਖੁੱਲ੍ਹ ਜਾਏ ਰੱਬ ਦਾ। ਮੈਨੂੰ ਕਈ ਵਾਰੀ ਬੈਠੇ ਕਹਿੰਦੇ ਨੇ ਬੰਦੇ ਬੈਠੇ, ਮਹਾਂ ਮੈਨੂੰ ਆ ਕੇ ਮਹਾਂਪੁਰਖੋ, ਮੈਨੂੰ ਕਹਿੰਦੇ ਨੇ ਬਾਬਾ ਜੀ ਇਹ ਕਰ ਦਿਓ ਕਿਰਪਾ, ਇਹ ਖੋਲ੍ਹ ਦਿਓ, ਇਹ ਖੋਲ੍ਹ ਦਿਓ ਬਸ। ਮੈਂ ਉਹਨਾਂ ਨੂੰ ਕਹਿੰਦਾ ਅੱਛਾ ਜਜ਼ਬਾ ਹੈ ਖੋਲ੍ਹਣ ਦਾ? ਹਾਂਜੀ ਹੈਗਾ। ਮੈਂ ਫਿਰ ਲੱਗ ਜਾਓ ਇਹਦੇ ਮਗਰ। ਉਹ ਕਿੱਦਾਂ ਖੁੱਲ੍ਹਣੀ ਹੈ? ਕਿੱਦਾਂ ਖੁੱਲ੍ਹੇਗੀ? ਕਿੱਦਾਂ ਖੁੱਲ੍ਹੇਗੀ? ਨਾਮ ਜਪ ਕੇ, ਧਿਆਨ ਪਰਮਾਤਮਾ ਵਾਲੇ ਪਾਸੇ ਕਰਕੇ, ਸਾਰਿਆਂ ਤੋਂ ਧਿਆਨ ਹਟਾ ਕੇ ਰੱਬ ਵਾਲੇ ਪਾਸੇ ਧਿਆਨ ਕਰਨਾ ਪਵੇਗਾ। ਫਿਰ ਜਿਹੜੀ ਗੰਦੀ ਚੀਜ਼ ਦਿਮਾਗ 'ਚ ਆਵੇ, ਇੱਕ ਯਾਦ ਰੱਖ ਲੈਣਾ, ਇਹ ਉਹਨਾਂ ਦੀ ਨਹੀਂ ਖੁੱਲ੍ਹੇਗੀ, ਇਹ ਉਹਨਾਂ ਦੀ ਨਹੀਂ ਖੁੱਲ੍ਹੇਗੀ ਇਹ ਨਾੜੀ, ਇਹ ਉਹਨਾਂ ਦੀ ਇਹ ਸੁਸ਼ਮਨੀ ਨਾੜੀ ਨਹੀਂ ਖੁੱਲ੍ਹੇਗੀ ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਧਿਆਨ ਗੰਦਾ ਹੈ, ਗਲਤ ਹੈ, ਖਰਾਬ ਹੈ, ਨਹੀਂ ਖੁੱਲ੍ਹੇਗੀ। ਹੁਣ ਕੀ ਹੈ, ਬੈਠੇ ਹੋ, ਤੇਰੇ ਦਿਮਾਗ 'ਚ ਗੰਦ ਆ ਗਿਆ ਕਿਸੇ ਦੇ ਪ੍ਰਤੀ, ਉਹਨੂੰ ਮਾਰ ਦਿਉ, ਉਹ ਸੋਚ ਖਤਮ ਕਰ ਦਿਉ, ਕਿਲ ਇਟ, ਆਨ ਨਾ ਦਵੋ, ਗੰਦਾ ਦਿਮਾਗ ਹੋਣ ਮਤ ਦਵੋ, ਗੰਦੀ ਸੋਚ ਪੈਦਾ ਕਰਨ ਮਤ ਦਵੋ, ਹੋ ਗਈ ਹੈ ਖਤਮ ਕਰ ਦਿਉ, ਕਿਲ ਇਟ। ਜੋ ਤੁਹਾਡੇ ਜ਼ੋਰ ਆ ਗਿਆ ਨਾ ਇੰਨਾ ਕੁ, ਤੁਸੀਂ ਆਪਣੀ ਸੋਚ ਦੇ ਉੱਤੇ ਕਾਬੂ ਪਾ ਲਿਆ, ਗੰਦੀ ਸੋਚ ਨਹੀਂ ਆਣ ਦਿੱਤੀ, ਬਸ ਇੱਕ ਬਾਜੀ ਜਿੱਤ ਗਏ। ਇਹ ਸੁਸ਼ਮਣੀ ਨਾੜੀ 'ਚ ਉਸ ਦਿਨ ਤੋਂ ਬਾਅਦ ਹਲਚਲ ਸ਼ੁਰੂ ਹੋਣੀ ਸ਼ੁਰੂ ਹੋ ਜਾਏਗੀ, ਤਾਕਤ ਆ ਜਾਏਗੀ ਉਸ ਨਾੜੀ ਦੇ ਅੰਦਰ। ਪਹਿਲਾ ਕਦਮ ਤੁਸੀਂ ਪੁੱਟ ਲਿਆ ਰੱਬ ਵਾਲੇ ਪਾਸੇ, ਇਹ ਪਹਿਲਾ ਕਦਮ ਹੈ। ਫਿਰ ਦੂਜਾ ਕਦਮ ਮੈਂ ਤੁਹਾਨੂੰ ਦੱਸੂੰਗਾ ਕਰਨਾ ਕੀ ਹੈਗਾ, ਇਹ ਪਹਿਲਾ ਕਦਮ ਹੈ, ਠੀਕ ਹੈ? ਉਹ ਠੀਕ ਹੈ, ਚਲੋ ਜੇ ਤੁਸੀਂ ਮੇਰੇ 'ਤੇ ਭਰੋਸਾ, ਕਈਆਂ ਨੂੰ ਮਹਾਂਪੁਰਖਾਂ ਨੂੰ ਜੇ ਨਾ ਹੋਵੇ, ਕਈਆਂ ਨੂੰ ਪਾਣੀ ਦੇ ਵਿੱਚ 991 ਨੰਬਰ ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ, ਜਾ ਕੇ ਪੜ੍ਹ ਲਿਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਮੈਂ ਕੀ ਕਹਿ ਰਿਹਾ। ਅਤੇ ਉਹ ਮਹਾਰਾਜ ਜੀ ਦੀ ਬਾਣੀ ਦਾ ਹੋਕਾ ਦੇ ਰਿਹਾ ਮੈਂ, ਆਪਣੇ ਵੱਲੋਂ ਨਹੀਂ ਕਹਿ ਰਿਹਾ। 991 ਨੰਬਰ, 991,
ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਫਿਰ ਇੱਕ ਬਾਣੀ ਹੋਰ ਹੈ ਜੈਦੇਵ ਜੀ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦਰਜ, ਉਹ ਹੈ 1106। ਉਹ ਵੀ ਜਾ ਕੇ ਅੰਗ 'ਚ ਜਾ ਕੇ ਲੱਭ ਲਿਓ। ਉਹਦੇ ਵਿੱਚ ਵੀ ਸਾਫ਼ ਲਿਖਿਆ ਇਹ ਚੰਦਰਮਾ ਦੀ ਨਾੜੀ, ਇਹ ਸੂਰਜ ਦੀ ਨਾੜੀ ਸੁਸ਼ਮਣੀ ਦੇ ਨਾਲ ਜਾ ਕੇ ਮਿਲਦੀ ਹੈ, ਸੁਸ਼ਮਣੀ ਦੇ ਰਸਤੇ ਖੁੱਲ੍ਹਦੇ ਨੇ, ਰੱਬ ਮਿਲ ਜਾਂਦਾ, ਪ੍ਰਗਟ ਹੋ ਜਾਂਦਾ ਪਰਮਾਤਮਾ। ਇਹ ਤੁਹਾਡਾ ਨਹੀਂ ਹੈ ਕੰਮ, ਇਹ ਪਰਮਾਤਮਾ ਦੀ ਕਹਾਣੀ ਹੈ ਸਾਰੀ। ਤਾਲੀਆਂ ਤੂਲੀਆਂ ਨਾ ਵਜਾਇਆ ਕਰੋ ਇਹ ਸਤਸੰਗਾਂ ਦੇ ਵਿੱਚ। ਇਹ ਤਾਲੀ ਵਾਲਾ ਮਿਸ਼ਨ ਨਹੀਂ ਹੈ, ਇਹ ਮਿਸ਼ਨ ਹੈ ਨਾਨਕ ਨਾਮ ਚੜ੍ਹਦੀ ਕਲਾ। ਇਹ ਤਾਲੀ ਵਾਲਾ ਮਿਸ਼ਨ ਨਹੀਂ ਹੈ, ਤਾਲੀ ਵਜਾਉਣ ਵਾਲੇ ਬੰਦੇ ਔਰ ਹੁੰਦੇ, ਕੋਈ ਤਮਾਸ਼ਾ ਚੱਲ ਰਿਹਾ ਹੋਵੇ ਉੱਥੇ ਤਾਲੀ ਵਜਾਈਦੀ ਹੈ, ਇੱਥੇ ਤਮਾਸ਼ਾ ਨਹੀਂ ਹੈ, ਨਾਟਕ ਨਹੀਂ ਹੈ। ਇੱਥੇ ਗੁਰੂ ਬੈਠਾ, ਅਤੇ ਗੁਰੂ ਦੀ ਪ੍ਰਸ਼ੰਸਾ ਹੋ ਰਹੀ ਹੈ। ਸਿੱਖਣਾ ਹੈ ਆਪਣੇ, ਤਾਲੀ ਨਹੀਂ ਵਜਾਉਣੀ, ਆਪਣੇ ਨਾਨਕ ਨਾਮ ਚੜ੍ਹਦੀ ਕਲਾ ਕਰਨਾ। ਜੇਕਰ ਵਲਵਲਾ ਆਇਆ, ਹਾਂ ਬਹੁਤ ਵੱਡੀ ਗੱਲ ਕੀਤੀ ਗੁਰੂ ਨੇ, ਉੱਥੇ ਬੁਲਾਰਾ ਬਣ ਕੇ ਬੋਲਣਾ ਨਾਨਕ ਨਾਮ ਚੜ੍ਹਦੀ ਕਲਾ, ਤਾਂ ਕਿ ਆਵਾਜ਼ ਗੂੰਜੇ। ਠੀਕ ਹੈ, ਮੇਰੇ ਗੁਰੂ ਦੀ ਗੱਲ ਵੱਡੀ ਹੈ, ਉੱਥੇ ਕਹੀ ਦਾ ਮੇਰੇ ਗੁਰੂ ਦੀ ਗੱਲ ਵੱਡੀ ਹੈ। ਇਸ ਕਾਰਨ ਇਹ ਤਾਂ ਹੋ ਗਈ ਰੱਬ ਦੀ ਗੱਲ। ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਆਪਣੇ ਗੁਰੂ ਦੇ ਨਾਲ, ਕਿੰਨਾ ਪਿਆਰ ਕਰਦੇ ਹੋ? ਹੋਰ ਜ਼ੋਰ ਦੇ, ਇੱਥੋਂ ਹਾਂ ਇਹ ਕਬਾੜ ਖੁੱਲ੍ਹੇ ਨੇ। ਜਦੋਂ ਅਸੀਂ ਕਹਿੰਦੇ ਹਾਂ ਦਾਸ ਧਰਮ ਅਮਰ ਰਹੇ, ਸ਼ਾਬਾਸ਼ ਹੈ ਤੁਹਾਡੀ, ਜਿੰਦੇ ਰਹੋ। ਬੁੱਢੀਆਂ ਬੁੱਢੀਆਂ ਮਾਵਾਂ ਉੱਚੀ ਉੱਚੀ ਜ਼ੋਰ ਲਾਉਣ ਡੀਆਂ ਨੇ, ਕਦੀ ਮੇਖਾ ਐਡੀ ਉੱਚੀ ਰੋਲਾ ਨਹੀਂ ਪਾਇਆ ਉਹਨਾਂ ਨੇ ਮਾਵਾਂ ਨੇ। ਅੱਜ ਇੱਥੇ ਬਿਠੀਆਂ ਰੋਲਾ ਪਾਉਣ ਡੀਆਂ, ਇਹ ਅੰਦਰ ਰੱਬ ਰੋਲਾ ਪਾਉਣ ਡਿਆ, ਇਹ ਆਪ ਰੋਲਾ ਨਹੀਂ ਪਾਉਣ ਡੀਆਂ। ਜਦੋਂ ਅਸੀਂ ਕਹਿੰਦੇ ਹਾਂ ਦਾਸ ਧਰਮ ਅਮਰ ਰਹੇ, ਦਾਸ ਧਰਮ ਇਹਦਾ ਮਤਲਬ ਹੈ ਮੇਰੀ ਸੇਵਾਦਾਰੀ, ਮੇਰੇ ਗੁਰੂ ਦੀ ਸੇਵਾਦਾਰੀ, ਮੇਰੇ ਭਗਵਾਨ ਦੀ ਸੇਵਾਦਾਰੀ ਅਮਰ ਰਹੇ, ਅੱਜ ਵੀ ਰਹੇ, ਕੱਲ੍ਹ ਤੱਕ ਵੀ ਰਹੇ, ਕਦੀ ਮਰੇ ਹੀ ਨਾ ਸੇਵਾਦਾਰੀ, ਇਹ ਕਹਿੰਦੇ ਨੇ ਇਹਦਾ ਮਤਲਬ। ਇਹ ਕਦੀ ਨਾ ਮਰੇ, ਆ ਮਰ ਮਰੇ ਨਾ, ਮੇਰੀ ਸੇਵਾਦਾਰੀ ਕਦੀ ਮਰੇ ਨਾ, ਇਹ ਹੈ ਰੱਬ ਕੋ ਮੰਗਿਆ, ਮੇਰੀ ਸੇਵਾ ਨਾ ਮਰੇ। ਹੇ ਮੇਰੇ ਬਾਬਾ, ਹੇ ਮੇਰੇ ਦਾਤਾ, ਹੇ ਮੇਰੇ ਪ੍ਰਭ ਅਬਨਾਸੀ, ਮੇਰੀ ਸੇਵਾ ਤੇਰੇ ਪੱਖੋਂ ਕਦੀ ਨਾ ਮਰੇ। ਇਸ ਕਾਰਨ ਮਹਾਰਾਜ ਜੀ ਕਹਿੰਦੇ ਨੇ, ਇਹ ਅਸੀਂ ਬੋਲਦੇ ਹਾਂ, ਜਦੋਂ ਗੱਜ ਕੇ ਬੋਲਦੇ, ਮੈਂ ਮਰ ਜਾਂ ਮੇਰੀ ਸੇਵਾ ਨਾ ਮਰੇ, ਮੈਂ ਚੱਲ ਜਾਂ ਉਹ ਸੇਵਾ ਕਦੀ ਮੁੱਕਣੀ ਨਹੀਂ, ਕਦੀ ਨਹੀਂ ਮੁੱਕਣੀ, ਅਸੀਂ ਮੁੱਕਣਾ। ਕੱਲ੍ਹ ਨੂੰ ਤਰਲੋਚਨ ਦਾਸ ਸ਼ਾਇਦ ਇੱਥੇ ਨਾ ਬੈਠਾ ਹੋਵੇ, ਆਉਣ ਵਾਲੇ ਕਈ ਸੌ ਸਾਲਾਂ ਬਾਅਦ, 50 ਸਾਲ ਬਾਅਦ, 20 ਸਾਲ ਬਾਅਦ, 25 ਸਾਲ ਬਾਅਦ, 40 ਸਾਲ ਬਾਅਦ ਨਾ ਬੈਠਾ ਹੋਵਾਂ ਇੱਥੇ ਮੈਂ, ਕਿ ਮੈਂ ਇੱਥੇ ਪਰਮਾਨੈਂਟ ਨਹੀਂ ਹਾਂ, ਪਰ ਇੱਥੇ ਤਰਲੋਚਨ ਦਾਸ ਕੋਈ ਹੋਰ ਬੈਠਾ ਹੋਵੇਗਾ, ਸੇਵਾ ਨਹੀਂ ਮੁੱਕੇਗੀ, ਅਸੀਂ ਮੁੱਕਾਂਗੇ। ਇਸ ਕਾਰਨ ਦਾਸ ਧਰਮ ਅਮਰ ਰਹੇ, ਇਹ ਰਹਿਣਾ ਹੀ ਰਹਿਣਾ, ਇਹ ਰਹਿਣਾ ਹੀ ਰਹਿਣਾ। ਮੇਰੇ ਵਰਗੇ ਆਏ ਤੇ ਬੜੇ ਮੇਰੇ ਵਰਗੇ ਚਲੇ ਗਏ, ਪ੍ਰਵਾਹ ਕੋਈ ਨਹੀਂ। ਔਰ ਤੇਰੀ ਸੇਵਾ ਆਈ ਸਦਾ ਵਾਸਤੇ, ਆਈ ਸਦਾ ਵਾਸਤੇ ਰਹਿਣੀ। ਮੈਂ ਤਾਂ ਜਜ਼ਬਾ ਬੜਾ, ਅੱਜ ਕੱਲ੍ਹ ਦੇ ਮੁੰਡਿਆਂ 'ਚ ਜਿਹੜੇ ਹੁਣ ਜੁੜੇ ਨੇ ਨਾ ਬੱਚੇ, ਜਜ਼ਬਾ ਬੜਾ। ਜਿਹੜੇ ਬੰਦੇ ਮਾਰੇ ਦੇ ਵੇਲੇ ਦੇ ਨਾ, ਇਹਨਾਂ ਨੂੰ ਮਿੱਟੀ ਚੜ੍ਹ ਗਈ ਹੈ ਸਾਰਿਆਂ ਨੂੰ, ਇਹਨੂੰ ਮਿੱਟੀ ਲਾਉਣੀ ਪੈਣੀ ਸਾਰਿਆਂ ਨੂੰ। ਪਤਾ ਨਹੀਂ ਕੀ ਸਮਝਦੇ ਨੇ ਆਪਣੇ ਆਪ ਨੂੰ, ਇਹ ਕੀ ਬਣ ਗਏ, ਬਣੇ ਕੱਖ ਨਹੀਂ, ਥੱਲੇ ਆ ਜਾਓ ਜ਼ਮੀਨ 'ਤੇ, ਮਿੱਠਤ ਨੀਵੀਂ ਨਾਨਕਾ ਨੀਚੇ ਬੈਠੋ, ਨੀਵੇਂ ਬਣੋ, ਮਿਹਨਤ ਕਰੋ ਰੱਬ ਦੇ ਨਾਮ ਦੀ, ਭਗਤੀ ਕਰੋ, ਜਨਮ ਸਵਾਰੋ, ਬਣੋ ਪਰੋ,
ਪਰਮਹੰਸ ਬਣੋ, ਪਾਰੋ ਪਰਮਹੰਸ। ਮੈਂ ਵੇਖਾਂ ਇਹ ਪਾਰੋ ਪਰਮਹੰਸ ਬਣਾਈ ਜਾਂਦਾ ਲੋਕਾਂ ਨੂੰ, ਬ੍ਰਹਮ ਗਿਆਨੀ। ਉਹ ਬਣੋ ਤਾਂ ਸਹੀ, ਕੁਝ ਨਾ ਕੁਝ ਤਾਂ ਬਣੋ ਯਾਰ, ਕੀ ਕਰੀ ਜਾਂਦੇ ਹੋ? ਪਾਓ ਸ਼ੋਰ, ਕੀ ਕਰਦੇ ਹੋ? ਗੁਰੂ ਦੀ ਗੱਲ ਹੀ ਨਹੀਂ ਕਰਦੇ? ਕਿਹਦੀ ਗੱਲ ਕਰਦੇ ਹੋ ਸਾਰਾ ਸਾਰਾ ਦਿਨ? ਐਵੇਂ ਨਾਟਕ ਚਾਟਕ ਵੇਖ ਲਏ, ਐਵੇਂ ਜਨਮ ਬਿਰਥਾ ਗਵਾ ਬੈਠੇ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਕਹੋ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ। ਕਹੋ ਨਾਨਕ ਸੁਨ ਰੇ ਮਨਾ, ਆਪਣੇ ਮਨ ਨੂੰ ਸਮਝਾਇਆ, ਤੈ ਸਿਮਰਤ ਗਤ ਹੋਏ। ਤੈ ਸਿਮਰਤ ਗਤ ਪਾਈਏ, ਤੇਰੇ ਸਿਮਰਨ ਨਾਲ ਗਤੀ ਮਿਲਣੀ ਹੈ। ਇੱਕ ਦਿਨ ਦੀ ਗੱਲ ਹੈ, ਪਾਂਡਵ ਜਿਹੜੇ ਸਨ, ਉਹਨਾਂ ਨੇ ਯੱਗ ਕੀਤਾ, ਅਸ਼ਵ ਮੇਘ ਯੱਗ ਕਰਵਾਇਆ। ਕਿਹਨਾਂ ਨੇ? ਕ੍ਰਿਸ਼ਨ ਮਹਾਰਾਜ ਜੀ ਨੇ। ਕ੍ਰਿਸ਼ਨ ਮਹਾਰਾਜ ਜੀ ਨੇ ਪਾਂਡਵਾਂ ਨੂੰ ਆਖਿਆ ਕਿ ਤੁਸੀਂ ਲੜਾਈ ਬੜੀ ਕਰ ਲਈ ਹੈ, ਤੁਹਾਡਾ ਪਾਰ ਉਤਾਰਾ ਨਹੀਂ ਹੋਣਾ, ਹੁਣ ਤੁਸੀਂ ਲੰਗਰ ਵਰਤਾਓ, ਲੰਗਰ ਲਗਾਓ, ਸਭ ਨੂੰ ਲੰਗਰ ਵਾਸਤੇ ਬੁਲਾਓ। ਲੰਗਰ ਬੜਾ ਵੱਡਾ ਦਾਨ ਹੈ, ਦਾਨਾ ਸਿਰਦਾਨ। ਕਿਹੜਾ ਦਾਨ ਹੈ? ਨਾਮ ਦਾਨ। ਤੇ ਨਾਮਦਾਨ ਤੋਂ ਬਾਅਦ ਵੱਡਾ ਦਾਨ ਕਿਹੜਾ? ਅੰਨਦਾਨ, ਮਹਾਦਾਨ, ਰੋਟੀ ਦਾ ਦਾਨ। ਨਾਮਦਾਨ ਤੋਂ ਬਾਅਦ ਰੋਟੀ, ਅੰਨ, ਲੰਗਰ। ਲੰਗਰ ਬੜੀ ਵੱਡੀ ਤਾਕਤ ਹੈ। ਕ੍ਰਿਸ਼ਨ ਮਹਾਰਾਜ ਜੀ ਨੇ ਪਾਂਡਵਾਂ ਨੂੰ ਆਖਿਆ, ਪਾਂਡਵਾਂ ਨੂੰ, ਕਿ ਤੁਹਾਡਾ ਜਨਮ ਸਫਲ ਨਹੀਂ ਹੋਣਾ, ਤੁਸੀਂ ਰੋਟੀ ਕਰੋ, ਲੰਗਰ ਲਗਾਓ। ਉਹਨਾਂ ਨੇ ਕ੍ਰਿਸ਼ਨ ਮਹਾਰਾਜ ਦੀ ਗੱਲ ਮੰਨੀ, ਲੰਗਰ ਲਗਾਇਆ। ਕਹਿੰਦੇ ਅਸ਼ਵ ਮੇਘ ਯੱਗ ਕਰਾਂਗੇ ਅਸੀਂ। ਇੱਕ ਯੱਗ ਹੁੰਦਾ ਥਾ ਅਸ਼ਵ ਮੇਘ, ਘੋੜਾ ਛੱਡ ਦਿੰਦੇ ਸੀ, ਅਤੇ ਜਿਹੜਾ ਘੋੜਾ ਫੜ ਲਿਆ ਉੱਥੇ ਫਿਰ ਯੁੱਧ ਲੜਦੇ ਸੀ, ਫਿਰ ਜਿੱਤ ਕੇ ਫਿਰ ਉਹਨੂੰ ਹਰਾਉਂਦੇ ਸੀ। ਕਹਿੰਦੇ ਘੋੜਾ ਵਿਜੇ ਦਾ ਪ੍ਰਤੀਕ ਸੀ ਕਿ ਮੈਂ ਜਿਹੜਾ ਯੱਗ ਕਰ ਰਿਹਾ, ਘੋੜਾ ਘੁੰਮ ਘੁੰਮ ਕੇ ਪੂਰੇ ਹਿੰਦੁਸਤਾਨ ਤੋਂ ਘੁੰਮ ਕੇ ਵਾਪਸ ਆਵੇ ਯੱਗ ਵਿੱਚ, ਅਤੇ ਅਸ਼ਵ ਮੇਘ ਯੱਗ ਦਾ ਫਲ ਪ੍ਰਾਪਤ ਹੁੰਦਾ। ਇਹ ਇੱਕ ਵਿੱਧ ਬਣਾਈ ਸੀ। ਘੋੜਾ ਕੱਢਿਆ, ਘੋੜਾ ਤੁਰ ਪਿਆ, ਲੰਗਰ ਲਾਇਆ ਗਿਆ, ਜੋ ਤਾਂ ਘੋੜਾ ਲੁੱਟੇਗਾ ਲੰਗਰ ਲੱਗੇਗਾ, ਲੰਗਰ ਚੱਲਦਾ ਰਹਿੰਦਾ। ਲੰਗਰ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਚੱਲੀ ਜਾ, ਲੰਗਰ ਛਕੀ ਜਾਂਦੀ ਸੰਗਤ, ਸਵੇਰੇ ਦੁਪਹਿਰੀ ਸ਼ਾਮੀ। ਪੂਰੇ ਹਿੰਦੁਸਤਾਨ ਤੋਂ ਬੁਲਾਵਾ ਦਿੱਤਾ ਗਿਆ ਕਿ ਸਾਰਾ ਹਿੰਦੁਸਤਾਨ ਆਵੇ ਲੰਗਰ ਛਕਣ। ਤੁਸੀਂ ਸੋਚੋ ਕਿੰਨੀ ਦੁਨੀਆ ਆਈ ਹੋਵੇਗੀ ਲੰਗਰ ਛਕਣ ਪਾਂਡਵਾਂ ਦੇ ਕੋਲ। ਪੂਰਾ ਹਿੰਦੁਸਤਾਨ ਆ ਗਿਆ। ਹਿੰਦੁਸਤਾਨ ਦੇ ਵਿੱਚ ਸਾਰੇ ਬ੍ਰਾਹਮਣ, ਸਾਰੇ ਪੁਜਾਰੀ, ਵੱਡੇ ਵੱਡੇ ਬ੍ਰਹਮ ਗਿਆਨੀ, ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਸੰਤ ਮਹਾਂਪੁਰਾਤਮਾ ਸਭ ਪਹੁੰਚ ਗਏ। ਕ੍ਰਿਸ਼ਨ ਮਹਾਰਾਜ ਜੀ ਨੇ ਇਹ ਵੀ ਕਿਹਾ ਪਾਂਡਵਾਂ ਨੂੰ ਕਿ ਜਦੋਂ ਤੁਹਾਡਾ ਅਸ਼ਵਮੇਘ ਯੱਗ ਪੂਰਾ ਹੋਵੇਗਾ ਤੇ ਅਸਮਾਨ 'ਚ ਟੱਲ ਖੜਕਣਗੇ, ਘੰਟੀਆਂ ਵੱਜਣਗੀਆਂ, ਫੁੱਲ ਬਰਸਣਗੇ, ਇਹ ਹੋਵੇਗਾ। ਜਦੋਂ ਅਸ਼ਵਮੇਘ ਯੱਗ ਪੂਰਾ ਹੋਣਾ, ਘੋੜਾ ਵੀ ਆ ਗਿਆ, ਲੰਗਰ ਵੀ ਸਭ ਨੇ ਛਕ ਲਿਆ, ਉੱਪਰ ਨਾ ਟੱਲ ਵੱਜੇ, ਨਾ ਘੰਟੀਆਂ ਵੱਜੀਆਂ, ਨਾ ਫੁੱਲ ਬਰਸੇ, ਦਰੋਪਦੀ ਪਾਂਡਵ ਬੜੇ ਚਿੰਤਾ 'ਚ ਸੋਚਿਆ ਕਿ ਸ਼ਾਇਦ ਕ੍ਰਿਸ਼ਨ ਮਹਾਰਾਜ ਨੇ ਲੰਗਰ ਨਹੀਂ ਛਕਿਆ, ਸ਼ਾਇਦ ਅਸੀਂ ਲੰਗਰ ਕ੍ਰਿਸ਼ਨ ਮਹਾਰਾਜ ਨੂੰ ਛਕਾਵਾਂਗੇ, ਫਿਰ ਘੰਟੀਆਂ ਟੱਲ ਵੱਜਣਗੇ। ਕ੍ਰਿਸ਼ਨ ਮਹਾਰਾਜ ਹੀ ਰਹਿ ਗਏ ਨੇ, ਬਾਕੀ ਸਭ ਨੇ ਲੰਗਰ ਛਕ ਲਿਆ। ਦਰੋਪਦੀ ਗਈ, ਦਰੋਪਦੀ ਜਾ ਕੇ ਕ੍ਰਿਸ਼ਨ ਮਹਾਰਾਜ ਨੂੰ ਕਹਿੰਦੀ ਹੈ, ਮਹਾਰਾਜ ਜੀ ਮੈਂ ਤੁਹਾਡੇ ਵਾਸਤੇ ਲੰਗਰ ਲਿਆਈ ਹਾਂ, ਇਹ ਲਓ ਲੰਗਰ ਛਕੋ, ਭੋਜਨ ਛਕੋ, ਅਤੇ ਫਿਰ ਸਾਡਾ ਜਿਹੜਾ ਯੱਗ ਹੈ ਸਫਲ ਹੋਵੇ, ਸਾਨੂੰ ਫਲ ਮਿਲੇ। ਕਹਿੰਦੇ ਠੀਕ ਹੈ ਪੁੱਤਰ, ਛੱਕ ਤਾਂ ਮੈਂ ਲੈਂਦਾ, ਪਰ ਮੇਰੇ ਛਕਣ ਨਾਲ ਕੁਝ ਨਹੀਂ ਹੋਣਾ, ਮਹਾਰਾਜ ਨੇ ਕਹਿ ਦਿੱਤਾ। ਮਹਾਰਾਜ ਤੁਸੀਂ ਕਹਿੰਦੇ ਟੱਲ ਵੱਜਣ ਘੰਟੀਆਂ, ਕਹਿੰਦੇ ਹਾਂ ਵੱਜਣਗੀਆਂ,
ਉਦੋਂ ਵੱਜਣਗੀਆਂ ਜਦੋਂ ਤੇਰਾ ਸਫਲ ਹੋਏਗਾ। ਸਫਲ ਹੋਇਆ ਨਹੀਂ ਤੇ ਮੇਰੇ ਸ਼ਕਨ ਨਾਲ ਵੀ ਸਫਲ ਨਹੀਂ ਹੋਣਾ। ਦਰੋਪਦੀ ਸਮਝ ਗਈ ਤੇ ਦਰੋਪਦੀ ਕਹਿਣ ਲੱਗੀ, ਪ੍ਰਭੂ ਫਿਰ ਕਦੋਂ ਸਫਲ ਹੋਣਾ? ਉਹ ਕਹਿਣ ਲੱਗੇ, ਇੱਕ ਨਾ ਸੰਤ ਹੈ, ਉਹ ਇਸ ਦਿਸ਼ਾ 'ਚ ਬੈਠਾ, ਤੁਸੀਂ ਉਹਨੂੰ ਬੁਲਾਇਆ ਨਹੀਂ, ਉਹ ਤਾਂ ਆਵਾਜ਼ ਪਹੁੰਚੀ ਨਹੀਂ। ਉਹ ਸੰਤ ਹੈ, ਸੰਤ ਨੂੰ ਤੂੰ ਬੁਲਾਇਆ ਨਹੀਂ ਤੇ ਤੁਸੀਂ ਉਹਨੂੰ ਨਹੀਂ ਬੁਲਾਇਆ ਨਹੀਂ। ਉਹਨੂੰ ਬੁਲਾਓਗੇ, ਇੱਕ ਸੰਤ ਰਹਿ ਗਿਆ, ਪਹੁੰਚਿਆ ਹੋਇਆ ਸੰਤ ਹੈ, ਉਹਨੂੰ ਲੰਗਰ ਛਕਾਓਗੇ ਤਾਂ ਇਹ ਟੱਲ ਵੱਜਣਗੇ, ਘੰਟੀਆਂ ਵੱਜਣਗੀ। ਉਹ ਕਹਿਣ ਲੱਗੇ, ਇਹ ਵੀ ਕੋਈ ਗੱਲ ਹੈ? ਜਿਹੜੀ ਦਰੋਪਦੀ ਸੀ, ਦਰੋਪਦੀ ਕਹਿਣ ਲੱਗੀ ਕਿ ਠੀਕ ਹੈ ਪ੍ਰਭੂ, ਆਗਿਆ ਦੇਵੋ, ਮੈਂ ਜਾ ਕੇ ਬੁਲਾ ਕੇ ਆਉਂਦੀ ਹਾਂ। ਕਹਿੰਦੇ ਮੰਨਣਾ ਨਹੀਂ ਉਹਨੇ, ਬੜਾ ਸਖਤ ਸੰਤ ਹੈ, ਬੜਾ ਡਾਢਾ ਹੈ, ਮੰਨਣਾ ਨਹੀਂ ਉਹਨੇ। ਤੁਸੀਂ ਮੈਨੂੰ ਥਾਪੀ ਦਿਓ, ਆਸ਼ੀਰਵਾਦ ਦਿਓ, ਮੈਂ ਤੁਹਾਡੀ ਬੱਚੀ ਹਾਂ, ਤੁਹਾਡੀ ਮੈਂ ਭੈਣ ਹਾਂ, ਅਤੇ ਮੈਂ ਜਾ ਕੇ ਲੈ ਕੇ ਆਵਾਂਗੀ ਸੰਤ ਨੂੰ, ਮੈਂ ਸਾਧੂ ਨੂੰ ਲੈ ਕੇ ਆਵਾਂਗੀ। ਨਹੀਂ, ਚਲੋ ਜਾ ਫਿਰ ਤੂੰ। ਹੁਣ ਕੀ ਕੀਤਾ? ਦਰੋਪਦੀ ਗਈ ਹੰਕਾਰ ਪਸ਼, ਮੈਂ ਕਰ ਸਕਦੀ ਹਾਂ। ਕ੍ਰਿਸ਼ਨ ਮਹਾਰਾਜ ਕਹਿੰਦੇ, ਜਾ ਕੋਈ ਨਹੀਂ, ਜੇ ਤੂੰ ਲਿਆ ਸਕਦੀ ਹੈ ਤਾਂ ਦਰੋਪਦੀ, ਬੜੀ ਚੰਗੀ ਗੱਲ ਹੈ, ਲੈ ਆ ਉਹਨੂੰ ਨਾਲ। ਕਿੱਥੇ ਮਿਲਣਗੇ? ਕਹਿੰਦੇ ਇਸ ਦਿਸ਼ਾ ਦੇ ਉੱਤੇ ਜੰਗਲ ਦੇ ਵਿੱਚ ਇਸ ਸਥਾਨ 'ਤੇ ਬੈਠੇ ਨੇ। ਠੀਕ ਹੈ, ਦਰੋਪਦੀ ਚਲੀ ਗਈ। ਉਹਨਾਂ ਨਾਮ ਸੀ ਸਪੁੱਚ, ਸਪੁੱਚ ਰਿਸ਼ੀ। ਹੁਣ ਦਰੋਪਦੀ ਗਈ ਆਪਣੀ ਸਹੇਲੀਆਂ, ਆਪਣੀਆਂ ਦਾਸੀਆਂ, ਰਾਜ ਦਰਬਾਰੀ ਸਭ ਲੈ ਕੇ ਗਈ, ਭੈਣ ਢੇਰ ਸਾਰੀ ਫੌਜ ਲੈ ਕੇ ਗਈ। ਸਾਧੂ ਨੂੰ ਜਾ ਕੇ ਹੱਥ ਜੋੜ ਕੇ ਕਹਿੰਦੀ, ਰਿਸ਼ੀਵਰ ਆਓ ਲੰਗਰ ਛਕਣ ਚੱਲੀਏ, ਤੁਹਾਡੇ ਵਾਸਤੇ ਲੰਗਰ ਪਰੋਸਿਆ, ਤੁਸੀਂ ਲੰਗਰ ਛਕਣਾ, ਸਾਡਾ ਲੰਗਰ ਛਕ ਕੇ ਸਾਨੂੰ ਕਿਰਤਾਰਥ ਕਰੋ, ਅਸੀਂ ਤੁਹਾਨੂੰ ਲੰਗਰ ਛਕ ਮੈਂ ਬੁਲਾਉਣ ਆਈ ਹਾਂ, ਤੁਹਾਨੂੰ ਸੱਦਾ ਦੇਣ ਆਈ ਹਾਂ। ਉਹ ਪਤਾ ਕੀ ਕਹਿੰਦੇ ਨੇ? ਮਹਾਤਮਾ ਜੀ, ਦਰੋਪਦੀ ਕੌਣ ਸਾ ਸੱਦਾ ਦਿੰਦੀ ਹੈ ਤੂੰ ਮੈਨੂੰ? ਕਹਿੰਦੇ ਮੇਰੇ ਨਾ ਅਸ਼ਵਮੇਘ ਯੱਗ ਕੀਤਾ ਅਤੇ ਉਹਦਾ ਫਲ ਸਾਨੂੰ ਤਾਂ ਹੀ ਮਿਲਣਾ ਅਤੇ ਜਦੋਂ ਤੁਸੀਂ ਲੰਗਰ ਛਕਣਾ। ਅਤੇ ਅੱਛਾ, ਮੇਰੇ ਸ਼ਕਨ ਨਾਲ ਫਲ ਮਿਲਣਾ? ਹਾਂਜੀ, ਤੁਹਾਡੇ ਸ਼ਕਨ ਨਾਲ ਫਲ ਮਿਲਣਾ। ਅਤੇ ਫਿਰ ਇੱਦਾਂ ਕਰੋ, ਤੂੰ ਫਿਰ ਇੱਕ ਕੰਮ ਕਰ ਦਰੋਪਦੀ, ਤੈਨੂੰ ਕਿੰਨਾ ਫਲ ਮਿਲਣਾ? ਕਹਿੰਦਾ ਅਸ਼ਵਮੇਘ ਯੱਗ ਦਾ ਤੁਹਾਨੂੰ ਇੱਕ ਫਲ ਮਿਲਣਾ ਅਸ਼ਵਮੇਘ ਯੱਗ ਦਾ। ਹਾਂਜੀ, ਫਿਰ ਇੱਕ ਕੰਮ ਕਰ, ਮੇਰੀ ਝੋਲੀ 'ਚ ਇੱਥੇ 100 ਅਸ਼ਵਮੇਘ ਯੱਗ ਦੇ ਫਲ ਪਾ ਦੇ ਅਤੇ ਮੈਂ ਤੈਨੂੰ ਚੱਲਣ ਨੂੰ ਤਿਆਰ ਹਾਂ। ਸਾਧੂ ਨੇ ਸ਼ਰਤ ਰੱਖ ਲਈ ਕਿ ਦਰੋਪਦੀ ਮੈਂ ਚੱਲਾਂਗਾ ਤੇਰੇ ਨਾਲ, ਤੂੰ ਮੈਨੂੰ ਇੱਦਾਂ ਕਰ 100 ਅਸ਼ਵਮੇਘ ਯੱਗ ਦਾ ਫਲ ਮੇਰੀ ਝੋਲੀ 'ਚ ਪਾ ਦੇ, 100 ਮਤਲਬ 100। ਹੁਣ ਪਤਾ ਕੀ ਕਹਿੰਦੀ ਹੈ ਦਰੋਪਦੀ? ਡਰ ਗਈ, ਮੈਨੂੰ ਇੱਕ ਮਿਲ ਨਹੀਂ ਰਿਹਾ, ਮੈਂ ਤੁਹਾਨੂੰ 100 ਦੇ ਦਾਂ, ਕਿੱਥੋਂ ਦੇ ਸਕਦੀ ਹਾਂ? ਲੌਟ ਆਈ ਵਾਪਸ, ਘਬਰਾ ਗਈ, ਡਰ ਗਈ। ਕ੍ਰਿਸ਼ਨ ਮਹਾਰਾਜ ਨੂੰ ਆ ਕੇ ਕਹਿੰਦੀ, ਮਹਾਰਾਜ ਜੀ ਮੈਨੂੰ ਮਾਫ਼ ਕਰਿਓ, ਮੈਂ ਤਾਂ ਹੰਕਾਰ ਵਿੱਚ ਚਲੀ ਗਈ ਸੀ, ਮੈਨੂੰ ਨਹੀਂ ਪਤਾ, ਬੜੇ ਅੜਬ ਨੇ। ਉਹਨਾਂ ਨੇ ਸ਼ਰਤ ਰੱਖਤੀ ਕਿ 100 ਅਸ਼ਵਮੇਘ ਯੱਗ ਚਾਹੀਦਾ ਦਰੋਪਦੀ, ਤਾਂ ਤੇਰੇ ਨਾਲ ਮੈਂ ਚੱਲਦਾ। ਅਤੇ ਕ੍ਰਿਸ਼ਨ ਮਹਾਰਾਜ ਜੀ ਤਾਂ ਮੁਸਕਰਾ ਰਹੇ ਸਨ, ਹੱਸ ਰਹੇ ਸਨ, ਪਤਾ ਸੀ ਉਹਨਾਂ ਨੂੰ। ਦਰੋਪਦੀ ਨੂੰ ਕਹਿੰਦੇ, ਦਰੋਪਦੀ ਤੈਨੂੰ ਮੈਂ ਕਿਹਾ ਹੀ ਸੀ ਉਹਨਾਂ ਨੇ ਇੱਦਾਂ ਨਹੀਂ ਮੰਨਣਾ, ਬੜੇ ਡਾਢੇ ਨੇ, ਅਤੇ ਤੂੰ ਤਾਂ ਕਹਿੰਦੀ ਮੈਂ ਮਨਾ ਲਾਂਗੀ, ਅਤੇ ਤੂੰ ਨਹੀਂ ਮਨਾ ਪਾਈ, ਹੁਣ ਆ ਗਈ ਹੈ ਮੇਰੇ ਕੋਲ, ਹੁਣ ਦੱਸ ਮੈਂ ਕੀ ਕਰਾਂ ਤੇਰਾ ਮਦਦ, ਪ੍ਰਭੂ ਮੇਰਾ ਹਾਲ ਤਾਂ ਤੁਸੀਂ ਕੱਢੋਗੇ, ਕੀ ਕਰਾਂ? ਉਹ ਕਹਿੰਦੇ, ਉਹ ਸਾਧੂ ਹੈ, ਸਾਧੂ ਕੋ ਮਨਾਨੇ ਕਾ ਸਿਲਸਿਲਾ ਐਸਾ ਨਹੀਂ ਹੋਤਾ, ਸਾਧੂ ਸੰਤ ਕੋਲ ਜਾਈਏ, ਅਤੇ ਜਿੱਦਾਂ ਤੂੰ ਗਈ ਸੀ ਨਾ ਰਾਣੀ ਬਣ ਕੇ, ਰਾਣੀ ਬਣ ਕੇ ਨਹੀਂ ਜਾਣਾ, ਤੂੰ ਤੇ ਸੇਵਕ ਬਣ ਕੇ ਜਾ ਉਹਨਾਂ ਦੇ ਚਰਨਾਂ 'ਚ। ਤੂੰ ਦਰੋਪਦੀ ਰਾਣੀ ਬਣ ਕੇ ਗਈ ਹੈ, ਟੌਰ ਲੈ ਕੇ ਗਈ ਹੈ, ਦਾਸੀਆਂ ਐਨ ਪੈਸਾ ਮਾਲ ਖਜ਼ਾਨੇ ਤੂੰ ਲੈ ਕੇ ਥਾਲ ਸਜਾ ਕੇ ਗਈ ਹੈ, ਅਤੇ ਫੌਜ ਲੈ ਕੇ ਗਈ ਹੈ, ਫੌਜ ਲੈ ਕੇ ਜਾਣਾ ਚਾਹੀਦਾ ਤੈਨੂੰ ਸਾਧੂ ਕੋਲ? ਸਾਧੂ ਨੇ ਨਹੀਂ ਸੁਣਨੀ ਤੇਰੀ ਗੱਲ, ਤਦੇ ਸ਼ਰਤ ਰੱਖ ਦਿੱਤੀ, ਹਾਂ ਹੁਣ ਜੇ ਜਾਣਾ ਹੈ ਨਾ ਨੰਗੀ ਪੈਰੀ ਜਾ ਕਰੋ, ਕੀਰਤਨ ਗਾ, ਸ਼ਬਦ ਗਾ, ਪਹਿਲਾਂ ਬੈਠ ਇੱਥੇ, ਰੱਬ ਨੂੰ ਯਾਦ ਕਰਕੇ ਜਾ, ਰੱਬ ਨੂੰ ਕਹਿ ਮੇਰੇ ਨਾਲ ਚੱਲੋ ਪ੍ਰਭੂ, ਮੈਂ ਤੁਹਾਡੇ ਸੰਤ ਕੋ, ਕਿਉਂਕਿ ਪੂਰਨ ਸੰਤ ਆ ਉਹ ਜਿਹਦੇ ਕੋਲ ਜੋ ਜਾ ਰਹੀ ਹੈ, ਤੂੰ ਉਹਦੇ ਕੋਲ ਜਾ, ਗੀਤ ਗਾਉਂਦੀ ਜਾ, ਕੀਰਤਨ ਕਰਦੀ ਜਾ, ਨੰਗੀ ਪੈਰੀ ਜਾ, ਅਤੇ ਭਗਵੇ ਚੋਲਾ ਆਪਣਾ ਸਾਦਾ ਜਾ ਚੋਲਾ ਪਾ ਕੇ ਜਾ, ਆਪਣੇ ਨਾਲ ਬੰਦੇ ਨਾ ਲੈ ਕੇ ਜਾ, ਆਪਣੇ ਨਾਲ ਭਗਤ ਲੈ ਕੇ ਜਿਹੜੀਆਂ ਭਗਤ ਰੂਹਾਂ ਨੇ ਉਹ ਨਾਲ 2-3 ਲੈ ਜਾ ਨਾਲ, ਹੋਰ ਕਿਸੇ ਨੂੰ ਨਾਲ ਲੈ ਕੇ ਨਾ ਜਾਵੀਂ, ਜਦੋਂ ਤੇ ਕੋਈ ਮੰਗੇ ਨਾ। ਅਤੇ ਕ੍ਰਿਸ਼ਨ ਮਹਾਰਾਜ ਨੇ ਸਮਝਾ ਤਾ, ਕਹਿਣਾ ਕੀ ਹੈ ਤੈਨੂੰ, ਮੈਂ ਦੱਸ ਦਾਂਗਾ, ਤੂੰ ਜਾ ਉੱਥੇ, ਤੂੰ ਇਹ ਕਹਿ ਦੇਈਂ ਉਹਨੂੰ।
ਪਰ ਜਾਈ ਕੀਰਤਨ ਕਰਦੀ, ਕੀਰਤਨ ਕਰਦੀ ਜਾਵੀ, ਕੀਰਤਨ ਸ਼ਬਦ ਬਾਣੀ ਗਾਉਂਦੀ ਜਾਵੀ ਸੰਤ ਕੋਲ। ਚਲੋ ਜੀ, ਦ੍ਰੋਪਦੀ ਨੇ ਵਸਤਰ ਆਪਣੇ ਹੀਰੇ ਜਵਾਹਰਾਤ ਸਾਧੂ ਦੇ ਕੋਲ ਗਈ ਹੈ ਤੇ ਸਾਦਾ ਬਣ ਕੇ ਜਾਣਾ, ਤੇ ਯੋਗਨ ਇੱਕ ਯੋਗੀ ਦੇ ਕੋਲ ਜਾਣਾ, ਸੰਤ ਕੋਲ ਜਾਣਾ, ਸਾਦਾਪਨ ਕੱਪੜੇ ਸਾਦੇ ਪਾ ਲਏ ਨੇ, ਗਹਿਣੇ ਗੁਣੇ ਲਾ ਲਏ ਨੇ, ਸਿਰ 'ਤੇ ਚੱਲ ਚੱਕ ਲਈ ਉਹਨੇ ਆਪਣੀ, ਉਹਨੇ ਫੁੱਲ ਇੱਕ ਮਟਕੀ ਭਰ ਲਈ ਫੁੱਲਾਂ ਦੇ ਨਾਲ, ਮੈਂ ਫੁੱਲ ਚੜਾਉਣੇ ਨੇ ਸਿਰ 'ਤੇ ਰੱਖ ਲਏ, ਨੰਗੀ ਪੈਰੀ ਕੀਰਤਨ ਗਾਉਂਦੀ ਗਾਉਂਦੀ ਦ੍ਰੋਪਦੀ ਗਈ ਹੈ, ਹੁਣ ਕੀਰਤਨ ਗਾ ਰਹੀ ਹੈ ਗੁਰੂ ਕੋਲ, ਸੰਤ ਕੋਲ, ਮਹਾਤਮਾ ਕੋਲ ਪਹੁੰਚੀ ਹੈ। ਪਹੁੰਚ ਕੇ ਤੇ ਗੀਤ ਗਾਇਆ, ਉੱਥੇ ਬੈਠ ਕੇ ਉਹਨੇ ਕੀਰਤਨ ਕੀਤਾ, ਗੀਤ ਗਾਏ ਨੇ ਪਰਮਾਤਮਾ ਦੇ। ਉਹ ਕਹਿੰਦੇ ਨੇ ਉਹ ਜਿਹੜਾ ਰਿਸ਼ੀ ਸੀ ਬੈਠਾ, ਉਹ ਵੀ ਮਗਨ ਹੋ ਗਿਆ ਕੀਰਤਨ ਸੁਣ ਕੇ, ਉਹ ਕਹਿੰਦਾ ਹਾ ਹਾ ਧੰਨ ਧੰਨ ਹੋ ਗਿਆ, ਮਗਨ ਹੋ ਗਿਆ, ਇੰਨੇ ਮਿੱਠੇ ਗੀਤ ਗਾਏ ਨੇ ਦ੍ਰੋਪਦੀ ਨੇ ਕੋਲ ਬੈਠ ਕੇ, ਨੰਗੀ ਪੈਰੀ ਦ੍ਰੋਪਦੀ ਤੇ ਇੱਕ ਸਾਧੂ ਇੱਕ ਸਾਧਵੀ ਬਣ ਕੇ ਬੈਠੀ ਹੈ। ਮੈਂ ਗੁਰੂ ਨੂੰ ਤੇ ਮੈਂ ਸੰਤ ਕੋਲ ਆਈ ਹਾਂ, ਸੰਤ ਕੋਲੋਂ ਮੰਗਣ ਆਈ ਹਾਂ, ਕੁਝ ਦਾਤ ਲੈਣ ਆਈ ਹਾਂ, ਸਾਦਾਪਣ ਲੈ ਕੇ ਆਈ ਹਾਂ। ਕੀਰਤਨ ਗਾਇਆ, ਬੜੀ ਖੁਸ਼ ਹੋਏ ਨੇ ਉਹ ਰਿਸ਼ੀ, ਖੁਸ਼ ਹੋ ਕੇ ਕਹਿੰਦੇ ਨੇ, ਰਿਸ਼ੀ ਨੇ ਅੱਖ ਖੋਲ੍ਹੀ, ਕਹਿੰਦੇ ਦ੍ਰੋਪਦੀ ਪੁੱਤਰ ਤੂੰ ਮੈਨੂੰ ਪ੍ਰਸੰਨ ਕਰਤਾ, ਖੁਸ਼ ਕਰਤਾ, ਦੱਸ ਕੀ ਕਰਨਾ। ਕਹਿੰਦੀ ਮਹਾਰਾਜ ਮੈਂ ਤੁਹਾਨੂੰ ਲੰਗਰ ਵਾਸਤੇ ਬੁਲਾਉਣ ਆਈ ਹਾਂ, ਮੇਰਾ ਲੰਗਰ ਗ੍ਰਹਿਣ ਕਰਨ ਆਓ। ਗਰੀਬ ਨਹੀਂ ਹਾਂ ਮੈਂ, ਮੈਂ ਰਾਣੀ ਨਹੀਂ ਹਾਂ, ਮੈਂ ਗਰੀਬ ਨਹੀਂ ਹਾਂ, ਮੈਂ ਇੱਕ ਬਹੁਤ ਥੁੜੀ ਹੋਈ ਹਾਂ, ਗਰੀਬ ਜੀ ਹਾਂ, ਚੱਲੋ ਮੇਰੇ ਨਾਲ ਪ੍ਰਭੂ, ਮੈਂ ਤੁਹਾਨੂੰ ਸੱਦਾ ਦੇਣ ਆਈ ਹਾਂ, ਆਓ ਮੇਰੇ ਨਾਲ। ਉਹ ਪਤਾ ਕੀ ਕਹਿੰਦੇ ਨੇ ਸਪੁੱਜ ਰਿਸ਼ੀ ਜੀ, ਕਹਿੰਦੇ ਨੇ ਮੈਂ ਤੈਨੂੰ ਪਿਛਲੀ ਵਾਰੀ ਕਿਹਾ ਸੀ ਮੈਨੂੰ 100 ਅਸ਼ਵ ਮੇਘ ਯੱਗ ਦਾ ਫਲ ਮੇਰੀ ਝੋਲੀ 'ਚ ਪਾ ਦੇ, ਮੈਂ ਤੈਨੂੰ ਚੱਲਣ ਨੂੰ ਤਿਆਰ ਹਾਂ। ਹੁਣ ਦ੍ਰੋਪਦੀ ਪਤਾ ਕੀ ਕਹਿੰਦੀ ਹੈ, ਵੇਖੋ ਜਦੋਂ ਰੰਗ ਚੜ ਗਿਆ ਦ੍ਰੋਪਦੀ ਨੂੰ ਤੇ ਕ੍ਰਿਸ਼ਨ ਮਹਾਰਾਜ ਜੀ ਦੇ ਅੰਦਰੋਂ ਬੋਲ ਪਏ ਨੇ, ਦ੍ਰੋਪਦੀ ਕੀ ਕਹਿੰਦੀ ਹੈ, ਕਹਿੰਦੀ ਹੈ ਰਿਸ਼ੀ ਨੂੰ, ਇਹ ਰਿਸ਼ੀਵਰ ਵੇਦਾਂ ਕਿਤਾਬਾਂ 'ਚ ਲਿਖਿਆ ਤੇ ਪ੍ਰਭੂ ਨੇ ਆਖਿਆ, ਰੱਬ ਨੇ ਵੀ ਕਿਹਾ, ਜੇ ਕੋਈ ਸੇਵਕ ਗੀਤ ਗਾਉਂਦਾ, ਸ਼ਬਦ ਗਾਉਂਦਾ, ਨੰਗੀ ਪੈਰੀ ਪਰਮਾਤਮਾ ਨੂੰ ਯਾਦ ਕਰਦਾ, ਗੁਰੂ ਦੇ ਚਰਨਾਂ 'ਚ ਸੰਤ ਦੇ ਚਰਨਾਂ 'ਚ ਚੱਲ ਕੇ ਆਵੇ, ਭਾਵ ਲੈ ਕੇ, ਸ਼ਰਧਾ ਲੈ ਕੇ, ਵਿਸ਼ਵਾਸ ਭਰੋਸਾ ਲੈ ਕੇ, ਇੱਕ ਇੱਕ ਕਦਮ ਦੇ ਉੱਤੇ, ਇੱਕ ਇੱਕ ਕਦਮ ਦੇ ਉੱਤੇ ਅਸ਼ਵ ਮੇਘ ਯੱਗ ਦਾ ਫਲ ਮਿਲਦਾ ਉਸ ਸੇਵਕ ਨੂੰ। ਅਤੇ ਜਿੰਨੇ ਕਦਮ ਮੈਂ ਚੱਲ ਕੇ ਆਈ ਹਾਂ, ਦ੍ਰੋਪਦੀ ਕਹਿੰਦੀ ਤੁਹਾਡੇ ਚਰਨਾਂ 'ਚ, ਕਿੰਨੇ ਵੀ ਕਦਮ, ਕਿਉਂਕਿ ਹਜ਼ਾਰਾਂ ਕਦਮ ਚੱਲ ਕੇ ਆਈ ਸੀ, ਮੈਂ ਜਿੰਨੇ ਹਜ਼ਾਰਾਂ ਕਦਮ ਚੱਲ ਕੇ ਤੁਹਾਡੇ ਕੋਲ ਆਈ ਹਾਂ, ਤੁਸੀਂ ਕੀ ਕਰੋ ਉਹਦੇ ਵਿੱਚ 100 ਕਦਮਾਂ ਦਾ ਫਲ, 100 ਜਿਹੜੇ ਮੇਰੇ ਕਦਮ ਨੇ ਉਹਦਾ ਫਲ, ਅਸ਼ਵਮੇਘ ਯੱਗ ਦਾ ਫਲ ਆਪਣੇ ਕੋਲ ਰੱਖ ਲਓ, ਬਾਕੀ ਸਾਰੇ ਫਲ ਮੇਰੀ ਝੋਲੀ ਵਿੱਚ ਪਾ ਦਿਓ, ਮੈਂ ਤਾਂ ਸਾਧੂ ਕੋਲ ਆਈ ਹਾਂ ਚੱਲ ਕੇ। ਇਹ ਸਾਧੂ, ਇਹ ਸਾਧੂ ਕੀ ਤਾਕਤ ਹੈ। ਇੱਕ ਫਲ ਕ੍ਰਿਸ਼ਨ ਮਹਾਰਾਜ ਜੀ ਠਾਕੇ ਮਾਰ ਕੇ ਹੱਸੇ ਨੇ, ਕਹਿੰਦੇ ਸਾਧੂ ਕੇ ਪਾਸ ਚੱਲ ਕੇ ਜੋ ਨੰਗੀ ਪੈਰੀ ਜਾਤਾ ਹੈ, ਔਰ ਸਰੀਰ ਅੰਦਰ ਆਸ ਰੱਖ ਕੇ, ਵਿਸ਼ਵਾਸ ਭਰੋਸਾ ਰੱਖ ਕੇ, ਸ਼ਰਧਾ ਭਰੋਸੇ ਦੇ ਨਾਲ ਜਾਂਦਾ ਕਿਸੇ ਸੰਤ ਕੋਲ, ਕਿਸੇ ਮਹਾਤਮਾ ਕੋਲ, ਇੱਕ ਇੱਕ ਕਦਮ ਚਰਨ ਕਮਲ ਜਿਹੜੇ ਨੇ ਨਾ ਉਹਦੇ ਸੇਵਕ ਦੇ, ਜਦੋਂ ਚਰਨਾਂ ਦੇ ਇੱਕ ਇੱਕ ਕਦਮ, ਇੱਕ ਇੱਕ ਅਸ਼ਵ ਮੇਘ ਯੱਗ ਦਾ ਫਲ ਮਿਲਦਾ, ਇੱਕ ਇੱਕ ਅਸ਼ਵ ਮੇਘ ਯੱਗ ਦਾ। ਉਹਨੇ ਕਿਹਾ ਉਹ ਫਿਰ ਨਾ ਜਿਹੜੇ ਸੰਤ ਸਨ ਨਾ ਸਪੁੱਛ ਰਿਸ਼ੀ, ਉਹ ਹੱਸ ਪਏ, ਖੁਸ਼ ਹੋ ਗਏ, ਸਿਰ 'ਤੇ ਰੱਖਿਆ ਹੱਥ ਦ੍ਰੋਪਦੀ ਦੇ, ਕਹਿੰਦੇ ਦ੍ਰੋਪਦੀ ਅੱਜ ਸਾਧੂ ਕੋਲ ਲੁੱਟ ਲਿਆ ਤੂੰਨੇ, ਤੂੰ ਤੇ ਮੈਂ ਤੇਰੇ ਕੋਲ 100 ਫਲ ਮੰਗੇ, ਤੂੰ ਤੇ ਮੇਰੇ ਕਦਮ ਨਾਪ ਕੇ ਮੇਰੇ ਹਜ਼ਾਰਾਂ ਫਲ ਮੇਰੇ ਕੋਲ ਲੈ ਕੇ ਚੱਲੀ ਹੈ, ਜਾਂ ਤੈਨੂੰ ਮੈਂ ਅਸ਼ਵ ਮੇਘ ਫਲ ਬਹੁਤ ਸਾਰੇ ਦੇ ਦਿੱਤੇ ਨੇ, ਜਾਂ ਮੇਰਾ ਆਸ਼ੀਰਵਾਦ ਆ ਤੇਰੇ ਨਾਲ। ਬਾਂਹ ਪਕੜ ਗੁਰੂ ਕਾਢਿਆ, ਬਾਂਹ ਪਕੜ ਲੈਣਾ ਗੁਰੂ, ਫਿਰ ਕਹਿੰਦੇ ਨੇ ਦ੍ਰੋਪਦੀ ਦੇ ਸਿਰ 'ਤੇ ਹੱਥ ਰੱਖ ਕੇ ਕਹਿੰਦੇ ਨੇ, ਅਤੇ ਦ੍ਰੋਪਦੀ ਫਿਰ ਪਤਾ ਕੀ ਕਹਿੰਦੀ ਹੈ ਉਹਨੂੰ, ਕਹਿੰਦੀ ਅੱਜ ਸੇ ਮੈਂ ਆਪਕੋ ਗੁਰੂ ਧਾਰਨ ਕਰ ਸਕਦੀ ਹਾਂ, ਕਹਿੰਦੇ ਹਾਂ ਮੈਂ ਤੇਰਾ ਗੁਰੂ ਹੀ ਹਾਂ, ਅੱਜ ਤੋਂ ਬਾਅਦ ਗੁਰੂ ਧਾਰਨ ਕਰ ਲਈ ਦ੍ਰੋਪਦੀ, ਗੁਰੂ ਹੀ ਹਾਂ ਮੈਂ ਤੇਰਾ। ਸਿਰ 'ਤੇ ਹੱਥ ਧਰ ਕੇ ਫਲ ਦੇ ਦਿੱਤੇ, ਪਤਾ ਕੀ ਹੋਇਆ, ਚੱਲੇ ਨਾਲ ਫਲ ਵੀ ਦੇ ਦਿੱਤੇ
ਕਹਿੰਦੇ ਆ ਤੇਰਾ ਜਿਹੜਾ ਇੱਕ ਫਲ ਜਿਹੜਾ ਤੂੰ ਇਕੱਠਾ ਕਰਨ ਜਿਹੜਾ ਤੁਸੀਂ ਇਕੱਠੇ ਜਿਹੜਾ ਤੁਸੀਂ ਹੁਣ ਲੰਗਰ ਲਾਇਆ ਨਾ ਇੱਕ ਫਲ ਵਾਸਤੇ, ਚੱਲ ਮੈਂ ਉਹ ਵੀ ਤੈਨੂੰ ਦਵਾ ਦਿੰਦਾ। ਪਹੁੰਚ ਗਏ ਨੇ ਆਪਣਾ ਉੱਥੋਂ ਚੱਲ ਕੇ ਅਤੇ ਪਹੁੰਚੇ ਨੇ, ਪਹੁੰਚ ਕੇ ਲੰਗਰ ਛਕਿਆ, ਛੱਕ ਕੇ ਰੱਬ ਨੂੰ ਬੇਨਤੀ ਕੀਤੀ ਹੈ, ਪ੍ਰਭੂ ਕਰ ਦਿਓ ਕਿਰਪਾ, ਇਸਕੋ ਫਲ ਇੱਕ ਫਲ ਚਾਹੀਏ ਪਾਂਡਵੋਂ ਕੋ, ਅਸ਼ਵਮੇਧ ਕਾ ਇਨਕੋ ਫਲ ਦੇ ਦਿਓ। ਘੰਟੀਆਂ ਖੜਕ ਗਈਆਂ ਨੇ, ਟੱਲ ਵੱਜੇ ਨੇ ਅਤੇ ਫੁੱਲ ਬਰਸੇ ਨੇ ਉੱਪਰੋਂ ਉਹਦੇ ਬੋਲਣ ਨਾਲ। ਸਾਧੂ ਕੀ ਤਾਕਤ ਹੈ, ਕੁਛ ਵੀ ਕਰ ਸਕਦਾ ਸਾਧੂ। ਤੀਨ ਲੋਕ ਨਵ ਖੰਡ ਮੈਂ, ਗੁਰੂ ਸੇ ਬੜਾ ਕੋਈ ਨਹੀਂ ਵੱਡਾ ਹੁੰਦਾ, ਕਦੀ ਸੋਚਿਓ ਵੀ ਨਾ, ਗੁਰੂ ਤੋਂ ਵੱਡਾ ਹੈ ਹੀ ਕੋਈ ਨਹੀਂ। ਗੱਲ ਵੱਖਰੀ ਹੈ, ਸਾਨੂੰ ਸਮਝ ਨਹੀਂ ਹੈ। ਜਿਸ ਦਿਨ ਤੁਹਾਨੂੰ ਸਮਝ ਪੈ ਗਈ ਨਾ, ਫਿਰ ਤਰਲੋਚਨ ਦਾਸ ਵਾਂਗਰ ਰੌਲਾ ਪਾਓਗੇ ਸਾਰੇ ਪਾਸੇ। ਜੇ ਮੈਂ ਰੌਲਾ ਪਾਉਂ ਪਾਉਣਾ ਰੌਲਾ ਪਾਉਣਾ ਨਹੀਂ ਮੈਂ ਰੌਲਾ, ਉਹ ਦੱਸੋ ਜਰਾ, ਮੈਂ ਪਾਉਣਾ ਨਹੀਂ ਰੌਲਾ, ਪਾਉਣਾ ਸ਼ੋਰ ਗੱਜ ਕੇ ਪਾਉਣਾ। ਤਿੰਨ ਲੋਕ ਨਵ ਖੰਡ ਮੈਂ, ਗੁਰੂ ਸੇ ਬੜਾ ਨਾ ਕੋਈ, ਮੇਰੇ ਗੁਰੂ ਵਰਗਾ ਗੁਰੂ ਕੋਈ ਨਹੀਂ। ਮੈਨੂੰ ਦੱਸਿਆ ਮੈਂ ਤੁਹਾਨੂੰ, ਕਰਤਾ ਕਰੇ ਨਾ ਕਰ ਸਕੇ, ਗੁਰੂ ਕਰੇ ਸੋ ਹੋਏ, ਮੇਰਾ ਦਾਤਾ ਦਿਆਲ ਹੈ ਮੇਰੇ ਤੇ। ਇਸ ਕਾਰਨ ਸਾਧ ਸੰਗਤ ਜੀ, ਡੋਲਿਆ ਨਾ ਕਰਿਆ ਕਰੋ, ਨਾ ਘਬਰਾਇਆ ਕਰੋ, ਗੁਰੂ ਹੋਵੇ ਨਾ ਕੁਛ ਵੀ ਕਰ ਸਕਦਾ, ਕੁਛ ਵੀ ਤੁਹਾਨੂੰ ਮੈਂ ਦੱਸ ਦੂੰ, ਕੁਛ ਵੀ ਕਰ ਸਕਦਾ। ਜੋ ਤੁਹਾਨੂੰ ਮੁਸੀਬਤ ਆ ਜਾਏ, ਦੁੱਖ ਆ ਜਾਏ, ਤਕਲੀਫ ਆ ਜਾਏ, ਗੁਰੂ ਨੂੰ ਹੀ ਕਹਿ ਦਿਆ ਕਰੋ, ਗੁਰੂ ਜੀ ਮੇਰੇ ਪ੍ਰਭੂ ਜੀ ਤੁਸੀਂ ਬੈਠੇ ਤੇ ਹੈਗੇ ਹੋ, ਲਿਖ ਦਿਓ ਮੇਰੇ ਲੇਖ। ਏਡੇ ਮਜ਼ਬੂਤ ਤਰੀਕੇ ਨਾਲ ਕਹੋ ਕਿ ਮੇਰੇ ਲੇਖ ਲਿਖ ਦੇ। ਵੇਖੋ ਫਿਰ ਜੇ ਨਾ ਲਿਖੇ ਲੇਖ, ਬੈਠੇ ਹਾਂ ਅਸੀਂ, ਬਦਲ ਦੇਵੇਗਾ ਲੇਖ ਹੀ ਬਦਲ ਦੇਵੇਗਾ ਤੁਹਾਡੇ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਨ ਥਾਪਨ ਸੋਵਾ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਨ ਥਾਪਨ ਸੋ। ਜਿੱਥੇ ਬਾਬੇ ਦੇ ਪੈਰ ਆ ਜਾਣ, ਗੁਰੂ ਨਾਨਕ ਦੇ ਪੈਰ ਆ ਜਾਣ, ਚਰਨ ਆ ਜਾਣ, ਇਹ ਚਰਨੀ ਤਾਂ ਪਾਏ ਨੇ, ਜਿੱਥੇ ਏਡੀ ਏਡੀ ਭੀੜ ਇਕੱਠੀ ਹੋ ਜਾਂਦੀ ਮਿੰਟਾਂ 'ਚ ਉਹਦੇ ਚਰਨਾਂ ਦੇ ਕਰ ਚਮਲ, ਉਹਦੇ ਚਰਨਾਂ ਦੀ ਤਾਕਤ ਹੈ। ਚਰਨ ਖਿੱਚ ਕੇ ਲੈ ਕੇ ਆਏ ਨੇ ਤੁਹਾਨੂੰ, ਚਰਨ ਧੂੜ ਪ੍ਰਾਪਤ ਕਰਨ ਵਾਸਤੇ ਅਸੀਂ ਆਏ। ਮਹਾਰਾਜ ਤਾਂ ਚਰਨ ਧੂੜ ਪੈ ਜੇ ਸਾਡੇ, ਨਹੀਂ ਸਭ ਕੁਛ ਦੇ ਦਿੰਦਾ। ਮੈਂ ਤੇ ਤੁਹਾਨੂੰ ਦੱਸਾਂ, ਮੈਂ ਬਚਪਨ ਤੋਂ ਜਿੰਨੇ ਨਜ਼ਾਰੇ ਦੇਖਣ ਡਿਆ ਨਾ, ਮੈਂ ਦੱਸ ਹੀ ਨਹੀਂ ਸਕਦਾ। ਉਹ ਗੱਲ ਵੱਖਰੀ ਸੀ, ਮੈਂ ਵੀ ਇਹ ਤੁਹਾਡੇ ਕਮਜ਼ੋਰ ਦਲ ਦੇ ਨਾਲ ਰਹਿ ਕੇ ਨਾ, ਤੁਸੀਂ ਕਮਜ਼ੋਰ ਦਲ ਹੈ ਨਾ, ਅਤੇ ਕਦੀ ਕਦੀ ਮੈਨੂੰ ਵੀ ਤੁਹਾਡਾ ਰੰਗ ਚੜ੍ਹ ਜਾਂਦਾ, ਮੈਂ ਵੀ ਕਮਜ਼ੋਰ ਬਣ ਗਿਆ ਸੀ ਤੁਹਾਡੇ ਨਾਲ। ਤੂੰ ਮੈਨੂੰ ਆਪਣਾ ਰੰਗ ਚੜ੍ਹਾ, ਹੁਣ ਨਹੀਂ ਮੈਂ ਚੜ੍ਹਦਾ ਰੰਗ ਤੁਹਾਡਾ। ਹੁਣ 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 ਦੋ ਤਿੰਨ ਚਾਰ ਸਾਲ ਹੋ ਗਏ ਨੇ ਪ੍ਰਣ ਕਰ ਲਿਆ, ਪ੍ਰਭੂ ਦੁਨੀਆਂ ਦਾ ਰੰਗ ਨਹੀਂ ਚੜ੍ਹਨਾ ਚਾਹੀਦਾ, ਦੁਨੀਆਂ ਨਾਲ ਪਿਆਰ ਕਰਨਾ, ਮੁਹੱਬਤ ਕਰਨੀ ਹੈ। ਕੋਈ ਬੰਦੇ ਬੜੇ ਦੁਖੀ ਪਰੇਸ਼ਾਨ ਨੇ, ਨਾਨਕ ਦੁਖੀਆ ਸਭ ਸੰਸਾਰ, ਪਰ ਇਹ ਨਹੀਂ ਕਿ ਮੈਂ ਦੁੱਖਾਂ ਦੇ ਵਿੱਚ ਤੁਹਾਡੇ ਨਾਲ ਫਸ ਕੇ ਬੈਠ ਜਾ, ਮੈਂ ਨਾ ਤੁਹਾਡੇ ਨਾਲ ਉਦਾਸ ਹੋ ਜਾਂਦਾ, ਮੇਰਾ ਇਹ ਉਦਾਸ ਹੈ ਤੇ ਮੈਨੂੰ ਵੀ ਉਦਾਸ ਕਰ ਛੱਡਦੇ ਹੋ, ਕਿਉਂਕਿ ਤੁਸੀਂ ਦੁਖੀ ਹੋ ਰਹਿੰਦੇ ਹੋ ਨਾ, ਹਰ ਬੰਦਾ ਮੁਰਝਾਇਆ ਬੈਠਾ, ਚਿਹਰੇ ਇੱਦਾਂ ਨੇ, ਉਹ ਮੈਂ ਉਹਨਾਂ ਨੂੰ ਹਸਾਸ ਆ ਕੇ ਭੇਜਦਾ, ਦੋ ਚਾਰ ਦਿਨ ਬਾਅਦ ਫਿਰ ਆਉਂਦੇ ਨੇ, ਫਿਰ ਇੱਦਾਂ ਬੈਠ, ਫਿਰ ਉਹਨਾਂ ਨੂੰ ਉਠਾ ਲਿਆ ਦਈਦਾ, ਉੱਠ ਜਾ ਭਾਈ ਸੱਜਣਾ, ਉੱਠ ਜਾ, ਤਕੜਾ ਹੋ ਜਾ, ਫਿਰ ਇੱਦਾਂ। ਮੈਂ ਕਹਿੰਦਾ ਯਾਰ ਕੀ ਬਣੇਗਾ ਇਹਨਾਂ ਦਾ, ਹੈਂ ਮੈਨੂੰ ਚਿੰਤਾ, ਮੈਨੂੰ ਤਾਂ ਚਿੰਤਾ ਹੁਣ ਹੈ ਹੀ ਨਹੀਂ। ਉਹਨੇ ਵਿਚਾਰ ਨੇ ਮੈਨੂੰ ਦਮ ਦਲੀ ਦਿੱਤੀ ਕਿ ਬਾਬਾ ਜੀ ਕੋਈ ਦੁਖੀ ਨਹੀਂ,
ਦੇਖੋ ਮੁੰਡਾ ਉੱਠ ਪਿਆ, ਹਿੰਮਤ ਕੀਤੀ ਅਗਲੇ ਨੇ, ਸ਼ਾਬਾਸ਼ ਬਈ ਤੇਰੀ ਮੁੰਡਿਆ ਸ਼ਾਬਾਸ਼, ਮੈਂ ਦਮ ਤੇਰੀ ਦਿੱਤੀ ਹੈ ਬੜੀ ਵਧੀਆ, ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਇੱਥੇ ਗੁਰੂ ਦੇ ਚਰਨਾਂ 'ਚ ਆਓ ਨਾ ਤਾਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਗੁਰੂ ਨੇ ਤੁਹਾਡੇ ਭਾਗ ਬਦਲਣੇ ਨੇ, ਤੁਹਾਡੇ ਭਾਗ ਵੱਡੇ ਕਰਨੇ ਨੇ, ਚੇਂਜ ਕਰਨਾ ਤੁਹਾਡਾ ਕਿਸਮਤ, ਤੁਹਾਡੇ ਭਾਗ, ਤੁਹਾਡੇ ਕਰਮ, ਜਿਸ ਨੀਅਤੀ ਨਾਲ, ਜਿਸ ਤੁਸੀਂ ਸੋਚ ਨਾਲ, ਜਿਸ ਉਦਾਸੀ ਨਾਲ ਤੁਸੀਂ ਆਏ ਹੋ, ਤੁਸੀਂ ਇਹ ਸੋਚਿਆ ਕਰੋ ਜੇ ਤੁਸੀਂ ਇੱਥੇ ਆ ਕੇ ਖੁਸ਼ ਨਹੀਂ ਹੋਣਾ, ਇਹ ਆਪਣੇ ਪਿਓ ਦੇ ਘਰ, ਆਪਣੇ ਮਾਂ ਦੇ ਘਰ ਆ ਕੇ ਜੇ ਧੀਆਂ ਅਤੇ ਪੁੱਤਰਾਂ ਨੇ ਖੁਸ਼ ਨਹੀਂ ਹੋਣਾ ਤਾਂ ਤੁਹਾਨੂੰ ਕਿੱਥੇ ਢੋਈ ਮਿਲਣੀ, ਕਿੱਥੇ ਖੁਸ਼ ਹੋਣਾ ਤੁਹਾਨੂੰ ਮੈਨੂੰ ਦੱਸੋ। ਇਹ ਤੁਹਾਡੇ ਪਿਓ ਦਾ ਘਰ, ਤੁਹਾਡੀ ਮਾਂ ਦਾ ਘਰ, ਗੁਰੂ ਤੁਹਾਡੀ ਮਾਂ ਹੁੰਦੀ ਹੈ, ਮਾਂ ਹੈ ਗੁਰੂ ਨਹੀਂ, ਮਾਂ ਤੋਂ ਜ਼ਿਆਦਾ ਖਿਆਲ ਰੱਖਦਾ ਗੁਰੂ, ਦੂਜਾ ਰੂਪ ਹੈ ਮਾਂ ਦਾ, ਕਹਿੰਦੇ ਮਾਂ ਵਰਗਾ ਕੋਈ ਨਹੀਂ, ਗੁਰੂ ਵਰਗਾ ਵੀ ਕੋਈ, ਗੁਰੂ ਅਤੇ ਮਾਂ ਇੱਕ ਵਕਤ 'ਤੇ ਮਾਂ ਗੁਰੂ ਬਣ ਜਾਂਦਾ, ਗੁਰੂ ਹੀ ਮਾਂ ਹੁੰਦੀ ਹੈ ਨਹੀਂ। ਮਾਂ ਹੈ, ਮੇਰੀ ਮਾਂ ਹੈ, ਧਿਆਨ ਰੱਖਦਾ ਮੇਰਾ, ਮਾਂ ਬਣ ਕੇ ਧਿਆਨ ਰੱਖ, ਤੁਸੀਂ ਸਾਰੇ ਖੁਸ਼ ਹੋ ਕੇ ਆਇਆ ਕਰੋ ਅਤੇ ਹੱਕ ਨਾਲ ਮੰਗਿਆ ਕਰੋ ਕਿ ਮੈਨੂੰ ਦੇ, ਤਾਣ ਮੰਗੂ ਮਾਣ ਮੰਗੂ ਧਨ ਲਖਮੀ ਸੁੱਤ ਦੇ, ਮੁਝੇ ਦਿੰਦਾ ਕਿਉਂ ਨਹੀਂ ਤੂੰ, ਦੇ ਮੈਨੂੰ, ਡੱਟ ਕੇ ਮੰਗਿਆ ਕਰੋ, ਇਹ ਦੇ ਦਿੰਦਾ, ਲੈ ਜਾਇਆ ਕਰੋ ਲੁੱਟ ਕੇ ਇਹਨੂੰ, ਇਹਦੇ ਕੋਲ ਬੜਾ ਮਾਲ ਖਜ਼ਾਨਾ, ਕੋਈ ਕਮੀ ਨਹੀਂ ਇਹਦੇ ਕੋਲ, ਤੁਸੀਂ ਮੰਗਦੇ ਹੀ ਨਹੀਂ, ਐਵੇਂ ਹੀ ਆ ਕੇ ਰੀ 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 ਪਤਾ ਨਹੀਂ ਦੇਖਦੇ ਹੋ, ਪਤਾ ਨਹੀਂ ਦੇਣਾ ਵੀ ਇਹਨੇ ਕਿ ਨਹੀਂ ਦੇਣਾ, ਇਹ ਕਿਆ ਕਰੋ, ਲੈਣ ਆਏ ਆ ਟੰਕੇ ਦੀ ਚੋਟ 'ਤੇ ਲੈ ਕੇ ਜਾਵਾਂਗੇ ਤੇਰੇ ਕੋਲੋਂ, ਲੈਣ ਆਏ ਆ ਔਰ ਤੂੰ ਹੀ ਦੇਵੇਂਗਾ ਸਾਨੂੰ, ਮੰਗਦੇ ਹਾਂ ਤੇਰੇ ਅਸਾਂ, ਤੇਰੇ ਕੋਲੋਂ ਮੰਗਣਾ ਹੀ ਤੇ ਮੰਗਣਾ ਹੀ ਹੈ ਤੇਰੇ ਕੋਲੋਂ ਦਾਤਾ, ਭਖਾਰੀ ਹਾਂ ਤੇਰੇ ਨਹੀਂ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਅਮ ਥਾਰੇ ਭਿਖਾਰੀ ਜੀਓ, ਅਸੀਂ ਭਿਖਾਰੀ ਹਾਂ, ਤੂੰ ਤਾਂ ਦਾਨ ਮਤ ਪੂਰਾ, ਤੂੰ ਤਾਂ ਦਾਨ ਦੇਣ ਵਾਲਾ ਦਾਤਾ ਹੈ, ਸਭ ਕੁਛ ਉਹਦੇ ਕੋਲ, ਬਿਨ ਬੋਲਿਆ ਬਿਨ ਬੋਲਿਆ ਸਭ ਕਿਛ ਜਾਣਦਾ, ਬਿਨ ਬੋਲਿਆ ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ ਬਿਨ ਬੋਲਿਆ, ਬਿਨ ਬੋਲਿਆ ਸਭ ਕਿਛ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ, ਸਭ ਕੁਝ ਜਾਣਦਾ, ਬੱਬੀਹਾ ਸਗਲੀ ਧਰਤੀ ਜੇ ਫਿਰੇ, ਆਹਾ ਫਿਰ ਚੜ ਜਾਂਦਾ ਆਕਾਸ਼ ਵਿੱਚ, ਬੱਬੀਹਾ ਸਗਲੀ ਧਰਤੀ ਜੇ ਫਿਰੇ, ਉਡ ਚੜੇ ਆਕਾਸ਼
ਉੱਡ ਚੜੇ ਆਕਾਸ਼। ਉਹ ਫਿਰ ਬੱਬੀਹਾ ਸਾਰਾ ਆਕਾਸ਼ ਫਿਰਦਾ, ਧਰਤੀ ਫਿਰਦਾ, ਤੁਸੀਂ ਸਾਡੇ ਅਸੀਂ ਵੀ ਫਿਰ ਫਿਰ ਕੇ ਆਏ ਹਾਂ, ਸਾਰੇ ਪਾਸੇ ਫਿਰ ਕੇ ਆਏ ਹਾਂ, ਇੱਥੇ ਆ ਕੇ ਟਿੱਕ ਟਿੱਕ ਗਏ ਹਾਂ। ਬਿਨ ਬੋਲਿਆ ਬਿਨ ਬੋਲਿਆ ਸਭ ਕਿਛ, ਸਭ ਉਹਨੂੰ ਪਤਾ ਹੈ, ਉਹਦੀ ਉਸਤਤ ਕਰੋ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਪ੍ਰਭੂ ਦੇ ਗੁਣ ਗਾਇਆ ਕਰੋ, ਮਿਲ ਕੇ ਬੈਠੋ, ਰੱਬ ਦੀ ਗੱਲ ਕਰੋ, ਨਾਮ ਜਪਿਆ ਕਰੋ।